श्रोमणी अकाली दल के राज दे विच बरगाड़ी दे विच जो कुछ वापरदा आ बहबल कलां दे विच जो कुछ वापरदा आ उसनूं फिर तुसीं किवें देखदे हो कि वह क्यों होया कि उसके पिछे तुसीं श्रोमणी अकाली दल की गलती मानते हो। पर मैंने दस्या जी किसी का चंगा भला घर हसदा वसदा हो तो जान बुझ के किसी भी कारण करके कोई अजे हालात पैदा करूँ उदे वास्ते मुसीबत बन जाए। साढ़े समय बड़े बड़े धरने ला के बड़िया बड़िया मंगा करके बड़ा बड़ा विरोध करके गवर्नर नूं मिलो जी राष्ट्रपति नूं मिलो जी ये जी सानूं पंजाब पुलिस ते पंजाब सरकार ते तवार नहीं जी जांच CBI नूं दित्ती जावे। CBI नूं दवा अकाली सरकार नूं तो जांच करनी दित्ती। उस तो बाद जिहड़े कहिंदे सी कि सानूं पता है किन्हां लोकां ने बेदबी करवाई है ज्यादा समय हूँ तो बेदबी की जांच भी सामने आ गई। ये कहते ना कि अकालिया ने बेदबी कराती जी वोटा की लैंड की खातर करवाती जी। कह रहे हो कि सिखा को अकाली दल तो इलावा कोई बदल नहीं है पर मेरा सवाल यह है कि अकाली दल कि माण साहब मेरे तो वह किसी ने देखा जी तो माण साहब वो जिन्होंने मैंने 6 महीने बाद जेल कटाई पर फिर भी असं बाहर आके माण साहब के नाल चले पर जो माण साहब का हिसाब सारा देखिया तो माण साहब का तो एजेंडा ही क्यों नहीं। मान साहब 99 तो लैके 11 तो 22 33 साल हो गए। एक गल दस दिन इतों लैके इतों तक पैर पुटे नारे नारे ना थोड़ी गल कोई बनती है। एक बने तुम संविधान की सहु भी खाई जाओगे तो दूजे बने कहो कि मैं देश भी बकरा चाहना है। इतों तक कि राहुल गांधी ने जो ED ने सद्या है मेरा ख्याल जून महीने की गल है ED ने सद्या तो सतसिमरजीत सिंह मान ने कह दिता कि मैं निंदा करना उन्होंने ED ने सद लिया साढ़े तो पुठे लटका रहे साड़ी तो धियां भैन मंगया करता रहा गांधी परिवार। अज दिल्ली के विधवा कलोनी नहीं पूरी दुनिया च विधवा कलोनी नहीं हैगी पूरी दुनिया च किसी कलोनी का नाम विधवा कलोनी नहीं है। तो विधवा कलोनी जी है वह विधवावान कीतिया कि क्यों दूरे मापदंड मान साहब के नाते बहरले देशों चिट्ठी चल रही है बहरले देशों चलती है धरती चिट्ठी के उत्ते मुंडिया बाहर शैल्टर मिलती है कि जोड़ा भारत है इंडिया है उत्थे जोड़ा इन्हों लोगों खतरा है। तो मान साहब इतने इलेक्शन लड़ते हैं चढ़ती कला च फिरते जेदे ना की चिट्ठी चलती है उन्होंने इतने कोई खतरा नहीं गया। तुम दसो कभी मान साहब का विरोध होता देखे राहुल गांधी का उन्होंने पक् पूरिया किसी ने विरोध किया किसी ने किया विरोध अकाली दल जिहड़ियां गल्लां नहीं भी कीतियां आ दुआले हो जाते झाड़ पटा देंगे क्योंकि अकाली दल कमजोर करना है कमजोर कौन करते जी मगर शक्तियां असी संत बाबा जरनैल सिंह खालसा भिंडरांवाले को सुनते रहे हैं कि सिखा ने शहीद भगत सिंह वर्गे पैदा किए शहीद ऊधम सिंह वर्गे पैदा किए शहीद करतार सिंह सराभे वर्गे पैदा किए एक बने जिन्हें देश वास्ते कुरबानी की है जिन्होंने सिख कौम स्वीकार कर चुकी है जिंद सिख अजायब घर च फोटो लगी है उन्होंने कहते जी अभी शहीद नहीं बनते अं इतों तक कि भाई बलवंत सिंह राजवाणे ने जिंदा शहीद का खिताब दिता है पर भाई बलवंत सिंह राजवाणा मेरा ख्याल है कि वो कोई गल आ जाए हाँ जी वो बारे भी कह दें कि वे गया ही कंपड़े ही होना डर गया ही हाँ जी मारदा ही हूँ तरले वो फांसी के टकते तो खड़ोता है 28 सालों तो जेल च बंद है जिन्हें कौम की लाज रखी है जिन्हें कौम का बदला लिया है जिन्हें जालम नूं सबक दिता है उन्होंने कहते डर गए ये साड़ी कौम का सत्कार है जी कुरबानियां देने भाई जिंदा जिहड़ा सी जिन्हें वैद्या मारिया सी हाँ जी फैडरेशन दे विच असीं अंदर जेलां चले गए उन्होंने मगरों वैद्या मारिया उहदे भोग ते चल जाओ ना जी 100 बंदा नहीं हुंदा
भाई सतवंत सिंह के भोग से चले जाओ, चलो परिवार आपकी मेहनत करके उन्होंने आपका एक बनाया होया उत्थे थोड़ा बहुता देखने योग कट हों। भाई बेअंत सिंह शहीद बेअंत सिंह के कट से चले जाओ किन्ने होंगे कि सत्कार करते जी, बाबे माणो चलते चले जाओ, भाई सुखदेव सिंह बब्बर के चले जाओ, गिनती के उही लोग होंगे। इस तरह कौम चल दी, ये कौम का दर्द है जिन्हों लोगों ने कुर्बानियां की, जो शहीद हो गए तो लिखे लग गए। मैं एक सवाल पूछना चाहना, बड़ा जरूरी है। जिम्मे तुम्हें कहा कि संतान ने तो पानी वाली टैंकी के उत्ते ड्यूटी लाई से मोर्चे से, एक ये सवाल इस करके भी जरूरी है, मैं पूछना चाहना कि तुम्हारी गिरफ्तारी हुई सी या की हुआ सी, क्योंकि सोशल मीडिया के उत्ते तुम्हारे नाम के उत्ते एक तस्वीर वायरल की जाती है कि विरसा सिंह वलटोहा उतों हथकड़े करके बाहर आ गए। हूँ जी गल आती है कि जी फोटो बनाई जाती है, दुनिया का कोई बंदा साबित कर दे कि विरसा सिंह वलटोहा, मैं चैलेंज करता हाँ कि जो मैं कौम सज़ा दूंगी, हाँ जी, जिहड़ा बंदा साबित कर दे जो वो कहूगा मैं सज़ा। इंटैरोगेशन सेंटर चो ताडे वर्गे मुंडियां नूं जिहड़े गिरफ्तार हुंदे सी फड़ के ले जांदे सी ते गोली मार के शहीद कर देंदे सी झूठे पुलिस मुकाबले। 84 तों बाद 3 वरें अकाली दल की सरकार बनी, हाँ जी, ते 3 वरें ही जिहड़ी आ उह कांग्रेस की सरकार बनी। अकाली दल ने सिख कौम डोबती जी, हाँ जी, पता नहीं कितों गल् बनाते हैं, की गल् करते हैं, की डोबती दसदा कोई नहीं, की गलां करता कोई दसदा कोई नहीं, पर डोबती जी लुट के खा गए जी। 2022 नवे यार आ गए, नवे यार वो आ गए जिस धरती के उत्ते सिखी की गल चलनी चाहिए सी, उत्ते कंधां भरतियां गई, एक मौका केजरीवाल। 50 तो 55 सीटां ते इस हनेरे दे विच वी अकाली दल दूजे नंबर ते, हाँ जी, जदों खोते भी जित गए, खोते मतलब मैं किसी बंदे दे शान दे खिलाफ नहीं बोलता, जिन्हों को पता ही कख नहीं दुनिया की आ, हाँ जी, टिकट देती अगलिया ने तो साढ़े आने झाड़ू से बदला के वोटा पा दी, हुण मार दे मत्थे नूं हत्थ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਈ ਕਰਵਟ ਲੈ ਰਹੀ ਹੈ, ਖਾਸ ਤੌਰ ਦੇ ਉੱਤੇ ਪੰਥਕ ਰਾਜਨੀਤੀ ਪਿਛਲੇ ਲੰਬੇ ਸਮੇਂ ਤੋਂ ਕਈ ਤਰ੍ਹਾਂ ਦੇ ਉਥਲ ਪੁਥਲ ਦੇਖ ਚੁੱਕੀ ਹੈ। ਜਦੋਂ ਪੰਜਾਬ ਦੇ ਵਿੱਚ ਪੰਥਕ ਰਾਜਨੀਤੀ ਦੀ ਗੱਲ ਹੁੰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਸਭ ਤੋਂ ਪਹਿਲਾਂ ਹੁੰਦੀ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਦੇਸ਼ ਭਰ ਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਆਖਰ ਹਾਸ਼ੀਏ ਵੱਲ ਨੂੰ ਕਿਉਂ ਜਾ ਰਹੀ ਹੈ, ਜਾਂ ਪੰਥਕ ਰਾਜਨੀਤੀ ਦਾ ਆਉਣ ਵਾਲਾ ਭਵਿੱਖ ਕਿਵੇਂ ਦਾ ਹੋਊਗਾ, ਕਿਹੜੀ ਪਾਰਟੀ ਹੈ ਜਿਹੜੀ ਉਹ ਪੰਥਕ ਰਾਜਨੀਤੀ ਦੇ ਵਿੱਚ ਅੱਗੇ ਆਊਗੀ, ਇਹਨਾਂ ਤਮਾਮ ਗੱਲਾਂ ਬਾਤਾਂ ਨੂੰ ਲੈ ਕੇ, ਚਰਚਾਵਾਂ ਨੂੰ ਲੈ ਕੇ ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਆਏ ਹਾਂ। ਅਤੇ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਸਵਾਲ ਜਵਾਬ ਦਾ ਜੋ ਸਿਲਸਿਲਾ ਹੈ ਉਹ ਜਾਰੀ ਕਰਾਂਗੇ। ਸਿੰਘ ਸਾਹਿਬ ਸਵਾਗਤ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ, ਥੈਂਕ ਯੂ ਮੇਰੇ ਵੱਲੋਂ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਮੈਂ ਗੱਲਬਾਤ ਦੀ ਸ਼ੁਰੂਆਤ ਕੀਤੀ ਹੈ ਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਸ ਨੇ ਲੰਬੇ ਸਮੇਂ ਸਿੱਖਾਂ ਲਈ ਸੰਘਰਸ਼ ਕੀਤੇ ਨੇ, ਹਾਲਾਂਕਿ ਸਿੱਖਾਂ ਦੇ ਸੰਘਰਸ਼ਾਂ 'ਚੋਂ ਉਹ ਜਿਹੜੀ ਉੱਪਰੀ ਉਪਜੀ ਹੋਈ ਪਾਰਟੀ ਹੈ, ਪਰ ਤੁਸੀਂ ਮੌਜੂਦਾ ਸਮੇਂ ਨੂੰ ਕਿਵੇਂ ਦੇਖਦੇ ਹੋ ਕਿ ਆਖਰ ਇੰਨੇ ਹਾਸ਼ੀਏ ਵੱਲ ਨੂੰ ਪਾਰਟੀ ਕਿਉਂ ਆਈ ਹੈ ਕਿ ਮਹਿਜ਼ 3 ਸੀਟਾਂ ਹੀ ਉਹ ਥਾਂ ਜਿੱਥੇ ਮੰਨ ਲਓ ਸਿੱਖਾਂ ਦਾ ਆਧਾਰ ਹੈ ਪੰਜਾਬ ਦੇ ਵਿੱਚ, ਰਾਜਨੀਤੀ ਦੇ ਵਿੱਚ, ਲੋਕਤੰਤਰ ਦੇ ਵਿੱਚ ਦੇਖਿਆ ਜਾਵੇ ਤਾਂ ਉੱਥੇ ਸਿੱਖਾਂ ਦੀ ਜਿਹੜੀ ਓਰਿਜਨਲ ਪਾਰਟੀ ਮੰਨਦੇ ਹਾਂ ਉਸਦਾ 3 ਸੀਟਾਂ ਮਤਲਬ ਕਿਉਂ ਇੰਨੇ ਪਿੱਛੇ ਕਿਉਂ ਆ ਰਹੀ ਹੈ ਪਾਰਟੀ? ਦੇਖੋ ਮੈਂ ਬੇਨਤੀ ਕਰਾਂ ਜੀ, ਮੈਂ ਤਾਂ ਬੋਲੂੰ ਸੱਚ ਜੀ। ਅਸਲ 'ਚ ਜੇ ਤੁਸੀਂ ਇਤਿਹਾਸ ਪੜ੍ਹੋਗੇ, ਸੁਣੋਗੇ, ਮਹਿਸੂਸ ਕਰੋਗੇ ਜੀ, ਤੇ ਸਿੱਖਾਂ ਤੋਂ ਹਮੇਸ਼ਾ ਹੀ ਜਿਹੜੀਆਂ ਉਹ ਸ਼ਕਤੀਆਂ ਜਿਹੜੀਆਂ ਦੇਸ਼ 'ਤੇ ਕਾਬਜ਼ ਰਹੀਆਂ, ਚਾਹੇ ਅੰਗਰੇਜ਼ ਰਹੇ ਨੇ ਅਤੇ ਚਾਹੇ ਮੌਜੂਦਾ ਸਰਕਾਰਾਂ 47 ਤੋਂ ਬਾਅਦ ਰਹੀਆਂ ਨੇ, ਉਹ ਹਮੇਸ਼ਾ ਡਰਦੀਆਂ ਰਹੀਆਂ ਨੇ।
और तुसी देखोगे कि देश की आज़ादी तो बाद जो सब तो पहला हमला होया तो सिख लीडरशिप ते होया सी, चाहे बाबा खड़क सिंह सी चाहे मास्टर तारा सिंह सी, सिखां दे लीडरां नूं फड़ के जेल दे अंदर कीता सी। क्यों कीता सीगा? इस करके कि दहशत पाउण लई। जे देश की आज़ादी तो बाद जिन्हां नूं बड़े बड़े वड्डे सबजबाग दिखाए सीगे माण सन्मान दे ते वक्रे राजनीतिक खिते दे, उन्हां दे विरुद्ध जराइम पेशा दा जिहड़ा सर्कूलर जारी किया गया सीगा, उत्थे भी सिखां विरुद्ध समय दी हकूमतां दी जिहड़ी सोच है वह नज़र आउंदी। इसे तरह तुसीं देखो चाहे पंजाबी सूबे का मोर्चा है, चाहे एमरजेंसी का मोर्चा है, चाहे होर वक् वक् आज़ाद हिंदुस्तान च भी अपने हक लैण वास्ते तो सिखां नूं मोर्चे लाउणे पए ते लड़े भी ते जिते भी। और इसे करके जिहड़ियां देश दे उत्ते राज करन वालियां खास करके इंदिरा गांधी राजीव गांधी, भावें उहदे राजीव गांधी ते इंदिरा गांधी दे बाप तो ही कम शुरू हो गया सी जवाहर लाल नहरू तो ही, पर जिस तरीके दे नाल उन्हां ने सिखां नूं कमज़ोर करन दीआं कोशिशां कीतीआं शायद असीं अज भी महसूस नहीं करदे। असीं अज भी इंदिरा गांधी नूं भुल गए हाँ, राजीव गांधी नूं भुल गए हाँ, बेअंत सिंह नूं भुल गए हाँ, इंदिरा दे ते गांधी परिवार दे तो कांग्रेस पार्टी के किए हुए जुर्मों को भुल के कोई गल ही नहीं करता, कोई गल ही नहीं करता। तुसी तो उदो जम्मे भी नहीं होने कि उन्होंने महसूस करके देखिया जे वो जिस दर्द चो जिस जुर्म चो जिस कहानी चो कौम लंघी है ना। अज तुसी ताड़े मन च दर्द हो सकता है। मैं महसूस करदा कि जिहड़े 95% सिख यूथ उन्हां वास्ते 84 एक कहानी है, जिवें साढ़े वास्ते 47 कहानी है। असीं 47 की गल सुनते हैं, बड़ा बड़ा दुखांत वापरिया, बड़ी कतलोगारत हुई, बड़ा कुछ होया, तो साढ़े वास्ते एक एपीसोड जिहा आया जदों असीं सुनते हैं तो लंघ जांदा है। पर दुख इस गल का है कि अजे बाला संबाणी होया, अजे तो 39 साल भी नहीं हुए, तो साड़ी जिहड़ी कौम आ उस दर्द नूं उस हमले नूं उस जिहड़ा जुल्म है उन्हूं भुल के उहदी गल भी कोई नहीं करता। हुण इहदे पिछे गल क्यों नहीं करदे? वो कारण है जी कि पहली तो गल है कि देश दे उत्ते हकूमत करन वाले लोगों का एजेंडा आ कि सिख इस पासे सोच नहीं है। दूसरे बन्ने जिहड़ियां देश दीआं एजेंसियां ने वो देश दीआं हकूमतां नालों भी ताकतवर हुंदियां ने जी। अज कल राज किसे दा सी, अज दिल्ली दे उत्ते राज किसे होर दा ते कल नूं किसे होर दा हो सकदा है, पर जिहड़ियां देश नूं चलाउण वालियां एजेंसियां ने वह लगातार काम करदियां ने, ते जिहड़ियां एजेंसियां ने उहनां दा एजेंडा है सिखां नूं पाटो ताड़ करना। सिखां दीआं जिहड़ियां सरमौर संस्थावां ने उन्हां नूं कमज़ोर करन वास्ते चाहे कभी साध संगत बोर्ड बना के चाहे पंथक मोर्चा बना के समय समय से श्रोमणी गुरद्वारा प्रबंधक कमेटी नूं हथियाउण वास्ते भी कांग्रेस ने जां होर लोकां ने कोशिश कीती है। और अज एजेंसियां मैं कहूँगा कि वो एजेंसियां जिहड़ियां कदे सिखां ने कामयाब नहीं सी होण दित्तियां, अज आपदे मकसद च कामयाब होईयां ने। इस मकसद च भी कामयाब होईयां ने कि श्री अकाल तख्त साहिब जिहड़ा सिखां दा तुरा सीगा ते जिथों कही हुई गल सिख वास्ते भावें हुक्म ही हुंदा पर उहनूं हुक्म मन के चलदा सीगा, अज उहनूं खेड बना के रखता। श्रोमणी गुरद्वारा प्रबंधक कमेटी जिहड़ी सिखां दी सरमौर जथेबंदी है उहनूं ऐं करार दित्ता जिवें इही सिखां दी दुश्मन है। तो श्रोमणी अकाली दल जिहड़ा श्री अकाल तख्त साहिब दी ताबिया सिरजिया गया आ, जिहड़ा सिखी सोच नूं लै के चलदा है, सिखी सिधांत नूं लै के चलदा आ, और जिन्हें सिखी वास्ते संघर्ष किए ने, जिन्हें सिखी वास्ते सेवावां कीतियां ने,
ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਹੋਏ ਹਰ ਸਿੱਖ ਦੇ ਉੱਤੇ ਜੇ ਕਿਸੇ ਵੀ ਸਿੱਖ ਦੇ ਉੱਤੇ ਮੁਸੀਬਤ ਆਉਂਦੀ ਸੀ ਤਾਂ ਉਹਨੂੰ ਇਹ ਦਿਸਦਾ ਸੀ ਕਿ ਮੇਰੇ ਕੋਲ ਇੱਕ ਰਾਜਨੀਤਿਕ ਪਾਰਟੀ ਹੈ। ਰਾਜਨੀਤਿਕ ਪਾਰਟੀ ਕੌਣ? ਅਕਾਲੀ ਦਲ। ਅਕਾਲੀ ਦਲ ਅੱਜ ਦੇਖੋ ਦੇਸ਼ ਦੇ ਅੰਦਰ ਆਪਾਂ ਕਿੰਨੇ ਹਾਂ? 2%। ਆਪਣੀ ਆਬਾਦੀ ਕਿੰਨੀ ਕੁ ਹੋਊਗੀ ਪੂਰੇ ਦੇਸ਼ ਦੇ ਅੰਦਰ? ਇਹੀ 2.5 ਕਰੋੜ ਦੇ ਕਰੀਬ ਹੋਵਾਂਗੇ ਆਪਾਂ। ਅਤੇ ਪੂਰੇ ਹਿੰਦੁਸਤਾਨ 'ਚ ਹਿੰਦੂ ਭਾਈਚਾਰਾ ਹੈਗਾ 100 ਕਰੋੜ ਉੱਤੇ ਹੀ ਹੋ ਸਕਦਾ। ਅਤੇ ਲਗਭਗ ਜਿਹੜਾ 20 ਕਰੋੜ ਦੇ ਲਾਗੇ ਮੁਸਲਿਮ ਭਾਈਚਾਰਾ ਹੈ। ਔਰ ਅੱਜ ਦੇਸ਼ ਦੇ ਅੰਦਰ ਮੁਸਲਿਮ ਭਾਈਚਾਰਾ ਜਿਹੜਾ 20 ਕਰੋੜ ਹੈ, ਜਿਹੜਾ ਇੰਦਰਾ ਗਾਂਧੀ ਦੇ ਸਮੇਂ ਹਿੱਕ ਤਾਣ ਕੇ ਖੜੋਂਦਾ ਸੀਗਾ, ਜਿਹੜਾ ਸੰਜੇ ਗਾਂਧੀ ਦੇ ਅੱਗੇ ਹਿੱਕ ਡਾਹ ਕੇ ਖੜੋਂਦਾ ਰਿਹਾ ਮੁਸਲਿਮ ਭਾਈਚਾਰਾ, ਜਿਹੜਾ ਮੁਸਲਿਮ ਭਾਈਚਾਰੇ ਨੂੰ 47 ਤੋਂ ਬਾਅਦ ਦਬਾਉਣ ਦੀ ਕੋਸ਼ਿਸ਼ ਕੀਤੀ ਅਤੇ ਅੱਗੋਂ ਅੜਦਾ ਰਿਹਾ, ਅੱਜ ਉਹਨਾਂ ਦੀ ਇਹ ਹਾਲਤ ਹੋ ਗਈ ਹੈ ਕਿ ਬੋਲਦੇ ਵੀ ਨਹੀਂ। ਅੱਜ ਮੁਸਲਮਾਨਾਂ ਦੀ ਇਹ ਹਾਲਤ ਹੈ ਪੂਰੇ ਦੇਸ਼ 'ਚ। ਤੁਸੀਂ ਵੱਖ ਵੱਖ ਚੈਨਲਾਂ 'ਤੇ ਉਹਨਾਂ ਦੀ ਇੰਟਰਵਿਊ ਦੇਖ ਲਓ, ਜੋ ਐਂਕਰ ਦਾ ਏਜੰਡਾ ਆ, ਜੇ ਅਗਲੇ ਬੰਨਿਓਂ ਕੋਈ ਮੁਸਲਿਮ ਆਗੂ ਜਵਾਬ ਦਿੰਦਾ ਵੀ ਹੈ ਤਾਂ ਬੜੇ ਦਾਇਰੇ 'ਚ ਰਹਿ ਕੇ, ਇੱਕ ਤਰ੍ਹਾਂ ਕਿ ਜਿਵੇਂ ਉਹਦੇ ਮਗਰ ਕੋਈ ਨਹੀਂ ਹੁੰਦਾ, ਵਾਲੀ ਵਾਰਸ ਕੋਈ ਨਹੀਂ ਹੁੰਦਾ, ਉਸ ਤਰ੍ਹਾਂ ਜਵਾਬ ਦਿੰਦਾ ਹੈ। ਅੱਜ ਮੁਸਲਮਾਨਾਂ ਦੀ ਇਹ ਹਾਲਤ ਹੈ ਕਿਉਂਕਿ ਉਹਨਾਂ ਕੋਲ ਧੁਰਾ ਕੋਈ ਨਹੀਂ, ਉਹਨਾਂ ਕੋਲ ਲੀਡਰਸ਼ਿਪ ਕੋਈ ਨਹੀਂ। ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆਕੁਮਾਰੀ ਤੱਕ ਉਹਨਾਂ ਦਾ ਇੱਕ ਮੈਂਬਰ ਪਾਰਲੀਮੈਂਟ ਹੈ, ਇੱਕ ਮੁਸਲਮਾਨਾਂ ਦਾ, ਹਾਂਜੀ, ਜਿਹੜਾ ਮੁਸਲਿਮ ਨੂੰ ਰਿਪ੍ਰਜੈਂਟੇਟਿਵ ਕਰਦਾ। ਅਤੇ ਉਹ ਵੀ ਜਿਹੜਾ ਆ ਕਿਸੇ ਘੜੇ ਦਾ ਟੱਕਰ ਨਹੀਂ ਗਾ। ਅਤੇ ਇਸ ਕਰਕੇ ਜਿਹੜਾ ਆ ਸਿੱਖ ਜਿਹੜੇ ਹਮੇਸ਼ਾ ਹੀ ਛਾਤੀ ਤਾਣ ਕੇ ਖੜੋਂਦੇ ਸੀ, ਜਿਹੜੇ ਵਿਹਰਦੇ ਸੀ, ਜਿਹਨਾਂ ਤੋਂ ਹਕੂਮਤਾਂ ਡਰਦੀਆਂ ਸੀਗੀਆਂ, ਉਹਨਾਂ ਨੂੰ ਕਮਜ਼ੋਰ ਕਰਨ ਵਾਸਤੇ ਬੜੇ ਲੰਬੇ ਸਮੇਂ ਤੋਂ ਏਜੰਸੀਆਂ ਲੱਗੀਆਂ ਨੇ, ਬੜੇ ਲੰਬੇ ਸਮੇਂ ਤੋਂ। ਪਰ ਹੁਣ ਜਿਹੜੀਆਂ ਨੇ ਏਜੰਸੀਆਂ ਉਹ ਕਾਮਯਾਬ ਹੁੰਦੀਆਂ ਨਜ਼ਰ ਆ ਹੀ ਨਹੀਂ ਰਹੀਆਂ, ਉਹ ਕਾਮਯਾਬ ਹੋ ਗਈਆਂ ਨੇ। ਕਿ ਅੱਜ ਦਾ ਸਿੱਖ ਜਿਹੜਾ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਅਣਹੋਈਆਂ ਗੱਲਾਂ ਨੂੰ ਸਵੀਕਾਰ ਕਰਕੇ, ਇੱਕ ਪ੍ਰੋਪੇਗੰਡੇ ਨੂੰ ਜੋ ਉਹਦੇ ਅੱਗੇ ਪਰੋਸਿਆ ਗਿਆ, ਜੋ ਉਹਦੇ ਅੱਗੇ ਪ੍ਰਚਾਰ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਏਜੰਸੀਆਂ ਦੇ ਟੇਟੇ ਚੜ੍ਹੇ ਹੋਏ ਲੋਕ ਸੀਗੇ ਉਹਨਾਂ ਵੱਲੋਂ ਜੋ ਪਰੋਸਿਆ ਗਿਆ, ਉਹਨੂੰ ਹਾਈਲਾਈਟ ਕੀਤਾ ਗਿਆ, ਉਹਨੂੰ ਵਾਇਰਲ ਕੀਤਾ ਗਿਆ, ਹਾਂਜੀ, ਅਤੇ ਉਹਦਾ ਜਿਹੜਾ ਅਸਰ ਅੱਜ ਨਜ਼ਰ ਆ ਰਿਹਾ। ਇਸ ਕਰਕੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਕੋਈ ਅਸੀਂ ਨਹੀਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਰਾਜਭਾਗ ਕਰਨ ਵਾਸਤੇ ਬਣਿਆ ਸੀਗਾ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਨੂੰ ਲੈ ਕੇ ਬਣਿਆ ਸੀਗਾ, ਔਰ ਉੱਤੇ ਜਦੋਂ ਇਹ ਬਣਿਆ ਸੀਗਾ ਤਾਂ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਰਾਜਭਾਗ ਆਉਣਾ ਹੈ। ਜਿਹੜੇ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਜੀ ਇਹ ਤਾਂ ਸ਼ਾਇਦ ਤੁਹਾਡੇ ਵਰਗਿਆਂ ਨੂੰ ਇਹੀ ਜਾਪਦਾ ਕਿ ਸਰ ਪ੍ਰਕਾਸ਼ ਸਿੰਘ ਬਾਦਲ ਰਾਜ ਕਰਨ ਵਾਸਤੇ ਜੰਮਿਆ ਸੀਗਾ, ਵੀ ਯਾਰ ਇਹ ਤਾਂ ਇੰਨੀ ਵਾਰਾ ਮੁੱਖ ਮੰਤਰੀ ਬਣ ਗਿਆ। ਕਦੀ ਸਰ ਪ੍ਰਕਾਸ਼ ਸਿੰਘ ਬਾਦਲ ਦੀ ਹਿਸਟਰੀ ਪੜ੍ਹੀ ਹੈ? ਕਦੀ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਜਿਹੜਾ ਆ ਕੂੜ ਪ੍ਰਚਾਰ ਛੱਡ ਕੇ ਅਸਲੀਅਤ 'ਚ ਕੀ ਹੈ ਉਹ ਜਾਣਿਆ ਜੀ, ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੀ ਫੈਮਿਲੀ ਦਾ ਸਿੱਖ ਸਿਆਸਤ ਨੂੰ ਕੀ ਦੇਣਾ ਹੈ, ਸਿੱਖ ਕੌਮ ਨੂੰ ਕੀ ਦੇਣਾ ਹੈ, ਔਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਅਕਾਲੀ ਲੀਡਰ ਹੋਣ ਦੇ ਨਾਤੇ ਕਿਹਦੇ ਕਿਹਦੇ ਨਾਲ ਮੱਥਾ ਲਾਇਆ ਆ, ਕਿਸ ਤਰ੍ਹਾਂ ਦੀਆਂ ਜੇਲ੍ਹਾਂ ਕੱਟੀਆਂ ਨੇ, ਕਿਸ ਤਰ੍ਹਾਂ ਦੇ ਉਹਨੇ ਲੜਾਈਆਂ ਲੜੀਆਂ ਨੇ, ਮੇਰੇ ਖਿਆਲ ਕਿ ਅੱਜ ਦਾ ਨੌਜਵਾਨ ਤਾਂ ਇਹੀ ਸਮਝਦਾ ਕਿ ਪ੍ਰਕਾਸ਼ ਸਿੰਘ ਬਾਦਲ ਬਸ ਉਹ ਤਾਂ ਜੀ ਕੁਰਸੀ 'ਤੇ ਬਹਿੰਦਾ ਰਿਹਾ। ਇਹ ਇੱਕ ਭੁਲੇਖੇ ਨੇ ਜਿਹੜੇ ਕਿ ਸਾਡੀ ਯੂਥ ਨੂੰ ਨਹੀਂ ਪਤਾ, ਸਾਡੀ ਨੌਜਵਾਨੀ ਨੂੰ ਨਹੀਂ ਪਤਾ, ਸਾਡੇ ਭਾਈਚਾਰਾ ਭੁੱਲ ਗਿਆ। ਅਸੀਂ ਤਾਂ 84 ਭੁੱਲ ਗਏ, 84 ਕਿਸੇ ਨੂੰ ਚੇਤੇ? 4 ਦਿਨ ਲਾਉਣੇ ਆ, ਨਹੀਂ ਭੁੱਲਾਂਗੇ 84 ਸਟੇਟਸ, ਅਸੀਂ ਸਟੇਟਸ ਤੱਕ ਸੀਮਤ ਰਹਿ ਗਏ। ਹਾਂਜੀ, ਇਹ ਜਿਹੜਾ ਸਟੇਟਸ ਤੱਕ ਸੀਮਤ ਰਹਿ ਗਏ ਹਨ, ਤੁਸੀਂ ਦੱਸੋ 84 ਤੋਂ ਬਾਅਦ ਪੰਜਾਬ ਦੀ ਧਰਤੀ 'ਤੇ ਕਾਂਗਰਸ ਉੱਠਣੀ ਚਾਹੀਦੀ? ਤੁਸੀਂ ਤਾਂ ਦੇਖਿਆ ਨਹੀਂ ਕਾਕਾ, ਅਸੀਂ ਟੈਂਕ ਵੀ ਦੇਖੇ, ਅਸੀਂ ਤੋਪਾਂ ਚੱਲਦੀਆਂ ਵੀ ਵੇਖੀਆਂ, ਹਾਂਜੀ, ਅਸੀਂ ਉਹ ਜਬਰ ਵੀ ਦੇਖਿਆ, ਅਸੀਂ ਆਪਦੇ ਸਾਥੀ ਸ਼ਹੀਦ ਹੁੰਦੇ ਵੇਖੇ, ਤੁਸੀਂ ਜੀ, ਅਸੀਂ
इंटैरोगेशन सेंटरां दे विच धीआं भैणां दी बेपती हुंदी वेखी है। इंटैरोगेशन सेंटरां चों तुहाडे वर्गे मुंडिआं नूं जिहड़े गिरफ्तार हुंदे सी फड़ के लिजांदे सी ते गोली मार के शहीद कर देंदे सी झूठे पुलिस मुकाबले च, असीं वी समां देखिआ। अज कि चेता 3 वारां सरकार बणी है, 84 तों बाद 3 वारां ही अकाली दल दी सरकार बणी है। हांजी, ते 3 वारां ही जिहड़ी आ उह कांग्रेस दी सरकार बणी है। ते पता नहीं इत्थे जी राज भाग देता जी अकाली दल नूं जी, इन्ने ते अकाली दल ने सिख कौम डोबती जी। हांजी, पता नहीं कित्थों गल्लां बणाउंदे आ, की गल्लां करदे आ, की डोबती दसदा कोई नहीं, की गणा करता कोई दसदा कोई नहीं, बस डोबती जी, लुट के खा गए जी, कौम तबाह करती जी, इको शब्द है। जे किसी नूं पुछिए दस इवें ढाके दियां बंगाले दियां मार के, तो जवाब उहदा ना कोई सवाल है ना कोई जवाब है। इस करके भाई अज श्रोमणी अकाली दल अज जिहड़े लंघ रहा इहदे च इह ना गिणो कि श्रोमणी अकाली दल कमज़ोर हो गया। होया कि सब तों वड्डी गल तो यह कि 2017 च अकाली दल को 18 सीटां सी, ते 2022 चो घट के 3 रह गईआं। कांग्रेस को किनिया सी 2017 च? 80 80 सीटां सी ना, 80 चो घट के किनिया रह गईआं? 18। 2017 च कैप्टन अमरिंदर सिंह ने झूठ बोलिया, गुटका साहब मत्थे नूं ला के सहुं खाधी, दुनिया भर दे वादे कीते, सब्ज बाग विखाए, लोग भज भज के जिहड़े अपने आप नूं वड्डे वड्डे सिख कहिंदे सी उह वी कांग्रेस वाले पासे गए। वह झूठा पै गया। 2022 च नवे यार आ गए। नवे यार वह आ गए जिस धरती दे उत्ते सिखी दी गल चलनी चाहीदी सी, उत्थे कंधां भरतीआं कि एक मौका केजरीवाल, ते केजरीवाल दी आइडियालॉजी जाणदे, वह कहिंदा कि मेरी आइडियालॉजी RSS है, मेरे परिवार मेरा RSS नाल संबंधित है, भरतीआं कंधां ते साडे पा पा के गोल दस्तारे बन बन के केजरीवाल दे नाल, ये पंजाब की धरती जां सिखां दी धरती है कि नहीं। मैं कहिंदा कि अकाली दल तों किसे नूं गिराया शिकवाया ना वोट पाओ, जे किसे नूं कोई गिला शिकवाया ना, जे किसे नूं लंभ आया जां कोई कमी है तो बेशक वोट ना पाओ, तो तुसीं अकाली दल नूं छड्ड के कांग्रेस नूं वोट पाउंदे जे, तो तुसीं कहिंदे मैं सिख हां, ये फिर दोहरे मापदंड है। इस करके जिहड़ा ये चल गया 17 14 झूठ चल गया, 22 च इहनां दा चल गया, गांह की बनदा कल, क्योंकि साडे वाले नवां यार लभ लैंदे आ, नवां यार लभ लैणगे सानूं कोई इतराज़ नहीं गा। हाँ जी, हुण भज भज के BJP नूं 2 साल पहलों गाला कढ़दे सीगे, अज भज भज के BJP वाले पासे नूं जाणदे, कोई तां कीदा रखीए। अकाली दल दा BJP नाल अलायंस सीगा, शहरी सीटां सारियां उत्थे भारतीय जनता पार्टी दे लड़दी रही, ठीक है। और सानू जिहड़ा 2022 दे विच भावें जो मर्जी कहीए, सच नूं स्वीकार करना चाहीदा है कि भारतीय जनता पार्टी ते राज अकाली दल दा गठजोड़ करके ही जिहड़ा आ जिहड़ियां दूसरियां पार्टियां सी उन्हां दा मुकाबला कीता जांदा सीगा, उह गठजोड़ असीं तोड़िया छड्डिया, कल्लिआं लड़ी उहदा वी खमियाजा भुगतिआ है। हाँजी, पर क्योंकि हुण लोकां नूं पता लग गया, मेरे इलाके च तुसीं कितें जा के आया जी, मैं हुण 54,000 वोट लई है। हाँ जी, आ जिहड़ा इन्नी नेरी जी चलदे आ जी, ते घट्टो घट्ट 50 तों 55 सीटां ते इस नेरी दे विच वी अकाली दल दूजे नंबर ते है। हाँ जी, जदों खोते भी जित गए, खोते मतलब मैं किसी बंदे दे शान दे खिलाफ़ नहीं बोलदा, जिन्हां नूं पता ही कख नहीं दुनिया की आ। हाँ जी, टिकट देती अगलिआं ने, ते साडे वाले ने झाड़ू दे बदला ते वोटां पातीआं, हुण मारदे मत्थे नूं हत्थ। हाँ जी, की कर लिया। इस करके जिहड़ा आ ना, सानू राज भाग नाल नहीं गा, सरकारां सरकूरां नाल ना ही रखिआ ते ना ही सोचिआ सी कदी। यानी कि तुसीं इह कह रहे हो कि सिखां दे कोल अकाली दल तों इलावा कोई बदल नहीं हैगा, पर मेरा सवाल यह है कि अकाली दल किहड़ा? पंजाब दे विच कई अकाली दल बन चुके ने। अकाली दल अमृतसर कहिंदा कि असीं असल अकाली दल असीं हाँ, श्रोमणी अकाली दल जिहड़ा तुहाडी पार्टी है जिहड़ी, वह असल अकाली दल है नहीं, वह कहिंदे कि असल अकाली दल असीं हाँ, पंथक जिहड़े एजेंडे ने उहनां दे उत्ते तां असीं चल रहे हाँ। देखो, मैं बेनती करां, मैं किसे नूं माड़ा नहीं कहिंदा, मेरा मान साहब नूं बड़ा प्यार है, मैं बड़िया नेड़ियों देखिया मान साहब नूं, मेरे तो वध किसे ने देखिया जी, तो मान साहब वो जिन्हां ने मैनूं 6 महीने बाद जेल कटाई है, भावें मेरे हाथ 6 महीने जेल ज़्यादा कटना कोई इवें होगी कहिंदे हुंदे आ कि पासकू भी नहीं जिहड़ी मैं कटी है,
ਪਰ ਮੈਨੂੰ 6 ਮਹੀਨੇ ਵੱਧ ਜੇਲ੍ਹ ਕਟਾਉਣ ਵਾਲੇ ਮਾਨ ਸਾਹਿਬ ਆ। ਪਰ ਫਿਰ ਵੀ ਅਸੀਂ ਬਾਹਰ ਆ ਕੇ ਮਾਨ ਸਾਹਿਬ ਦੇ ਨਾਲ ਚੱਲੇ। ਪਰ ਜਦੋਂ ਮਾਨ ਸਾਹਿਬ ਦਾ ਹਿਸਾਬ ਕਿਤਾਬ ਸਾਰਾ ਦੇਖਿਆ ਤਾਂ ਮਾਨ ਸਾਹਿਬ ਦਾ ਤਾਂ ਏਜੰਡਾ ਹੀ ਕੋਈ ਨਹੀਂ। ਮਾਨ ਸਾਹਿਬ ਦਾ ਏਜੰਡਾ ਤੁਸੀਂ ਦੇਖੋ, ਕੌਮ ਨੇ ਤੁਹਾਨੂੰ 13 ਚੋਂ ਮੇਰਾ ਖਿਆਲ 12 ਕਿ 11 MP ਦਿੱਤੇ, ਮਤਲਬ ਹਿਲਾ ਕੇ ਰੱਖ ਦਿੱਤਾ। ਸਾਡੇ ਇਲਾਕੇ 'ਚੋਂ ਮਾਨ ਸਾਹਿਬ 1999 'ਚ ਖੜੋਤੇ ਸੀਗੇ, ਉਦੋਂ ਤਰਨ ਤਾਰਨ ਸੀ, ਅਸੀਂ ਤਾਂ ਜੇਲ੍ਹ 'ਚ ਸੀਗੇ। ਪਰ ਜਦੋਂ ਮੈਂ ਸਿਆਸਤ ਸ਼ੁਰੂ ਕੀਤੀ ਆਪਦੇ ਇਲਾਕੇ 'ਚ, ਤਾਂ ਕਈ ਲੋਕ ਕਹਾਣੀਆਂ ਸੁਣਾਉਂਦੇ ਨੇ ਕਿ ਮਾਨ ਸਾਹਿਬ ਦੀ ਇਲੈਕਸ਼ਨ 'ਚ ਅਸੀਂ ਇੱਕ ਤਰ੍ਹਾਂ ਕੀਤਾ ਜੀ, ਅਸੀਂ ਇਸ ਤਰ੍ਹਾਂ ਕੀਤਾ। ਇੱਕ ਪਿੰਡ ਹੈ ਮੇਰੇ ਹਲਕੇ 'ਚ, ਬਰਨਾਲਾ, ਬਲਟੋਹੇ ਦੇ ਨਾਲ ਹੀ ਮੇਰੇ ਪਿੰਡ ਦੇ, ਵੱਡਾ ਪਿੰਡ ਹੈ, ਪੰਥਕ ਪਿੰਡ ਹੈ। ਔਰ ਉਸ ਪਿੰਡ ਨੇ ਫੈਸਲਾ ਕਰ ਲਿਆ ਓਪਨਲੀ, ਸਾਰੇ ਭਾਈਚਾਰੇ ਸੱਦ ਕੇ ਓਪਨਲੀ ਸਾਰੇ ਪਿੰਡ ਨੇ ਕਿ ਆਪਾਂ ਕੇਵਲ ਅਤੇ ਕੇਵਲ ਮਾਨ ਸਾਹਿਬ ਨੂੰ ਵੋਟ ਪਾਉਣੀ ਹੈ। 3 ਉਮੀਦਵਾਰ ਸੀ, ਮਾਨ ਸਾਹਿਬ ਦਾ ਸੀਗਾ ਚੋਣ ਨਿਸ਼ਾਨ 6 ਅਤੇ ਕਾਂਗਰਸ ਦਾ ਸੀ 5 ਅਤੇ BSP ਦਾ ਇੱਕ ਉਮੀਦਵਾਰ ਸੀ, ਉਹਦਾ ਸੀ 7। 3 ਉਮੀਦਵਾਰ ਸੀ ਅਤੇ ਸਾਰੇ ਪਿੰਡ ਨੇ ਫੈਸਲਾ ਕਰ ਲਿਆ, ਸਾਰਿਆਂ ਨੇ ਹਾਮੀ ਭਰਤੀ, ਵੋਟਾਂ ਨਿਧਰੇ ਪੈ ਰਹੀਆਂ ਸ਼ਰੇਆਮ ਟੇਬਲ 'ਤੇ, ਅਤੇ ਕੋਈ ਰੋਕ ਨਹੀਂ ਰਿਹਾ, ਕੋਈ ਟੋਕ ਨਹੀਂ ਰਿਹਾ, ਜਿਹੜਾ ਮਰਜ਼ੀ ਆਣ ਕੇ ਉਹਦੀ ਵੋਟ ਪਾ ਰਿਹਾ ਬਕਸੇ 'ਚ। ਇੱਕ ਬੰਦਾ ਆਇਆ ਅਤੇ ਕਿਸੇ ਨੇ ਵੇਖਿਆ ਵੀ ਉਹ ਬੰਦਾ ਥੋੜ੍ਹਾ ਜਿਹਾ ਵੋਟ ਨਹੀਂ ਪਾ ਰਿਹਾ, ਸੱਜੇ ਖੱਬੇ ਦੇਖ ਰਿਹਾ, ਉਹਨੂੰ ਸ਼ੱਕ ਜਿਹਾ ਹੋਇਆ। ਜਿੰਨੇ ਚਿਰ ਉਹਨੂੰ ਸ਼ੱਕ ਹੋਇਆ ਉਹ ਪੁੱਛਦਾ ਉਹਨੂੰ, ਉਹਨੇ ਜਦੋਂ ਉਹਨੇ ਹਾਥੀ 'ਤੇ ਮੋਹਰ ਲਾ ਦਿੱਤੀ, ਉਹਨੇ ਹਾਥੀ 'ਤੇ ਮੋਹਰ ਲਾਉਂਦਿਆਂ ਉਹਨੂੰ ਦੇਖ ਲਿਆ, ਉਹਨੇ ਰੌਲਾ ਪਾਤਾ, ਇਹਨੇ ਹਾਥੀ 'ਤੇ ਮੋਹਰ ਲਾ ਦਿੱਤੀ, ਹਾਥੀ 'ਤੇ ਮੋਹਰ ਲਾ ਦਿੱਤੀ, ਉਹਨੇ ਚਿਰ ਉਹਨੂੰ ਚੱਕ ਕੇ ਬਕਸੇ 'ਚ ਪਾ ਦਿੱਤੀ। ਉਹ ਮਨ ਬਣਾ ਕੇ ਆਇਆ ਸੀ ਮੈਂ ਹਾਥੀ 'ਤੇ ਮੋਹਰ ਲਾ ਕੇ ਪਾਉਣੀ, ਉਹਨੂੰ ਉੱਥੇ ਹੀ ਢਾਲਿਆ ਪਿੰਡ ਵਾਲਿਆਂ ਨੇ, ਦੇ ਛਿੱਤਰ 'ਤੇ ਛਿੱਤਰ, ਦੇ ਗਾਲ 'ਤੇ ਗਾਲ, ਵਿੱਚ ਹੀ CRP ਵਾਲੇ ਵੀ ਸਾਲੇ ਜਬੀ ਸਭੀ ਗਾਓਂ ਨੇ ਫੈਸਲਾ ਕੀਆ ਕਿ 6 ਰੁਪਏ ਮੋਹਰ ਲਗਾਉਣੀ, ਤੂੰ ਹਾਥੀ 'ਤੇ ਕਿਉਂ ਲਗਾਈ? CRP ਵਾਲੇ ਵੀ ਜਿਹੜੇ ਡਿਊਟੀ 'ਤੇ ਲੱਗੇ ਸੀਗੇ। ਹਾਂਜੀ, ਚੱਲਦੀ ਇਲੈਕਸ਼ਨ 'ਚ ਬਕਸਾ ਖੋਲਿਆ, ਵਿੱਚੋਂ ਹਾਥੀ ਕੱਢਿਆ ਅਤੇ 6 ਪਾਇਆ। ਮਾਨ ਸਾਹਿਬ ਨੂੰ ਲੋਕਾਂ ਇੰਨਾ ਸਤਿਕਾਰ ਦਿੱਤਾ ਅਤੇ ਮਾਨ ਸਾਹਿਬ ਦੱਸ ਦੇਣਾ, 99 'ਚ ਜਦੋਂ ਕੌਮ 'ਤੇ ਕਹਿਰ ਸੀਗਾ 99 'ਚ, ਹਾਂਜੀ 99 ਤੋਂ ਲੈ ਕੇ 92-93 ਤੱਕ ਹੀ ਜਿਹੜਾ ਸਭ ਤੋਂ ਵੱਡਾ ਕਹਿਰ ਚੱਲਿਆ, ਜਦੋਂ ਘਰਾਂ 'ਚੋਂ ਫੜ ਫੜ ਕੇ ਮੁੰਡਿਆਂ ਨੂੰ ਸ਼ਹੀਦ ਕੀਤਾ ਗਿਆ, ਖਾਸ ਕਰਕੇ ਉਹ ਹਨੇਰੀ ਉਹਨਾਂ ਦਿਨਾਂ ਚੱਲੀ, ਅਤੇ ਮਾਨ ਸਾਹਿਬ ਦੱਸ ਦੇਣ ਜਾ ਕੇ ਪਾਰਲੀਮੈਂਟ 'ਚ ਕੀਤਾ, ਕੀ ਕੁਛ ਕੀਤਾ? ਏਡੀ ਵੱਡਾ ਦਿੱਤਾ। ਫਿਰ ਤੁਸੀਂ ਦੱਸ ਦਿਓ, ਇੱਕ ਏਜੰਡਾ ਲੈ ਕੇ ਚੱਲਦੇ, ਇਹ 'ਚ ਕੋਈ ਦਰਾਮ ਨਹੀਂ। ਚਲੋ ਉਹਨਾਂ ਦਾ ਹੈਗਾ ਕਿ ਅਸੀਂ ਖਾਲਸਾ। ਮਾਨ ਸਾਹਿਬ 99 ਤੋਂ ਲੈ ਕੇ 11-22-33 ਸਾਲ ਹੋ ਗਏ। ਇੱਕ ਗੱਲ ਦੱਸ ਦੇਣ, ਇੱਥੋਂ ਲੈ ਕੇ ਇੱਥੋਂ ਤੱਕ ਪੈਰ ਪੁੱਟਿਆ ਖਾਲਿਸਤਾਨ ਦੇ? ਖਾਲਿਸਤਾਨ ਦੇ ਉਹ ਨਾਰੇ ਨਾਲ ਥੋੜ੍ਹੀ ਗੱਲ ਕੋਈ ਬਣਦੀ ਆ। ਇੱਕ ਬੰਨੇ ਤੁਸੀਂ ਸੰਵਿਧਾਨ ਦੀ ਸਹੁੰ ਵੀ ਖਾਈ ਜਾਓ ਅਤੇ ਦੂਜੇ ਬੰਨੇ ਕਹੋ ਕਿ ਮੈਂ ਦੇਸ਼ ਵੀ ਵੱਖਰਾ ਚਾਹੁੰਦਾ ਹੈ, ਉਹੀ ਸਾਰਾ ਕੁਝ। ਤੁਸੀਂ ਰਾਹੁਲ ਗਾਂਧੀ ਦੀ ਤਰੀਫਾਂ ਵੀ ਕਰੀ ਜਾਓ, ਗਾਂਧੀ ਪਰਿਵਾਰ ਦੀਆਂ, ਉਸੇ ਗਾਂਧੀ ਪਰਿਵਾਰ ਦਾ ਹੀ ਹੈ ਨਾ ਰਾਹੁਲ ਗਾਂਧੀ। ਪਿਛਲੇ ਦਿਨ ਜਦੋਂ ਆਏ ਆ ਰਾਹੁਲ ਗਾਂਧੀ ਆਇਆ ਆ, ਹਾਂਜੀ, ਇੱਥੋਂ ਤੱਕ ਕਿ ਰਾਹੁਲ ਗਾਂਧੀ ਨੂੰ ਜਦੋਂ ED ਨੇ ਸੱਦਿਆ ਆ, ਮੇਰਾ ਖਿਆਲ ਜੂਨ ਮਹੀਨੇ ਦੀ ਗੱਲ ਹੈ, ED ਨੇ ਸੱਦਿਆ ਅਤੇ ਸਤਸਿਮਰਜੀਤ ਸਿੰਘ ਮਾਨ ਨੇ ਬਿਆਨ ਦਿੱਤਾ ਕਿ ਮੈਂ ਨਿੰਦਾ ਕਰਦਾ ਹਾਂ ਕਿ ਜਿਹੜੀ ED ਹੈ ਉਹ ਰਾਹੁਲ ਗਾਂਧੀ ਨੂੰ ਪਰੇਸ਼ਾਨ ਕਰ ਰਹੀ ਹੈ, ਉਹਨੂੰ ਟੋਇਲਟ ਨਹੀਂ ਜਾਣ ਦੇ ਰਹੀ, ਉਹਨੂੰ ਵਾਸ਼ਰੂਮ ਨਹੀਂ ਜਾਣ ਦੇ ਰਹੀ, ਉਹਨੂੰ ਘੰਟਿਆਂ ਬੱਧੀ ਬਿਠਾ ਕੇ ਪੁੱਛਗਿੱਛ ਕਰਦੀ ਹੈ। ਇਹ ਸਾਡਾ ਏਜੰਡਾ ਹੈ। ਉਹਨੂੰ ED ਨੇ ਸੱਦ ਲਿਆ, ਸਾਡੇ ਤਾਂ ਪੁੱਠੇ ਲਟਕਾਉਂਦੇ ਰਹੇ ਆ, ਸਾਡੀਆਂ ਧੀਆਂ ਭੈਣਾਂ ਨੂੰ ਮੰਗਿਆ ਕਰਦਾ ਰਿਹਾ ਗਾਂਧੀ ਪਰਿਵਾਰ। ਅੱਜ ਦਿੱਲੀ ਦੇ ਵਿੱਚ ਵਿਧਵਾ ਕਲੋਨੀ ਹੈ, ਪੂਰੀ ਦੁਨੀਆਂ 'ਚ ਵਿਧਵਾ ਕਲੋਨੀ ਨਹੀਂ ਹੈਗੀ, ਪੂਰੀ ਦੁਨੀਆਂ 'ਚ ਕਿਸੇ ਕਲੋਨੀ ਦਾ ਨਾਂ ਵਿਧਵਾ ਕਲੋਨੀ ਨਹੀਂ ਹੈਗਾ, ਅਤੇ ਦਿੱਲੀ ਦੇ ਵਿੱਚ ਅੱਜ ਵੀ ਵਿਧਵਾ ਕਲੋਨੀ ਹੈ। ਅਤੇ ਵਿਧਵਾ ਕਲੋਨੀ ਜਿਹੜੀ ਆ ਉਹ ਵਿਧਵਾਵਾਂ ਕੀਤੀਆਂ ਕਿਹਨੇ? ਗਾਂਧੀ ਪਰਿਵਾਰ ਨੇ ਕੀਤੀਆਂ ਨਾ, ਰਾਹੁਲ ਗਾਂਧੀ ਦੇ ਪਿਓ ਨੇ ਕੀਤੀਆਂ ਨੇ ਨਾ। ਅਤੇ ਅਸੀਂ ਸਾਡੀਆਂ ਤਾਂ ਵਿਧਵਾਵਾਂ ਕਰਤੀਆਂ, ਸਾਡਿਆਂ ਦੇ ਗਲਾਂ 'ਚ ਪਾ ਪਾ ਕੇ ਟਾਇਰ ਜਿੰਦਾ ਸਾੜਤਾ, ਹਾਂਜੀ। ਉਸ ਪਰਿਵਾਰ ਦੇ ਜੇ ਰਾਹੁਲ ਗਾਂਧੀ ਨੂੰ ED ਨੇ ਸੱਦ ਲਿਆ, ਸਾਡੀ ਵੱਲੋਂ ਉਹਨੂੰ ਕਾਲੇ ਚੋਰ ਲੈ ਜਾਣ, ਅਸੀਂ ਤਾਂ ਰਾਹੁਲ ਗਾਂਧੀ ਦੇ ਖਿਮੇ 'ਚ ਨਹੀਂ ਨਾ ਖੜਦੇ ਚੰਗੇ ਲੱਗਦੇ। ਹੁਣ ਰਾਹੁਲ ਗਾਂਧੀ ਆਇਆ ਤਾਂ ਫਿਰ ਉਹਦਾ ਜੀ ਰਾਹੁਲ ਗਾਂਧੀ ਦਾ ਕਿਉਂ ਜੀ, ਰਾਹੁਲ ਗਾਂਧੀ ਦਾ ਕਿਉਂ ਵਿਰੋਧ ਕਰੀਏ? ਇਹ ਕਿਉਂ ਦੂਰੇ ਮਾਪਦੰਡ ਆ? ਮਾਨ ਸਾਹਿਬ
ਦੇ ਨਾਂ 'ਤੇ ਬਾਹਰਲੇ ਦੇਸ਼ਾਂ 'ਚ ਤੁਸੀਂ ਵੀ ਦੇਖਿਆ ਹੋਣਾ ਕਿ ਤੁਹਾਡੇ ਤਾਂ ਲਾਗੇ ਹੀ ਆ, ਫਤਿਹਗੜ੍ਹ ਸਾਹਿਬ ਦੇ ਲਾਗੇ, ਮੈਂ ਵੀ ਉੱਥੇ ਜਾਂਦਾ ਰਿਹਾ ਤਲਾਣੀਆਂ। ਚਿੱਠੀ ਚੱਲਦੀ ਹੈ ਉਹਨਾਂ ਦੀ ਬਾਹਰਲੇ ਦੇਸ਼ਾਂ 'ਚ, ਚੱਲਦੀ ਹੈ ਨਾ। ਉਹ ਕਹਿੰਦੇ ਮੈਂ ਪੈਸੇ ਲੈਂਦਾ, ਭਾਵੇਂ ਕਹਿੰਦੇ ਕਿ ਮੈਂ ਪਾਰਟੀ ਚਲਾਉਣ ਵਾਸਤੇ ਲੈਂਦਾ, ਮੈਂ ਫੰਡ ਲੈਂਦਾ। ਤੁਹਾਡੀ ਚਿੱਠੀ ਦੇ ਉੱਤੇ ਮੁੰਡਿਆਂ ਨੂੰ ਬਾਹਰ ਸ਼ੈਲਟਰ ਮਿਲਦੀ ਆ ਕਿ ਜਿਹੜਾ ਭਾਰਤ ਹੈ, ਇੰਡੀਆ ਆ, ਉੱਥੇ ਜਿਹੜਾ ਆ ਇਹਨਾਂ ਲੋਕਾਂ ਨੂੰ ਖਤਰਾ ਆ, ਅਤੇ ਮਾਨ ਸਾਹਿਬ ਇੱਥੇ ਇਲੈਕਸ਼ਨਾਂ ਲੜਦੇ ਆ, ਚੜ੍ਹਦੀ ਕਲਾ 'ਚ ਫਿਰਦੇ ਆ, ਜਿਹਦੇ ਨਾਂ ਦੀ ਚਿੱਠੀ ਚੱਲਦੀ ਹੈ ਉਹਨੂੰ ਇੱਥੇ ਕੋਈ ਖਤਰਾ ਨਹੀਂ ਗਾ। ਹਾਂਜੀ, ਇਸ ਕਰਕੇ ਜਿਹੜੀਆਂ ਗੱਲਾਂ ਆਪਾਂ ਗੋਲ ਮੋਲ ਜਿਹੀਆਂ ਕਰੀ ਜਾਂਦੇ ਹਾਂ ਨਾ, ਹਾਂਜੀ, ਇਹਨਾਂ ਗੱਲਾਂ ਨਾਲ ਨਹੀਂ ਸਰਨਾ, ਕੌਮ ਨੂੰ ਅਗਵਾਈ ਦੇਣੀ ਪੈਣੀ ਹੈ। ਤੁਸੀਂ ਦੱਸੋ, ਕਦੀ ਮਾਨ ਸਾਹਿਬ ਦਾ ਵਿਰੋਧ ਹੁੰਦਾ ਦੇਖਿਆ? ਰਾਹੁਲ ਗਾਂਧੀ ਦਾ ਉਹਨਾਂ ਨੇ ਪੱਖ ਪੂਰਿਆ, ਕਿਸੇ ਨੇ ਵਿਰੋਧ ਕੀਤਾ? ਕਿਸੇ ਨੇ ਕੀਤਾ ਵਿਰੋਧ? ਅਕਾਲੀ ਦਲ ਜਿਹੜੀਆਂ ਗੱਲਾਂ ਨਹੀਂ ਵੀ ਕੀਤੀਆਂ, ਆ ਦੁਆਲੇ ਹੋ ਜਾਂਦੇ ਆ, ਝਾੜ ਪਟਾ ਦਿੰਦੇ ਆ, ਕਿਉਂਕਿ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ। ਅਤੇ ਕਮਜ਼ੋਰ ਕੌਣ ਕਰਦੇ ਨੇ? ਜਿਹੜੀਆਂ ਮਗਰ ਸ਼ਕਤੀਆਂ ਨੇ, ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਨਹੀਂ ਚਾਹੁੰਦੀਆਂ ਕਿਸੇ ਇਕੱਠੇ ਹੋਣ। ਮਾਨ ਸਾਹਿਬ ਦਾ ਕਿਉਂ ਨਹੀਂ ਹੁੰਦਾ ਵਿਰੋਧ? ਹੈਂ, ਮਾਨ ਸਾਹਿਬ ਦਾ? ਮਾਨ ਸਾਹਿਬ ਦਾ ਨਹੀਂ ਵਿਰੋਧ ਹੁੰਦਾ? ਉਹ ਤੁਸੀਂ ਹੁਣ ਸਮਝਦੇ ਜੀ ਮੈਂ ਇਹਨੂੰ ਕਿਵੇਂ ਐਕਸਪਲੇਨ ਕਰਾਂ, ਕਿਉਂਕਿ ਮਾਨ ਸਾਹਿਬ ਤੋਂ ਨਹੀਂ ਡਰ ਲੱਗਦਾ ਉਹਨਾਂ ਨੂੰ। ਮਾਨ ਸਾਹਿਬ ਦਾ ਕਿੱਥੇ ਆ, ਕਿਵੇਂ ਆ, ਕਿਸ ਰੂਪ 'ਚ ਸਾਂਝਾ ਨੇ? ਰਾਹੁਲ ਗਾਂਧੀ ਦੀ ਜਾਂ ਤਾਰੀਫ ਕਰਨਾ, ਰਾਹੁਲ ਗਾਂਧੀ ਦੇ ED ਦੇ ਪੁੱਛਗਿੱਛ ਦੇ ਵਿੱਚ ਆਣ ਕੇ ਉਹਦੇ ਮਗਰ ਪਿੱਠ 'ਤੇ ਖੜਨਾ ਅਤੇ ਕਹਿਣਾ ਕਿ ਗਲਤ ਹੋ ਰਿਹਾ ਆ, ਹਾਂਜੀ, ਅਤੇ ਕੋਈ ਬੋਲਿਆ? ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਕਹਿੰਦੇ ਹਾਂ, ਕੁਰਬਾਨੀ ਹੈ, ਮੈਂ ਤਾਂ ਵੀ ਕਹਿੰਦਾ, ਮੈਂ ਤਾਂ ਸਤਿਕਾਰ ਕਰਦਾ। ਸ਼ਹੀਦ ਆਜ਼ਮ ਭਗਤ ਸਿੰਘ ਸਾਡੀ ਕੌਮ ਨੇ ਸ਼ਹੀਦ ਪ੍ਰਵਾਨ ਕੀਤਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤੁਸਾਂ ਪਤਾ ਨਹੀਂ ਵਾਰਾਂ ਸੁਣੀਆਂ ਕਿ ਨਹੀਂ ਸੁਣੀਆਂ। ਅਸੀਂ ਵੱਡੇ ਵੱਡੇ ਦੀਵਾਨਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਵਾਰਾਂ ਅਤੇ ਕਵੀਸ਼ਰੀ ਸੁਣਦੇ ਨੇ। ਅਸੀਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੋਲੋਂ ਸੁਣਦੇ ਰਹੇ ਹਾਂ ਕਿ ਸਿੱਖਾਂ ਨੇ ਸ਼ਹੀਦ ਭਗਤ ਸਿੰਘ ਵਰਗੇ ਪੈਦਾ ਕੀਤੇ, ਸ਼ਹੀਦ ਊਧਮ ਸਿੰਘ ਵਰਗੇ ਪੈਦਾ ਕੀਤੇ, ਸ਼ਹੀਦ ਕਰਤਾਰ ਸਿੰਘ ਸਰਾਭੇ ਵਰਗੇ ਪੈਦਾ ਕੀਤੇ। ਹਾਂਜੀ, ਬਾਬਾ ਜਰਨੈਲ ਸਿੰਘ ਤਾਂ ਉਹਨੂੰ ਸਿੱਖ ਕੌਮ ਦਾ ਮੰਨੇ, ਅਤੇ ਸਾਡੇ ਵਾਲੇ ਉਹਨੂੰ ਪਤਾ ਨਹੀਂ ਹੋਰ ਹੀ ਕੁਛ ਬਣਾਈ ਜਾਂਦੇ, ਅੱਤਵਾਦੀ ਬਣਾਈ ਜਾਂਦੇ ਆ। ਅਤੇ ਤੁਸੀਂ ਇੱਕ ਬੰਨੇ ਕਹੀ ਜਾਂਦੇ ਸਾਨੂੰ ਅੱਤਵਾਦੀ ਨਾ ਕਹੋ, ਅਤੇ ਇੱਕ ਬੰਨੇ ਜਿਹਨੇ ਦੇਸ਼ ਵਾਸਤੇ ਕੁਰਬਾਨੀ ਕੀਤੀ ਹੈ, ਜਿਹਨੂੰ ਸਿੱਖ ਕੌਮ ਸਵੀਕਾਰ ਕਰ ਚੁੱਕੀ ਹੈ, ਜਿਹਦੀ ਅੱਜ ਸਿੱਖ ਅਜਾਇਬ ਘਰ 'ਚ ਫੋਟੋ ਲੱਗੀ ਹੈ, ਉਹਨੂੰ ਕਹਿੰਦੇ ਜਿਹੜੇ ਅਸੀਂ ਸ਼ਹੀਦ ਨਹੀਂ ਮੰਨਦੇ। ਅਸੀਂ ਭਾਰਤੀ ਸੰਵਿਧਾਨ ਨੇ ਵੀ ਨਹੀਂ ਮੰਨਿਆ, ਹਾਈ ਕੋਰਟ ਦਾ ਫੈਸਲਾ ਸੀ, ਕਿਸੇ ਨੂੰ ਵੀ ਨਹੀਂ ਮੰਨਦੇ। ਭਾਰਤੀ ਸੰਵਿਧਾਨ 'ਚ ਤਾਂ ਬੜੇ ਜਿਹੜੇ ਲੋਕ ਨੇ, ਭਾਰਤੀ ਸੰਵਿਧਾਨ ਦੀ ਗੱਲ ਨਹੀਂ ਗੀ, ਭਾਰਤੀ ਸੰਵਿਧਾਨ ਇੱਕ ਸੰਵਿਧਾਨ ਹੈ, ਇਹ ਜਿਹੜੀ ਆ ਇਹ ਦੇਸ਼ ਦੀ ਸਰਕਾਰਾਂ ਨੇ ਜਿਹੜੀ ਆ ਪ੍ਰਵਾਨਗੀ ਦੇਣੀ ਹੁੰਦੀ ਹੈ। ਤੁਸੀਂ ਕਹਿੰਦੇ ਕੌਮ ਨੇ ਪ੍ਰਵਾਨ ਕੀਤਾ? ਹਾਂ, ਕੌਮ ਨੇ ਪ੍ਰਵਾਨ ਕੀਤਾ, ਕੌਮ ਨੇ ਤਾਂ ਹੁਣ ਬਾਬਾ ਤੁਸੀਂ ਕਹਿ ਦਿਓ ਕਿ ਸਰਕਾਰ ਨਹੀਂ ਪ੍ਰਵਾਨ ਕਰਦੀ, ਤਾਂ ਕੌਮ ਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਕੌਮ ਦਾ ਮਹਾਨ ਸ਼ਹੀਦ ਅਤੇ 20ਵੀਂ ਸਦੀ ਦਾ ਮਹਾਨ ਸਿੱਖ ਦਾ ਖਿਤਾਬ ਦਿੱਤਾ ਹੈ। ਹਾਂਜੀ, ਇੱਥੋਂ ਤੱਕ ਕਿ ਭਾਈ ਬਲਵੰਤ ਸਿੰਘ ਰਾਜਵਾਲੇ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਹੈ। ਹਾਂਜੀ, ਇਹ ਜਿੰਦਾ ਸ਼ਹੀਦ ਦਾ ਬਾਬੇ ਨਿਹਾਲ ਸਿੰਘ ਹਰੀਆਂ ਵੇਲਾਂ ਵਾਲਿਆਂ ਨੂੰ ਮਿਲਿਆ ਹੈ। ਤੁਹਾਨੂੰ ਸ਼ਾਇਦ ਯਾਦ ਕਿ ਨਹੀਂ, ਪਾਉਂਟਾ ਸਾਹਿਬ ਦੇ ਵਿੱਚ ਉਹਨਾਂ 'ਤੇ ਗੋਲੀਆਂ ਵੱਜੀਆਂ ਸੀਗੀਆਂ, ਉਹਨਾਂ ਨੂੰ ਜਿੰਦਾ ਸ਼ਹੀਦ ਆ, ਉਹਨਾਂ ਨੂੰ ਵੀ ਖਿਤਾਬ ਕੌਮ ਨੇ ਦਿੱਤਾ ਹੈ। ਇਹ ਨਾ ਸਮਝਿਆ ਜੀ ਇਕੱਲੇ ਭਾਈ ਬਲਵੰਤ ਸਿੰਘ ਨੂੰ ਦਿੱਤਾ ਹੈ, ਪਰ ਭਾਈ ਬਲਵੰਤ ਸਿੰਘ ਰਾਜੋਵਾਲਾ ਮੇਰਾ ਖਿਆਲ ਹੈ ਕਿ ਉਹਦੀ ਕੋਈ ਗੱਲ ਆ ਜੇ, ਹਾਂਜੀ, ਉਹਦੇ ਬਾਰੇ ਵੀ ਕਹਿ ਦਿੰਦੇ ਵਿਗ ਗਿਆ ਜੀ, ਤੂੰ ਪੜਿਆ ਹੀ ਹੋਣਾ, ਡਰ ਗਿਆ ਜੀ, ਹਾਂਜੀ, ਮਾਰਦਾ ਹੀ ਹੁਣ ਤਰਲੇ, ਉਹ ਫਾਂਸੀ ਦੇ ਤਖ਼ਤੇ 'ਤੇ ਖੜੋਤਾ ਆ, 28 ਸਾਲਾਂ ਤੋਂ ਜੇਲ੍ਹ 'ਚ ਬੰਦ ਹੈ, ਜਿਹਨੇ ਕੌਮ ਦੀ ਲਾਜ ਰੱਖੀ ਹੈ, ਜਿਹਨੇ ਕੌਮ ਦਾ ਬਦਲਾ ਲਿਆ ਆ, ਜਿਹਨੇ ਜ਼ਾਲਮ ਨੂੰ ਸਬਕ ਦਿੱਤਾ ਆ, ਉਹਨੂੰ ਕਹਿੰਦੇ ਡਰ ਗਏ। ਇਹ ਸਾਡੀ ਕੌਮ ਦਾ ਸਤਿਕਾਰ ਹੈ ਜੀ, ਕੁਰਬਾਨੀ ਵਾਲਿਆਂ ਲਈ ਕੀਤਾ ਕੀਤਾ ਜੇ ਸਤਿਕਾਰ, ਦੱਸ ਦਿਓ ਕਿਹਦਾ ਸਤਿਕਾਰ ਕੀਤਾ ਜੇ, ਜਿਹਦਾ ਮਤਲਬ ਐਂ ਚਾੜਤਾ ਤੁਸੀਂ, ਸਾਡੇ ਸਾਥੀ ਆ ਭਾਈ ਜਿੰਦੇ ਹੋਰੀ, ਭਾਈ ਜਿੰਦਾ ਜਿਹੜਾ ਸੀ ਜਿਹਨੇ ਵੈਦਿਆ ਮਾਰਿਆ ਸੀਗਾ, ਹਾਂਜੀ, ਫੈਡਰੇਸ਼ਨ ਦੇ ਵਿੱਚ ਅਸੀਂ ਅੰਦਰ ਜੇਲ੍ਹਾਂ 'ਚ ਲੱਗੇ, ਉਹਨਾਂ ਮਗਰੋਂ ਵੈਦਿਆ ਮਾਰਿਆ, ਉਹਦੇ ਭੋਗ 'ਤੇ ਚੱਲ ਜਾਣਾ ਜੀ, 100 ਬੰਦਾ ਨਹੀਂ ਹੁੰਦਾ। ਭਾਈ ਸਤਵੰਤ ਸਿੰਘ ਦੇ ਭੋਗ 'ਤੇ ਚਲੇ ਜਾਓ, ਚਲੋ ਪਰਿਵਾਰ ਆਪਦੀ ਮਿਹਨਤ ਕਰਕੇ ਉਹਨਾਂ ਨੇ ਆਪਦਾ ਇੱਕ ਬਣਾਇਆ ਹੋਇਆ, ਉੱਥੇ ਥੋੜ੍ਹਾ ਬਹੁਤਾ ਦੇਖਣ ਯੋਗ ਇਕੱਠ ਹੁੰਦਾ। ਭਾਈ ਬੇਅੰਤ ਸਿੰਘ, ਸ਼ਹੀਦ ਬੇਅੰਤ ਸਿੰਘ ਦੇ ਇਕੱਠ 'ਤੇ ਚਲੇ ਜਾਓ,
ਕਿੰਨੇ ਹੁੰਦੇ? ਕਿਹਦਾ ਸਤਿਕਾਰ ਕਰਦੇ ਜੀ ਯਾਰ? ਬਾਬੇ ਮਾਨੋ ਚੱਲ ਦੇ ਚਲੇ ਜਾਓ, ਭਾਈ ਸੁਖਦੇਵ ਸਿੰਘ ਬੱਬਰ ਦੇ ਚਲੇ ਜਾਓ, ਗਿਣਤੀ ਦੇ ਤੇ ਉਹੀ ਲੋਕ ਹੁੰਦੇ। ਇਸ ਤਰ੍ਹਾਂ ਕੌਮਾਂ ਚੱਲਦੀਆਂ? ਇਹ ਕੌਮ ਦਾ ਦਰਦ ਹੈ? ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਸ਼ਹੀਦ ਹੋ ਗਏ, ਉਹ ਤਾਂ ਲਿਖੇ ਲੱਗ ਗਏ। ਨਾ ਤੁਹਾਡੇ ਕਿਤਾਬ ਦੀ ਲੋੜ ਹੈ, ਨਾ ਮੇਰੇ ਲੋੜ ਹੈ, ਨਾ ਕਿਸੇ ਹੋਰ ਦੀ ਲੋੜ ਹੈ। ਅੱਜ ਇਸ ਧਰਤੀ ਦੇ ਉੱਤੇ ਉਹ ਬੜੇ ਸਿੱਖ ਨੇ ਜਿਨ੍ਹਾਂ ਨੇ ਕੌਮੀ ਦਰਦ ਲੈ ਕੇ ਚੱਲੇ, ਜਿਨ੍ਹਾਂ ਨੇ ਜ਼ਿੰਦਗੀਆਂ ਲਿਖ ਕੇ ਲਈਆਂ, ਰੱਬ ਨੇ ਬਚਾ ਲਿਆ, ਰੱਬ ਨੇ ਜ਼ਿੰਦਗੀ ਦੇ ਦਿੱਤੀ ਉਹਨਾਂ ਨੂੰ। ਹਾਂਜੀ, ਪਰ ਰੂੰ ਵਾਂਗ ਪਿੰਜੇ ਹੈ ਉਹ, ਜਿਹੜਾ ਪੇਂਜਾ ਸੀ ਨਾ, ਤਸ਼ੱਦਦ ਦਾ, ਜੁਰਮ ਦਾ ਤਸੀਹਾ ਕੇਂਦਰ ਸੀਗੇ, ਜਿਹੜੇ ਬਿਆਨ ਨਹੀਂ ਕੀਤੇ ਜਾ ਸਕਦੇ, ਜਿਹੜੇ ਸਿੱਖ ਨੌਜਵਾਨਾਂ ਨੂੰ ਮਿਲਦੇ ਰਹੇ ਆ, ਉਹਦੇ 'ਚੋਂ ਲੰਘੇ ਆ। ਕਦੀ ਕਿਹਨੇ ਉਹਨਾਂ ਦੀ ਬਾਤ ਪੁੱਛੀ? ਤਾਂ ਜਿਵੇਂ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ, ਬੰਦੀ ਸਿੰਘਾਂ ਦੇ ਲਈ ਚੰਡੀਗੜ੍ਹ ਦੀਆਂ ਬਰੂਹਾਂ ਦੇ ਇੱਕ ਮੋਰਚਾ ਲੱਗਿਆ, ਉਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਮੂਵਮੈਂਟ ਚਲਾ ਰਹੀ ਹੈ, ਸਿਗਨੇਚਰ ਮੁਹਿੰਮ ਚਲਾਈ ਜਾ ਰਹੀ ਹੈ ਬੰਦੀ ਸਿੰਘਾਂ ਦੇ ਲਈ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਬੰਦੀ ਸਿੰਘਾਂ ਨੂੰ ਲੈ ਕੇ ਵਿਜ਼ਨ ਕੀ ਹੈ ਸਰਕਾਰ ਦਾ? ਕਿਉਂਕਿ ਰਾਸ਼ਟਰਪਤੀ ਦੀ ਚੋਣਾਂ ਵੇਲੇ ਅਕਾਲੀ ਦਲ ਨੇ ਬੀਜੇਪੀ ਦੀ ਹਮਾਇਤ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਸ਼ਾਇਦ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਵੀ ਸਰਕਾਰ ਦੇ ਨਾਲ ਟੇਬਲ ਟਾਕ ਹੋ ਸਕਦੀ ਸੀ ਕਿ ਵੋਟ ਪਾਈ ਜਾ ਸਕਦੀ ਹੈ, ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਵੇ? ਦੇਖੋ, ਪਹਿਲੀ ਤਾਂ ਗੱਲ ਜਿਹੜੀ ਹੈ ਨਾ ਜੀ, ਉਹ ਸਾਡੀਆਂ ਦੋ ਵੋਟਾਂ 'ਤੇ ਨਹੀਂ ਬੈਠੇ, ਤੁਸੀਂ ਪਾਉਂਦੇ ਨਾ ਪਾਉਂਦੇ। ਹਾਂ, ਇਹਨਾਂ ਉਹਨਾਂ ਨੇ ਮਾਣ ਕਰ ਲਿਆ ਕਿ ਅਕਾਲੀ ਦਲ ਨੂੰ ਸੱਦਾ ਦਿੱਤਾ ਜੀ। ਜਿਹੜੀ ਉਮੀਦਵਾਰ ਸੀ ਦ੍ਰੋਪਦੀ ਮੁਰਮੂ, ਉਹਨੇ ਆਪ ਰਿਕੁਐਸਟ ਕੀਤੀ ਕਿ ਮੈਂ ਉਮੀਦਵਾਰ ਹਾਂ, ਮੈਂ ਘੱਟ ਗਿਣਤੀ 'ਚੋਂ ਹਾਂ, ਮੈਂ ਕਬਾਇਲੀ ਹਾਂ, ਮੈਂ ਲੇਡੀ ਹਾਂ, ਅਤੇ ਤੁਸੀਂ ਮੇਰੀ ਮਦਦ ਕਰੋ। ਅਕਾਲੀ ਦਲ ਨਾਮ ਹੀ ਪਾਉਂਦਾ, ਉਹ ਰਹਿ ਜਾਂਦੀ ਜਿੱਤਦੀ ਅਕਾਲੀ ਦਲ ਦੀ। ਅਤੇ ਜਦੋਂ ਅਕਾਲੀ ਦਲ ਤਾਕਤ ਸੀਗਾ, ਹੁਣ ਰੌਲਾ ਪਾ ਕੇ ਨਹੀਂ ਲੋਕਾਂ ਨੂੰ ਦੱਸਿਆ ਜਾ ਸਕਦਾ ਵੀ ਅਕਾਲੀ ਦਲ ਅੰਦਰ ਖਾਤੇ ਕੀ ਕਰ ਰਿਹਾ, ਕਿਹਦੇ ਤਰਲੇ ਮਾਰ ਰਿਹਾ, ਕਿਹਦੇ ਗੋਡੇ ਘੁੱਟ ਰਿਹਾ ਆ। ਹਾਂਜੀ, ਵੀ ਅਸੀਂ ਬਾਹਰ ਆਣ ਕੇ ਹਰੇਕ ਗੱਲ ਆਣ ਕੇ ਕਹੀਏ ਜੀ, ਅਸੀਂ ਅੱਜ ਜਿਹੜਾ ਆ ਆਪਣੇ ਨੂੰ ਕੀ ਨਾਂ ਆ, ਮੋਦੀ ਨੂੰ ਆਹ ਕਹਿ ਕੇ ਆਏ ਜੀ, ਅਮਿਤ ਸ਼ਾਹ ਨੂੰ ਆਹ ਕਹਿ ਕੇ ਆਏ ਜੀ, ਰਾਜਨਾਥ ਸਿੰਘ ਨੂੰ ਆਹ ਕਹਿ ਕੇ ਆਏ, ਜੇਤਲੀ ਨੂੰ ਆਹ ਕਹਿ ਕੇ ਆਏ, ਇਹ ਗੱਲਾਂ ਦੱਸੀਆਂ ਨਹੀਂ ਜਾਂਦੀਆਂ। ਔਰ ਪਰ ਫਿਰ ਵੀ ਕਹਿੰਦੇ ਆ ਨਾ, ਅਕਾਲੀ ਦਲ ਤਾਂ ਕਦੇ ਬੋਲਿਆ ਹੀ ਨਹੀਂ ਜੀ ਬੰਦੀ ਸਿੰਘਾਂ ਬਾਰੇ, ਰਿਕਾਰਡ ਬੋਲਦਾ, ਕਿਤੇ ਗੂਗਲ 'ਤੇ ਸਰਚ ਕਰਿਆ ਜੀ, ਸਾਰਾ ਕੁਛ ਹੀ ਆ ਜਾਉ, ਸਾਰਾ ਕੁਛ, ਮਤਲਬ 90% 'ਤੇ ਆ ਜਾਉ, 10% ਉਹ ਜਿਹੜਾ ਉਹਲੇ ਗੱਲ ਚੱਲਦੀ ਰਹੀ ਹੈ। ਹੁਣ 2019 ਦੇ ਵਿੱਚ ਬੰਦੀ ਸਿੰਘਾਂ ਬਾਰੇ ਨੋਟੀਫਿਕੇਸ਼ਨ ਜਾਰੀ ਕੀਤੀ ਭਾਰਤ ਸਰਕਾਰ ਨੇ, ਗ੍ਰਹਿ ਮੰਤਰਾਲੇ ਨੇ, ਨੌ ਸਿੰਘ ਰਿਹਾਅ ਕਰਨ ਦੀ, ਭਾਵੇਂ ਉਹਨਾਂ 'ਚੋਂ ਕੁਛ ਰਿਹਾਅ ਪਹਿਲਾਂ ਹੋ ਚੁੱਕੇ ਸੀ, ਇਵੇਂ ਵਿੱਚ ਮੈਂਸ਼ਨ ਕਰਤੇ, ਪਰ ਫਿਰ ਵੀ ਉਹਨਾਂ 'ਚ ਭਾਈ ਲਾਲ ਸਿੰਘ, ਹਾਂਜੀ, ਭਾਈ ਗੁਰਦੀਪ ਸਿੰਘ ਖੈੜਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਤੋਂ ਉਮਰ ਕੈਦ 'ਚ ਤਬਦੀਲੀ, ਇਹ ਜਿਹੜੀਆਂ ਸੀਗੀਆਂ, ਇਹ ਅਹਿਮ ਜਿਹੜੀਆਂ ਬੰਦੀ ਸਿੰਘਾਂ ਦੇ ਸੀਗਾ, ਉਹ ਵਿੱਚ ਮੈਂਸ਼ਨ ਸੀਗਾ। ਉਹ ਅੰਤਰ ਖਾਤੇ ਜਿਹੜੇ ਤਰਲੇ ਵੱਜਦੇ ਸੀ, ਜਿਹੜੀਆਂ ਮਿੰਟਾਂ ਚੱਲਦੀਆਂ ਸੀਗੀਆਂ, ਉਹਨਾਂ ਕਰਕੇ ਉਹਨਾਂ ਨੋਟੀਫਿਕੇਸ਼ਨ ਜਾਰੀ ਕੀਤੀ ਨਾ। ਅਕਾਲੀ ਦਲ ਨੇ ਕਰਵਾਇਆ? ਅਕਾਲੀ ਦਲ ਸਾਡੇ ਕਰਕੇ ਕੀਤਾ ਜਾਣਾ, ਆਪਦੇ ਕਰਕੇ ਕੀਤਾ, ਅਸੀਂ ਤਾਂ ਤਰਲੇ ਮਾਰਦੇ ਰਹੇ, ਅਸੀਂ ਤਾਂ ਲਿਸਟਾਂ ਬਣਾ ਕੇ ਦਿੰਦੇ ਰਹੇ, ਉਹਨਾਂ ਅੱਗੇ ਆਪਦਾ ਕੇਸ ਹੀ ਰੱਖਦੇ ਰਹੇ ਨਾ। ਉਹ ਲਾਗੂ ਹੋ ਗਿਆ, ਭੱਜ ਗਈ ਨਾ। ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਫਾਈਲ ਕੰਪਲੀਟ ਹੋ ਕੇ, ਜਿਹ 'ਚ ਲਿਖਿਆ ਹੈ ਕਿ ਇਸ ਬੰਦੀ ਦਾ ਜੇਲ੍ਹ ਦਾ ਚਾਲ ਚੱਲਣ ਨੇਕ ਹੈ, ਇਹਨੇ ਸਜ਼ਾ ਕੰਪਲੀਟ ਕਰ ਲਈ ਹੈ, ਇਹਦਾ ਕੇਸ ਰਿਹਾਈ ਯੋਗ ਹੈ, ਅਗਲੇਰੇ ਹੁਕਮਾਂ ਲਈ ਪੇਸ਼ ਕੀਤਾ ਜਾਂਦਾ ਜੀ। ਅਗਲੇਰੇ ਹੁਕਮ ਕੀ ਹੈ? ਉਹਦੇ 'ਤੇ ਲਿਖਣਾ ਹੈ ਕਿ ਰਿਹਾਅ ਕਰ ਦਿੱਤਾ ਜਾਵੇ, ਜਾਂ ਲਿਖਣਾ ਰਿਹਾਅ ਨਹੀਂ ਕੀਤਾ ਜਾ ਸਕਦਾ। ਕਿਸੇ ਪਾਸੇ ਲਾਈ, 1.5 ਸਾਲ ਹੋ ਗਿਆ, ਕੋਈ ਬੋਲਦਾ ਕੇਜਰੀਵਾਲ ਦੇ ਵਿਰੁੱਧ? ਬੋਲਦਾ ਕਦੇ? ਉਹਦੇ ਘਰੇ ਜਾ ਕੇ ਉਹਦੀ, ਸਾਡੀ ਛੋਟੀ ਭੈਣ ਦਾ ਹਾਲਤ ਵੇਖਿਆ 'ਚ ਕੀ ਹੈ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਤਾਂ ਮੇਰੇ ਕੋਲ ਇੱਥੇ ਸਾਡੇ ਲਾਗੇ ਹੀ ਹੈ ਇੱਥੇ। ਹਾਂਜੀ, ਸਾਡੇ ਤਾਂ ਪਰਿਵਾਰਕ ਸੰਬੰਧ ਹੈ, ਮੇਰੇ ਤਾਂ ਹਰੇਕ ਬੰਦੀ ਸਿੰਘ ਨਾਲ ਪਰਿਵਾਰਕ ਸੰਬੰਧ ਹੈ, ਭਾਈ ਰਾਜੂਆਣ ਦਾ ਪਰਿਵਾਰ ਹੈ, ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਪਰਿਵਾਰ ਹੈ, ਭਾਈ ਦਇਆ ਸਿੰਘ ਲਾਹੌਰੀਆ 30 ਸਾਲਾਂ ਬਾਅਦ ਹੁਣ ਛੁੱਟ ਗਿਆ ਆ, ਉਹ ਵੀ ਸਾਡਾ ਪੁਰਾਣਾ ਸਾਥੀ ਸੀ, ਲਾਲ ਸਿੰਘ ਸਾਡਾ ਪੁਰਾਣਾ ਸਾਥੀ, ਭਾਈ ਗੁਰਦੀਪ ਸਿੰਘ ਖੈੜਾ 32 ਸਾਲਾਂ ਤੋਂ ਬੈਠਾ ਵੀ ਫੈਡਰੇਸ਼ਨ ਹੀ ਆ,
ਸਾਰੀ ਸਿਕਸ਼ਨ ਫੈਡਰੇਸ਼ਨ ਵਾਲੀ ਜਿਹੜੀ ਹੈ ਇਹ ਜਿੰਨੀ ਪਨੀਰੀ ਹੈ ਇਹ ਸਿਕਸ਼ਨ ਫੈਡਰੇਸ਼ਨ ਦੀ ਵਿੱਚ ਬਾਲੀ ਹੈ। ਸਾਨੂੰ ਤਾਂ ਅੱਜ ਲਓ ਜੀ ਬਾਦਲਾਂ ਦੇ ਨਾਲ ਖੜ ਗਏ ਜੀ ਬਾਦਲ ਗਦਾਰ ਜੀ। ਵਿਰਸਾ ਸਿੰਘ ਬਲਟੋਹਾ ਕਹਿੰਦਾ ਜੇ ਬਾਦਲ ਗਦਾਰ ਤਾਂ ਮੰਗ ਲੈ ਮੈਂ ਕਹਿੰਦਾ ਮੈਨੂੰ ਤਾਂ ਪਤਾ ਹੈ ਅਸੀਂ ਬਾਬੇ ਜਨ ਮੇਰਾ ਕਮਰਾ ਵੇਖਿਆ ਨਾ ਕਿਸੇ ਦੇ ਦੱਸਦਾ ਕਿਤੇ ਘਰੇ ਲੱਗੀਆਂ ਹੁਣ ਤਿੰਨ ਤਿੰਨ ਚਾਰ ਚਾਰ ਫੋਟੋਆਂ ਲੱਗੀਆਂ ਹੁਣ ਭਾਵੇਂ ਮੈਂ ਇੱਕ ਹੀ ਲਾਈ ਸੀਗੀ ਮੇਰੇ ਹੋਰ ਸਾਥੀ ਮੈਨੂੰ ਉੱਥੇ ਦੇ ਕੇ ਮੈਂ ਉਹ ਵੀ ਸੰਜੋਤੇ ਇਹ ਨਹੀਂ ਮੇਰੇ ਇੱਥੇ ਹੀ ਮੇਰੇ ਪਿੰਡ ਵਾਲੇ ਘਰ 'ਚ ਵੀ ਹੈ ਮੇਰੀ ਜੇਬ 'ਚ ਵੀ ਆ ਜੇ ਕਹੋ ਤਾਂ ਮੈਂ ਤੁਹਾਨੂੰ ਜੇਬ 'ਚੋਂ ਦਿਖਾ ਦਿੰਦਾ ਮੇਰੀ ਜੇਬ ਦੇ ਵਿੱਚ ਵੀ ਅੱਠੇ ਪੈਰ ਸੰਤਾਂ ਦੀ ਫੋਟੋ ਰਹਿੰਦੀ ਹੈ। ਅਸੀਂ ਤਾਂ ਉਸ ਅਕੀਦੇ ਵਾਲੇ ਬੰਦੇ ਹਾਂ ਇਕੱਲੇ ਗੱਲਾਂ ਕਰਨ ਵਾਲੇ ਨਹੀਂ ਗੇ ਤਾਂ ਅਸੀਂ ਉਹ ਬੰਦੇ ਹਾਂ ਜਿਨ੍ਹਾਂ ਨੇ ਉਸ ਸਮੇਂ ਜਦੋਂ ਅਜੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਬਾਅਦ 'ਚ ਤਾਂ ਸ਼ੌਂਕੀ ਆ ਵੀ ਤੁਰੇ ਜਾਂ ਕਹਿ ਲਈਏ ਕਿ ਦਰਦ ਹੀ ਇਹੋ ਜਿਹਾ ਵਾਪਰ ਗਿਆ ਹਾਂਜੀ ਅਤੇ ਵੇਖੋ ਇੱਕ ਵੀ ਕਈ ਤੁਰੇ ਅਤੇ ਕਈ ਕਈ ਦਰਦ ਲੈ ਕੇ ਬਾਅਦ 'ਚ ਤੁਰੇ ਜਦੋਂ ਮੁੱਢਲੀ ਸਟੇਜ 'ਚ ਜਦੋਂ ਮੂਵਮੈਂਟ ਉੱਠੀ ਹੈ ਤਾਂ ਸਭ ਤੋਂ ਪਹਿਲਿਆਂ ਵਾਲੇ ਅਸੀਂ ਸੀਗੇ ਜਿਹੜੇ ਸੰਤਾਂ ਨਾਲ ਤੁਰੇ ਸੀਗੇ ਔਰ ਅੱਜ ਵੀ ਸਾਡੇ ਮੇਰੇ ਨਹੀਂ ਮੇਰੇ ਤੋਂ ਵੱਡੇ ਵੱਡੇ ਰਿਕਾਰਡਾਂ ਵਾਲੇ ਵੀ ਹੈਗੇ ਪਰ ਮੇਰੇ ਵੀ ਰਿਕਾਰਡ ਬੋਲਦੇ ਆ ਜਿੱਦਾਂ ਕਹਿੰਦੇ ਨਾ ਬੱਲੀਏ ਸਾਡੇ ਵੀ ਰਿਕਾਰਡ ਬੋਲਦੇ ਆ ਸਾਡੇ ਵੀ ਰਿਕਾਰਡ ਬੋਲਦੇ ਆ ਅੱਜ ਵੀ ਵੱਡੇ ਵੱਡੇ ਮੈਗਜ਼ੀਨ ਭਰੇ ਪਏ ਇੰਡੀਆ ਟੂਡੇ ਵਰਗੇ ਹਿੱਟਮੈਨ ਆਫ ਭਿੰਡਰਾਂ ਵਾਲੇ ਵਿਰਸਾ ਸਿੰਘ ਬਲਟੋਹਾ ਜਦੋਂ ਅਕਾਲ ਤਖ਼ਤ ਸਾਹਿਬ ਦੇ ਹਮਲਾ ਹੁੰਦਾ ਤੁਸੀਂ ਸੰਤਾਂ ਦੇ ਨਾਲ ਸੀ ਉੱਥੇ ਹਾਂਜੀ ਸੰਤਾਂ ਦੇ ਨਾਲ ਸੀ ਪਰ ਇਹ ਆ ਵੀ ਮੋਰਚੇ ਵੱਖ ਵੱਖ ਸੀਗੇ ਮੋਰਚੇ ਕਿਉਂਕਿ ਚਾਰ ਚਫੇਰਾ ਸਾਰਾ ਜਿਹੜਾ ਆ ਉਹ ਮੋਰਚਾਬੰਦੀ ਹੋਈ ਸੀਗੀ ਕਿਸੇ ਨੂੰ ਕਿਸੇ ਮੋਰਚੇ ਦੀ ਡਿਊਟੀ ਸੀ ਕਿਸੇ ਦੀ ਕਿਸੇ ਮੋਰਚੇ 'ਤੇ ਡਿਊਟੀ ਸੀਗੀ ਹਾਂਜੀ ਇੱਥੋਂ ਤੱਕ ਕਿ ਦਰਬਾਰ ਸਾਹਿਬ ਤੋਂ ਬਾਹਰ ਦੇ ਜਿਹੜੇ ਵੱਡੀਆਂ ਬਿਲਡਿੰਗਾਂ ਸੀਗੀਆਂ ਉਹਨਾਂ ਦੇ ਉੱਤੇ ਵੀ ਸਿੰਘਾਂ ਦੇ ਮੋਰਚੇ ਸੀਗੇ ਮੇਰਾ ਪਾਣੀ ਵਾਲੀ ਟੈਂਕੀ 'ਤੇ ਮੋਰਚਾ ਸੀਗਾ ਬੜੀ ਚਰਚਿਤ ਵੀ ਹੈ ਹਾਂਜੀ ਭਾਵੇਂ ਕਦੀ ਕੋਈ ਇਹ ਨਹੀਂ ਵੀ ਵਿਰਸਾ ਹੋ ਬਲਟੋਆ ਉੱਥੇ ਸੀਗਾ ਇਹ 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 ਇਹਨਾਂ ਗੱਲਾਂ ਨੂੰ ਜਿਹੜੇ ਉਸ ਸਮੇਂ ਸੀਗੇ ਉਹ ਸਵੀਕਾਰ ਵੀ ਕਰਦੇ ਹੈ ਹਾਂਜੀ ਅਤੇ ਬਸ ਇਹ ਵੀ ਵਿਰਸਾ ਸਿੰਘ ਬਲਟੋਹਾ ਦਾ ਨਾਂ ਕਿਉਂ ਆਉਂਦਾ ਕਦੀ ਕਿਸੇ ਨੂੰ ਉਸ ਟੈਂਕੀ 'ਤੇ ਚਾੜ ਦਿੰਦੇ ਆ ਕਦੀ ਕਿਸੇ ਨੂੰ ਚਾੜ ਦਿੰਦੇ ਆ ਚਲੋ ਚਾੜੀਏ ਮੈਨੂੰ ਮੈਂ ਕੋਈ ਉਹਦਾ ਤਮਗਾ ਤਾਂ ਲੈਣਾ ਨਹੀਂ ਗਿਆ ਹਾਂਜੀ ਅੱਜ ਇਸ ਕਰਕੇ ਜਿਹੜਾ ਆ ਅਸੀਂ ਸੰਤਾਂ ਦੇ ਨਾਲ ਕਿਉਂਕਿ ਅਸੀਂ ਸਾਡਾ ਪਰਿਵਾਰ ਜਿਹੜਾ ਦਮਦਮੀ ਟਕਸਾਲ ਨਾਲ ਸ਼ੁਰੂ ਤੋਂ ਜੁੜਿਆ ਸੀ ਅਕਾਲੀ ਪਰਿਵਾਰ ਸੀਗਾ ਹਾਂਜੀ ਫੈਡਰੇਸ਼ਨ ਨਾਲ ਜੁੜੇ ਸੀਗੇ ਹਾਂਜੀ ਫੈਡਰੇਸ਼ਨ ਦੇ ਅਹੁਦੇਦਾਰ ਸੀ ਭਾਈ ਅਮਰੀਕ ਸਿੰਘ ਹੋਰਾਂ ਨਾਲ ਭਾਈ ਹਰਮਿੰਦਰ ਸਿੰਘ ਸੰਧੂ ਹੋਰਾਂ ਨਾਲ ਉਹਨਾਂ ਦੀ ਅਗਵਾਈ ਦੇ ਥੱਲੇ ਸੰਤਾਂ ਦੀ ਅਗਵਾਈ ਦੇ ਥੱਲੇ ਕੰਮ ਕਰਨ ਦਾ ਮੌਕਾ ਮਿਲਿਆ ਕੰਮ ਕੀਤੇ ਵੀ ਹੈ ਠੀਕ ਹੈ ਇਸ ਕਰਕੇ ਜਿਹੜਾ ਆ ਚਲੋ ਇਹ ਕੌਮ ਦੀ ਖੁਸ਼ਕਿਸਮਤੀ ਕਹਿ ਲਓ ਜਾਂ ਬਦਕਿਸਮਤੀ ਕਹਿ ਲਓ ਕਿ ਅੱਜ ਕਿਸੇ ਦੀ ਕੋਈ ਕਿਸਰ 'ਤੇ ਪੱਗ ਨਹੀਂ ਰਹਿਣ ਦਿੰਦਾ ਅੱਜ ਯਾਰ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜੀ ਤੁਹਾਡੇ ਵਰਗੇ ਜਿੰਨੇ ਮਦਈ ਹੈ ਨਾ ਹੋ ਸਕਦਾ ਕਿ ਮੈਂ ਉਹਨਾਂ ਤੋਂ ਵੱਧ ਮਦਈ ਹੋਵਾਂ ਹਾਂਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਦੇ ਵਿਰੁੱਧ ਇਹਨੇ ਬਿੱਟੇ ਨੇ ਮਨਿੰਦਰ ਜੀ ਦੇ ਬਿੱਟੇ ਨੇ ਉਹ ਨੋਟੀਫਿਕੇਸ਼ਨ ਚੈਲੰਜ ਕੀਤੀ ਸੀਗੀ ਸੁਪਰੀਮ ਕੋਰਟ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਸ ਲੜਿਆ ਕਦੇ ਇਹਨਾਂ ਰੌਲਾ ਪਾਇਆ ਵੀ ਅਸੀਂ ਕੇਸ ਲੜਿਆ ਉਹ ਖਾਰਜ ਕਰਵਾਈ ਪਟੀਸ਼ਨ ਉਹਦੀ ਉਸ ਤੋਂ ਬਾਅਦ ਹੀ ਉਹਦਾ ਐੱਸ ਆਰ ਬੀ ਦਾ ਕੇਸ ਤੁਰਿਆ ਆਉਣਾ ਰਿਹਾਈ ਦਾ ਤੁਰਿਆ ਆਉਣਾ ਕਿਉਂਕਿ ਉਹ ਪਹਿਲਾਂ ਜਦੋਂ ਪਟੀਸ਼ਨ ਸੁਪਰੀਮ ਕੋਰਟ ਸੀਗੀ ਨਹੀਂ ਸੀ ਉਸ ਦਾ ਉਹ ਖਾਰਜ ਕਰਵਾਈ ਕਿੰਨੇ ਕਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਤਾ ਨਹੀਂ 21 ਲੱਖ 25 ਲੱਖ ਉੱਤੇ ਖਰਚਾ ਹੈ ਹੁਣ ਭਾਈ ਬਲਵੰਤ ਸਿੰਘ ਰਾਜਵਾਣਾ ਦੀ ਜਿਹੜੀ ਪਟੀਸ਼ਨ ਹੈ 2012 ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਫਾਂਸੀ ਸਟੇਅ ਹੋਈ ਹੈ ਜਿਹੜੀ ਸਰਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਉਸ ਸਮੇਂ ਜਿਹੜਾ ਆਪਦਾ ਅਸਰ ਵਰਤ ਕੇ ਜਿਹੜਾ ਆ ਕਦੀ ਜੇਲ੍ਹ ਦੇ ਵਿੱਚ ਆਏ ਹੋਏ ਡੈਥ ਵਾਰੰਟ ਵਾਪਸ ਨਹੀਂ ਜਾਂਦੇ ਹੁੰਦੇ ਜਿਹੜੀ ਮਰਜ਼ੀ ਵੱਡੀ ਤੋਂ ਵੱਡੀ ਸਰਕਾਰ ਹੋਵੇ ਕਦੇ ਜਾਂਦੇ ਨਹੀਂ ਹੁੰਦੇ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹਿਸਟਰੀ ਦੇ ਵਿੱਚ ਪੂਰੀ ਦੁਨੀਆ 'ਚ ਅਦਾਲਤਾਂ ਉੱਪਰਲੀਆਂ ਰੋਕ ਲਾ ਦੇਣ ਉੱਪਰਲੀ ਅਦਾਲਤ ਕੋਈ ਕਦੀ ਸਰਕਾਰਾਂ ਤੋਂ ਵਾਪਸ ਨਹੀਂ ਜਾਂਦੇ ਸਰਪ੍ਰਕਾਸ਼ ਸਿੰਘ ਬਾਦਲ ਨੇ ਉਹ ਡੈਥ ਵਾਰੰਟ ਜੇਲ੍ਹ ਵਿੱਚ ਆਏ ਹੋਏ ਵਾਪਸ ਕੀਤੇ ਹਾਂਜੀ ਕੌਮ ਨੇ ਵੀ ਸਾਥ ਦਿੱਤਾ ਪਰ ਕੌਮਾਂ ਦੀ ਕੌਣ ਸੁਣਦਾ ਹੁੰਦਾ ਡੇਟ ਮਿਥੀ ਸੀ ਸਮਾਂ ਮਿਥਿਆ ਸੀਗਾ ਫਾਹੇ ਅਗਲਿਆਂ ਚਾੜ ਦੇਣਾ ਸੀਗਾ ਪਰ ਸਰਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਮੇਰੀ ਸਰਕਾਰ ਜਾਂਦੀ ਚਲੀ ਜਾਵੇ ਪਰ ਮੇਰੇ ਹੁੰਦਿਆਂ ਬਲਵੰਤ ਸਿੰਘ ਰਾਜਵਾਣਾ ਨੂੰ ਪੰਜਾਬ ਦੀ ਧਰਤੀ 'ਤੇ ਫਾਂਸੀ ਨਹੀਂ ਲੱਗੂਗੀ ਰੋਕੀ ਉਹ ਫਾਂਸੀ ਦੀ ਜਿਹੜੀ ਪਟੀਸ਼ਨ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਪਾ ਕੇ ਉਹ ਸਟੇਅ ਕਰਵਾਈ ਗਈ ਉਹ ਅੱਜ ਤੱਕ ਉਹਦਾ ਡਿਸੀਜਨ ਜਿਹੜਾ ਆ ਹਿੰਦੁਸਤਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹਨੂੰ ਚੈਲੰਜ ਉਹਦੇ ਬਾਰੇ
ਭਾਈ ਬਲਵੰਤ ਸਿੰਘ ਰਾਜੋਣਾ ਸੁਪਰੀਮ ਕੋਰਟ 'ਚ ਗਿਆ ਕਿ ਮੇਰੇ ਬਾਰੇ ਫੈਸਲਾ ਲਓ, ਜਾਂ ਹੰਨੇ ਲਾਓ ਜਾਂ ਬੰਨੇ ਲਾਓ, ਜਾਂ ਮੇਰੀ ਪਟੀਸ਼ਨ ਮਨਜ਼ੂਰ ਕਰੋ ਜਾਂ ਉਹਨੂੰ ਖਾਰਜ ਕਰੋ। ਉਹਦੇ ਉੱਤੇ 3 ਸਾਲਾਂ ਤੋਂ ਕੇਸ ਚੱਲਣ ਡਿਆ ਹੈ, ਹਾਂਜੀ, ਅੱਜ ਤੱਕ ਉਹਦੇ ਬਾਰੇ ਕੋਈ ਫੈਸਲਾ ਕੀ, ਹਾਂਜੀ, ਕੋਈ ਫੈਸਲਾ ਕੀ 2 ਅੱਖਰ ਪਾ ਕੇ ਵੀ ਦੇਸ਼ ਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਨਹੀਂ ਦਿੱਤੇ। ਅਜੇ ਕਿ ਸੁਪਰੀਮ ਕੋਰਟ ਨੇ ਬੜੀ ਸਖਤੀ ਦੇ ਨਾਲ ਜਵਾਬਦੇਹੀ ਵੀ ਕੀਤੀ, ਪਰ ਫਿਰ ਸੁਪਰੀਮ ਕੋਰਟ ਸਾਈਲੈਂਟ ਹੋ ਜਾਂਦਾ ਹੈ। ਕਿਉਂ ਸਾਈਲੈਂਟ ਹੋ ਜਾਂਦਾ? ਜਾਂ ਉਹਨੂੰ ਅਪਰੋਚ ਕਰ ਲਿਆ ਜਾਂਦਾ, ਜਾਂ ਉਹਨੂੰ ਸਮਝਾ ਦਿੱਤਾ ਜਾਂਦਾ, ਜਾਂ ਦੱਸ ਦਿੱਤਾ ਜਾਂਦਾ ਆ 65 ਲੱਖ ਰੁਪਏ ਦੇ ਉੱਤੇ ਖਰਚ ਆ ਚੁੱਕਾ। ਇਸੇ ਤਰ੍ਹਾਂ ਹੀ ਕਈ ਬੰਦੀ ਸਿੰਘ ਆ ਜਿਹਨਾਂ ਦੀ ਥੋੜ੍ਹੀ ਥੋੜ੍ਹੀ ਜਿਸ ਰੂਪ 'ਚ ਵੀ ਜੋ ਮੇਰੇ ਕੋਲ ਨੌਲੇਜ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਾਹੇ ਬਗਾਹੇ ਮਦਦ ਕਰਦੀ, ਕਦੀ ਰੌਲਾ ਪਾਇਆ ਇੱਥੇ? ਤਾਂ ਅੱਜ ਜਿਹੜਾ ਕੋਈ 10,000 ਦੇ ਆਉਂਦਾ ਕਿਸੇ ਨੂੰ, ਉਹ ਐਂ ਵੱਡੀਆਂ ਗੱਲਾਂ ਬਣਾ ਕਰਦਾ। ਅੱਛਾ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਬੜਾ ਜ਼ਰੂਰੀ ਹੈ। ਜਿਵੇਂ ਤੁਸੀਂ ਕਿਹਾ ਕਿ ਸੰਤਾਂ ਨੇ ਤੁਹਾਡੀ ਪਾਣੀ ਵਾਲੀ ਟੈਂਕੀ ਦੇ ਉੱਤੇ ਡਿਊਟੀ ਲਾਈ ਸੀ ਮੋਰਚੇ 'ਤੇ, ਇੱਕ ਇਹ ਸਵਾਲ ਇਸ ਕਰਕੇ ਵੀ ਜ਼ਰੂਰੀ ਹੈ, ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੀ ਗ੍ਰਿਫਤਾਰੀ ਹੋਈ ਸੀ ਜਾਂ ਕੀ ਹੋਇਆ ਸੀ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਨਾਂ ਦੇ ਉੱਤੇ ਇੱਕ ਤਸਵੀਰ ਵਾਇਰਲ ਕੀਤੀ ਜਾਂਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਉੱਥੋਂ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਸੀ। ਮੈਂ ਬੇਨਤੀ ਕਰਾਂ ਜੀ, ਪਹਿਲੀ ਤਾਂ ਗੱਲ ਹੈ ਕਿ ਅੰਦਰੋਂ ਕਿਸੇ ਨੂੰ ਨਿਕਲਣ ਦਾ ਜਦੋਂ ਫੌਜ ਨੇ ਘੇਰਾ ਪਾ ਲਿਆ, ਕਿਸੇ ਨੂੰ ਮੌਕਾ ਨਹੀਂ ਮਿਲਿਆ। ਜਦੋਂ ਫੌਜ ਐਂਟਰ ਹੋ ਗਈ ਅੰਦਰ, ਉਸ ਤੋਂ ਪਹਿਲਾਂ ਜਿਹੜੇ ਨਿਕਲ ਗਏ ਜੀ, ਉਹਨਾਂ 'ਚ ਨਿਕਲੇ ਆ ਆਪਣੇ ਬੱਬਰ, ਆਪਣੇ ਜਿੰਨੇ ਬੱਬਰ ਖਾਲਸਾ ਨਾਲ ਸੰਬੰਧਿਤ ਸਿੰਘ ਸੀਗੇ ਸਾਰੇ ਨਿਕਲੇ। ਇਹ 5 ਤਰੀਕ ਨੂੰ ਦੁਪਹਿਰੇ ਨਿਕਲ ਗਏ, ਦੁਪਹਿਰ ਤੋਂ ਪਹਿਲਾਂ ਨਿਕਲ ਗਏ ਔਰ ਸਾਡੇ ਲਾਗੇ ਸੀਗੇ। ਕਿਉਂ ਨਿਕਲੇ? ਇਹਨਾਂ ਨੂੰ ਪਤਾ ਹੋਊ, ਸਾਨੂੰ ਕਿਹੜਾ ਦੱਸ ਕੇ ਨਿਕਲੇ? ਹਾਂਜੀ, ਇੰਨਾ ਪਤਾ ਲੱਗਾ ਵੀ ਨਿਕਲ ਗਏ ਕਿਸੇ ਸਿੰਘ, ਸਾਡੇ ਸਿੰਘ ਨੇ ਦੱਸਿਆ ਕਿਸੇ ਨੇ, ਸਾਡੇ ਫੈਡਰੇਸ਼ਨ ਨੇ ਦੱਸਿਆ ਵੀ ਬੱਬਰ ਨਿਕਲ ਗਏ ਜੇ। ਹਾਂਜੀ, ਨਿਕਲੇ, ਸਾਰਿਆਂ ਨੂੰ ਪਤਾ ਹੈ। ਅਤੇ ਇਸੇ ਤਰ੍ਹਾਂ ਹੀ ਕਈ ਹੋਰ ਨਿਕਲੇ, ਜਿਨ੍ਹਾਂ 'ਚ ਭਾਈ ਮਥੁਰਾ ਸਿੰਘ ਵੀ ਇੱਕ ਸੀਗਾ, ਉਹ ਵੀ ਅੰਦਰੋਂ ਬਾਹਰ ਨਿਕਲਿਆ ਸੀਗਾ। ਭਾਈ ਗੁਰਜੀਤ ਸਿੰਘ ਚੋਕ ਹਰੀਹਰ, ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਰਿਹਾ, ਸ਼ਹੀਦ ਹੋ ਗਿਆ ਸੀਗਾ, ਉਹ ਵੀ ਅੰਦਰੋਂ ਨਿਕਲਿਆ ਸੀ। ਭਾਈ ਚਰਨਜੀਤ ਸਿੰਘ ਤਲਵੰਡੀ, ਉਹ ਵੀ ਅੰਦਰੋਂ ਨਿਕਲਿਆ ਸੀਗਾ, ਅਸਕੇਪ ਕੀਤੇ ਸੀ ਉਹ। ਇਸੇ ਤਰ੍ਹਾਂ ਹੀ ਅਸੀਂ ਜਦੋਂ 5 ਤਰੀਕ ਨੂੰ ਜਦੋਂ ਬੱਬਰ ਨਿਕਲ ਗਏ ਆ, ਮੇਰੇ ਨਾਲ ਦੇ ਮੁੰਡਿਆਂ ਨੇ ਵੀ ਕਿਹਾ ਕਿ ਉਹ ਨਿਕਲ ਗਏ ਆ, ਆਪਾਂ ਵੀ ਨਿਕਲ ਚਲੀਏ। ਤਾਂ ਸਾਡਾ ਉੱਥੇ ਸੀਗਾ ਕਿ ਜਾਂ ਮਰਾਂਗੇ ਜਾਂ ਮਾਰਾਂਗੇ, ਠੀਕ ਹੈ, ਕੋਈ ਨਹੀਂ ਨਿਕਲੇ। ਔਰ ਭਾਈ ਅਮਰੀਕ ਸਿੰਘ ਹੋਰਾਂ ਦੇ ਭਾਈ ਮਨਜੀਤ ਸਿੰਘ ਸਾਡੇ ਨਾਲ ਸੀਗੇ, ਅਸੀਂ ਇਕੱਠੇ ਸੀਗੇ, ਠੀਕ ਹੈ। ਭਾਈ ਮਨਜੀਤ ਸਿੰਘ ਜਿਉਂਦਾ ਜਾਗਦਾ ਸ਼ਹੀਦ ਪਰਿਵਾਰ 'ਚੋਂ, ਉਹਨਾਂ ਨੂੰ ਇਹ ਵੀ ਪਤਾ ਕਿ ਵਿਰਸਾ ਸਿੰਘ ਵਲਟੋਹਾ ਕਿਹੜੇ ਮੋਰਚੇ 'ਚ ਲੜਿਆ ਸੀਗਾ ਅਤੇ ਕਿਸ ਰੂਪ 'ਚ ਲੜਿਆ ਸੀਗਾ। ਹੋਰ ਵੀ ਬੜੇ ਆ, ਮਨਜੀਤ ਸਿੰਘ ਭੂਮਾ ਵੀ ਹੈਗਾ, ਹਰਮਿੰਦਰ ਗਿੱਲ ਚਾਹੇ ਕਾਂਗਰਸ ਚਲਾ ਗਿਆ, ਉਹ ਵੀ ਮੇਰੇ ਨਾਲ ਸੀਗੇ, ਇਹ ਦੋਨੋਂ ਮੇਰੇ ਨਾਲ ਸੀਗੇ ਮੋਰਚੇ 'ਚ। ਹਾਂਜੀ, ਹੁਣ ਜਿਹੜੀ ਗੱਲ ਆਉਂਦੀ ਆ ਕਿ ਜਿਹੜੀ ਫੋਟੋ ਬਣਾਈ ਜਾਂਦੀ ਹੈ, ਦੁਨੀਆਂ ਦਾ ਕੋਈ ਬੰਦਾ ਸਾਬਤ ਕਰਦੇ ਕਿ ਵਿਰਸਾ ਸਿੰਘ ਵਲਟੋਹਾ ਦੀ ਹੈ? ਮੈਂ ਚੈਲੰਜ ਕਰਦਾ ਹਾਂ ਕਿ ਜੋ ਮੈਨੂੰ ਕੌਮ ਸਜ਼ਾ ਦੇਊਗੀ, ਹਾਂਜੀ, ਜਾਂ ਜਿਹੜਾ ਬੰਦਾ ਸਾਬਤ ਕਰਦੇ, ਜੋ ਉਹ ਕਹੂਗਾ ਮੈਂ ਉਹ ਸਜ਼ਾ ਭੁਗਤੂੰਗਾ। ਹਾਂ, ਹੁਣ ਕਿਸੇ ਨੂੰ ਰੋਕ ਨਹੀਂ ਸਕਦੇ, ਹਾਂਜੀ, ਜਿਹੜਾ ਮਰਜ਼ੀ ਪਾ ਦਿੰਦਾ, ਬਥੇਰੇ ਗੱਲਾਂ ਕੀਤੀਆਂ, ਬੜੇ ਜਵਾਬ ਦਿੱਤੇ ਆ। ਹੁਣ ਹੋਇਆ ਕੀ ਕਿ ਅਸੀਂ ਮਈ ਮਹੀਨੇ ਦੇ ਅਖੀਰ 'ਚ ਅਸੀਂ ਦਿੱਲੀ ਸੀਗੇ ਸਾਰੀ ਟੀਮ, ਜਿਹਨਾਂ 'ਚ ਭਾਈ ਮਥੁਰਾ ਸਿੰਘ ਵੀ ਸੀਗਾ, ਮੈਂ ਵੀ ਸੀਗਾ, ਭਾਈ ਲਾਭ ਸਿੰਘ ਜਿਹੜਾ ਜਨਰਲ ਲਾਭ ਸਿੰਘ ਹੋਇਆ ਉਹ ਵੀ ਸੀਗਾ, ਇੱਕ ਸਾਡੇ ਅੰਦਰ ਸਿੰਘ ਸ਼ਹੀਦ ਹੋ ਗਿਆ ਬਖਸ਼ੀਸ਼ ਸਿੰਘ ਮਾਲੋਵਾਲ ਉਹ ਸੀਗਾ, ਅਮਰਜੀਤ ਸਿੰਘ ਚਾਵਲਾ ਸੀਗਾ, ਗੁਰਿੰਦਰ ਸਿੰਘ ਭੋਲਾ ਸੀਗਾ, ਸਾਡੀ 10 ਜਣਿਆਂ ਦੀ ਟੀਮ ਸੀ। ਅਸੀਂ ਗਏ ਸੀ ਐਲੀਮੀਨੇਟ ਕਰਨਾ ਸੀ ਜਿਹੜਾ ਮੁੱਖ ਮੰਤਰੀ ਰਿਹਾ ਸੀਗਾ ਪੰਜਾਬ ਦਾ, ਦਰਬਾਰਾ ਸਿੰਘ, ਉਹ ਦਿੱਲੀ ਸੀ ਉਹਦੀ ਰਿਹਾਇਸ਼, ਔਰ ਉਹ ਅਸਲਾ ਵਗੈਰਾ ਅਸੀਂ ਲੈ ਕੇ ਗਏ ਸੀਗੇ, ਪੂਰਾ ਵੱਖ ਵੱਖ ਟਿਕਾਣਿਆਂ 'ਤੇ ਅਸੀਂ ਵੰਡ ਕੇ ਰਹਿੰਦੇ ਸੀਗੇ। ਅਸੀਂ ਉੱਥੇ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਫਲਾਣੇ ਥਾਂ 'ਤੇ ਰਹਿੰਦਾ ਆ, ਅਸੀਂ ਉੱਥੋਂ ਜਾ ਕੇ ਪਤਾ ਲਿਆ ਉੱਥੇ ਨਹੀਂ ਸੀ ਰਹਿੰਦਾ। ਅਸੀਂ ਫਿਰ ਉਹਦਾ ਪਤਾ ਲੈਣਾ ਸ਼ੁਰੂ ਕੀਤਾ ਵੀ ਕਿੱਥੇ ਰਹਿੰਦਾ ਹੈ, ਤਾਂ ਲੈਣਾ ਵੀ ਕਿਸ ਤਰੀਕੇ ਨਾਲ ਹੀ ਸੀਗਾ। ਅਜੇ ਉਹਦਾ ਪਤਾ ਲਾਉਂਦੇ ਸੀਗੇ ਕਿ ਸਾਡੇ 'ਚੋਂ 2 ਸਾਡੇ ਸਾਥੀ ਜਿਹੜੇ ਸੀਗੇ, ਇੱਕ ਗੁਰਿੰਦਰ ਸਿੰਘ ਭੋਲਾ ਅਤੇ ਇੱਕ ਦਲਜੀਤ ਸਿੰਘ ਬੋਧੂ ਸੀਗਾ। ਦਲਜੀਤ ਸਿੰਘ ਬੋਧੂ ਫਿਰ ਬਾਅਦ 'ਚ ਭਾਈ ਜਿੰਦੇ ਹੋਰਾਂ ਦੇ ਨਾਲ ਫੜਿਆ ਗਿਆ ਸੀਗਾ। ਇਹ ਦੋਨੋਂ
ਪੰਜਾਬ ਵਾਪਸ ਆਉਂਦੇ ਆ ਕਹਿੰਦੇ ਕਿ ਅਸੀਂ ਦੋ ਦਿਨਾਂ 'ਚ ਆ ਜਾਵਾਂਗੇ, ਦੱਸ ਕੇ ਆਉਂਦੇ ਸਾਨੂੰ। ਇਹ ਜਦੋਂ ਵਾਪਸ ਜਾਣ ਲੱਗਦੇ ਆ ਤਾਂ ਜੰਡਿਆਲੇ ਥਾਣੇ ਉੱਥੇ ਪੁਲਿਸ ਇਹਨਾਂ ਨੂੰ ਫੜ ਲੈਂਦੀ ਹੈ। ਸਾਨੂੰ ਸੰਤਾਂ ਦਾ ਸੁਨੇਹਾ ਚੱਲ ਜਾਂਦਾ ਆ, ਹਰਮਿੰਦਰ ਸਿੰਘ ਸੰਧੂ ਹੋਰਾਂ ਦਾ, ਭਾਈ ਅਮਰੀਕ ਸਿੰਘ ਹੋਰਾਂ ਦਾ, ਸਾਰੇ ਵਾਪਸ ਆ ਜਾਓ। ਅਸੀਂ ਫਿਰ ਸਾਰੇ ਜਿਹੜੇ ਆ, ਮੈਂ ਅਤੇ ਜਨਲਾਭ ਸਿੰਘ, ਅਸੀਂ ਦੋ ਜਣੇ ਇਕੱਠੇ ਪਹਾੜਗੰਜ ਦੇ, ਇਹ ਮੇਰਾ ਖਿਆਲ ਇੱਕ ਹੋਟਲ ਸੀਗਾ, ਹਾਂਜੀ ਆਮ ਛੋਟਾ ਜਿਹਾ, ਉਹਦੇ ਵਿੱਚ ਅਸੀਂ ਰਹਿੰਦੇ ਸੀਗੇ। ਕੋਈ ਕਿਤੇ ਰਹਿੰਦਾ ਸੀ, ਕੋਈ ਕਿਤੇ ਰਹਿੰਦਾ, ਮੈਂ ਹੀ ਦੋਵੇਂ ਇਕੱਠੇ ਸੀਗੇ। ਅਸੀਂ ਵਾਪਸ ਆ ਜਾਂਦੇ ਹਾਂ ਜੀ, ਪਰ ਜਿਹੜਾ ਅਸਲਾ ਹੁੰਦਾ ਸੀ ਉੱਥੇ ਛੱਡ ਆਉਣਾ, ਉਹ ਮੈਨੂੰ ਪਤਾ ਹੁੰਦਾ ਆ, ਅਮਰਜੀਤ ਸਿੰਘ ਚਾਵਲਾ ਨੂੰ ਪਤਾ ਹੁੰਦਾ ਆ, ਮਥੁਰਾ ਸਿੰਘ ਨੂੰ ਪਤਾ ਹੁੰਦਾ, ਅਤੇ ਇੱਕ ਅੱਧੇ ਸਿੰਘ ਨੂੰ ਹੋਰ ਨੂੰ ਪਤਾ ਹੁੰਦਾ, ਬਾਕੀ ਮੈਨੂੰ ਵੀ ਪਤਾ ਹੁੰਦਾ ਵੀ ਕਿੱਥੇ ਰੱਖਿਆ। ਅਸੀਂ ਵਾਪਸ ਆ ਜਾਂਦੇ ਹਾਂ ਅਤੇ ਵਾਪਸੀ 'ਤੇ ਆਣ ਕੇ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਖ਼ਤ ਇੰਟਰੋਗੇਸ਼ਨ ਨਹੀਂ ਹੋਈ, ਕਿਉਂਕਿ ਪੁਲਿਸ ਵੀ ਉਸ ਸਮੇਂ ਜਿਹੜੀ ਪੰਜਾਬ ਪੁਲਿਸ ਸੀ ਖਾਸ ਕਰਕੇ ਉਹ ਕੋਪਰੇਟਿਵ ਕਰਦੀ ਸੀਗੀ, ਉਹਨਾਂ ਦਿਨਾਂ 'ਚ ਆਣ ਕੇ ਕਰਨ ਲੱਗ ਪਈ ਸੀਗੀ, ਔਰ ਖਾਸ ਕਰਕੇ ਸੰਤਾਂ ਦਾ ਦਬਾਅ ਸੀਗਾ। ਅਤੇ ਭੌਂ ਕੇ ਫਿਰ ਦਿੱਲੀ ਜਾਣਾ ਇਸੇ ਮਿਸ਼ਨ 'ਤੇ, ਉਹਦੇ ਵਿੱਚ ਜਿਹੜੇ ਉਹਨਾਂ ਦੀ ਥਾਂ 'ਤੇ, ਦੋਵਾਂ ਦੀ ਥਾਂ 'ਤੇ ਇੱਕ ਸੰਤਾਂ ਦਾ ਭਤੀਜਾ ਸਵਰਨ ਸਿੰਘ, ਇੱਕ ਜਣਾ ਹੋਰ ਐਡੀਸ਼ਨ ਕੀਤਾ ਗਿਆ, ਉਹ ਪਤਾ ਨਹੀਂ ਮੈਨੂੰ ਯਾਦ ਨਹੀਂ ਹੁਣ, 1 ਤਰੀਕ ਨੂੰ ਦੁਪਹਿਰ ਵਾਲੀ ਰੇਲ 'ਤੇ ਜਾਣਾ। 1 ਤਰੀਕ ਨੂੰ ਗੋਲੀ ਚੱਲ ਗਈ, ਗੋਲੀ ਚੱਲ ਗਈ, ਔਰ ਉਹੀ ਅਸਲਾ ਬਾਅਦ 'ਚ ਜਦੋਂ ਮਥੁਰਾ ਸਿੰਘ ਸਕੇਪ ਕਰ ਜਾਂਦਾ ਅਤੇ ਜਾ ਕੇ ਉੱਥੋਂ ਚੱਕਦਾ ਹੈ, ਉਸੇ ਅਸਲੇ 'ਚ ਇੱਕ ਹਰਮਿੰਦਰ ਸਿੰਘ ਸੰਧੂ ਦਾ 22.30 ਦਾ ਪਿਸਟਲ ਸੀਗਾ, ਜਿਹਦੇ ਨਾਲ ਲਲਿਤ ਮਾਕਣ ਮਰਦਾ ਹੈ, ਜਿਹਦੇ ਨਾਲ ਅਰਜਨ ਦਾਸ ਮਰਦਾ ਹੈ, ਜਿਹਦੇ ਨਾਲ ਵੈਦਿਆ ਮਰਦਾ ਹੈ, ਉਹੀ ਪਿਸਟਲ। ਹਾਂਜੀ, ਕਿਉਂਕਿ ਉਹ ਪਿਸਟਲ ਜਿਹੜਾ ਮੇਰੇ 'ਤੇ ਕੇਸ ਚੱਲਿਆ ਸੀ CBI ਦਾ, ਮਣਚੰਦਾ ਮਰਡਰ ਕੇਸ ਦਾ ਜੀ, ਦਿੱਲੀ 'ਚ ਹਰਬੰਸ ਮਣਚੰਦਾ ਸੀਗਾ, ਉਹਦਾ ਮਰਡਰ ਕੇਸ ਮੇਰੇ 'ਤੇ ਚੱਲਿਆ ਸੀਗਾ, ਉਸ ਕੇਸ 'ਚ ਵੀ ਉਹ ਯੂਜ਼ ਹੋਇਆ ਸੀਗਾ। ਅਤੇ ਜਦੋਂ ਭਾਈ ਜਿੰਦੇ ਹੋਰਾਂ ਵਾਲੇ ਵੈਦਿਆ ਕੇਸ 'ਚੋਂ ਫੜਿਆ ਗਿਆ, ਉਹਨੂੰ ਮੇਰੇ ਵਾਲੇ ਕੇਸ 'ਚ ਵੀ ਪੇਸ਼ ਕੀਤਾ ਗਿਆ, ਉਹਦਾ ਕੰਪੈਰੀਜ਼ਨ ਰਿਪੋਰਟ ਲਾਈ ਗਈ ਕਿ ਇਹੀ ਜਿਹੜਾ ਪਿਸਟਲ ਆ ਜੀ, ਇਹ ਮਣਚੰਦੇ 'ਚ ਵਰਤਿਆ ਸੀ, ਇਹੀ ਵੈਦਿਆ ਵਾਲੇ 'ਚ ਵਰਤਿਆ ਸੀਗੇ, ਉਹੀ ਪਿਸਟਲ ਸੀਗਾ ਜਿਹੜਾ ਅਸੀਂ ਉੱਥੇ ਬਾਕੀ ਅਸਲੇ ਦੇ ਨਾਲ ਅਸੀਂ ਕਿਤੇ ਛੱਡ ਕੇ ਆਏ ਸੀਗੇ। ਇਹ ਹੁਣ ਰਹਿ ਗਈ ਗੱਲ ਜਿਹੜੀ ਇੱਥੇ ਦਰਬਾਰ ਸਾਹਿਬ ਅੰਦਰੋਂ ਫੜੇ ਜਾਣ ਵਾਲੀ ਗੱਲ, 1 ਤਰੀਕ ਨੂੰ ਗੋਲੀ ਚੱਲ ਜਾਂਦੀ ਹੈ, ਸਾਡਾ ਜਿਹੜਾ ਦਿੱਲੀ ਵਾਲਾ ਸਾਰਾ ਪ੍ਰੋਗਰਾਮ ਆ ਉਹ ਕੈਂਸਲ ਹੋ ਜਾਂਦਾ, ਸਾਰੇ ਤਿਆਰੀ 'ਚ ਲੱਗ ਜਾਂਦੇ ਆ ਕਿ ਹੁਣ ਲੜਾਈ ਲੜਨੀ ਪੈਣੀ, ਕਿਉਂਕਿ ਸ਼ਾਮਾਂ ਤੱਕ ਇਹ ਵੀ ਪਤਾ ਲੱਗ ਗਿਆ ਸੀਗਾ ਕਿ ਫੌਜ ਦੇ ਹਵਾਲੇ ਕਰ ਦਿੱਤਾ ਹੈ। ਮੋਰਚਾਬੰਦੀ ਜਿੰਨੀ ਕੁ ਹੈਗੀ ਸੀ ਫਿਰ ਦੂਹੋ ਦੂਹੀ ਫਿਰ ਮੋਰਚਾਬੰਦੀ ਹੋਰ ਵੀ ਕੀਤੀ, ਜਿਹਦੇ 'ਚ ਮੈਂ ਮਹਿਸੂਸ ਕੀਤਾ ਕਿ ਜਿਹੜੀ ਪਾਣੀ ਵਾਲੀ ਟੈਂਕੀ ਬਹੁਤ ਉਚਾਈ 'ਤੇ ਆ, ਇਹਦੇ 'ਤੇ ਮੋਰਚਾ ਹੋਣਾ ਚਾਹੀਦਾ। ਮੈਂ ਆਪਦੇ ਸਾਥੀਆਂ ਨਾਲ ਵੀ, ਭਾਈ ਹਰਮਿੰਦਰ ਸਿੰਘ ਸੰਧੂ ਹੋਰਾਂ ਨਾਲ, ਮਹਿਤੇ ਹੋਰਾਂ ਨਾਲ, ਬੇਤਾ ਸਾਹਿਬ ਹੋਰੀ ਜਾਂ ਭਾਈ ਅਮਰੀਕ ਸਿੰਘ ਹੋਰਾਂ ਨਾਲ ਵੀ ਗੱਲ ਕੀਤੀ, ਅਤੇ ਮੈਂ ਸੰਤਾਂ ਨਾਲ ਵੀ ਗੱਲ ਕੀਤੀ, ਅਤੇ ਉੱਥੇ ਹੀ ਜਨਰਲ ਸ਼ਬੇਕ ਸਿੰਘ ਹੋਰੀ ਸੀ, ਅਤੇ ਸੰਤ ਕਹਿਣ ਲੱਗੇ ਜਨਰਲ ਸਾਹਿਬ ਤੁਸੀਂ ਇੱਕ ਨਾ ਉਹ ਮੋਰਚਾ ਜ਼ਰੂਰ ਦੇਖ ਕੇ ਆਓ, ਇਹਨਾਂ ਨੂੰ ਸਮਝਾ ਕੇ ਆਓ। ਅਤੇ ਜਨਰਲ ਸ਼ਬੇਕ ਸਿੰਘ ਹੋਰੀ ਮੇਰੇ ਨਾਲ ਚੱਲ ਪਏ, ਉਹਨਾਂ ਨੇ ਜਨਰਲ ਸਾਹਿਬ ਨੇ ਮੈਨੂੰ ਇਹ ਵੀ ਕਿਹਾ, ਬਲਟੋਆ ਕਿਹੜਾ ਪੰਗਾ ਪਾਤਾ ਜੀ, ਮੈਂ ਬੁੱਢਾ ਬੰਦਾ ਅਤੇ ਕਿਹੜਾ ਐਡੀ ਵੱਡੀ ਉੱਚੀ ਟੈਂਕੀ ਮੈਂ ਕਿੱਥੋਂ ਚੜ੍ਹ ਲੂੰਗਾ ਜੀ। ਉਹਨਾਂ ਦੇ ਬੈਕ ਏਚ ਦੀ ਪ੍ਰੋਬਲਮ ਸੀਗੀ ਜਨਰਲ ਸਾਹਿਬ ਦੇ, ਪਰ ਉਹ ਕਹਿੰਦੇ ਹੁਣ ਸੰਤਾਂ ਦਾ ਹੁਕਮ ਆ ਫਿਰ ਚੜ੍ਹਾਂਗੇ, ਉਹ 1-2 ਸਾਹ ਲੈ ਲੂ ਕੇ ਟੈਂਕੀ 'ਤੇ ਚੜ੍ਹ ਗਏ। ਪਰ ਟੈਂਕੀ 'ਤੇ ਵੇਖ ਪਾ ਕੇ ਉਹਨਾਂ ਨੇ ਮੈਨੂੰ ਕਹਿੰਦੇ ਬਲਟੋਆ ਇਹ ਤੁਹਾਡਾ ਮੋਰਚਾ ਕਾਮਯਾਬ ਨਹੀਂ ਗਿਆ, ਇੱਥੋਂ ਨਹੀਂ ਤੁਹਾਡਾ ਕੰਮ ਚੱਲਣਾ, ਇਹ ਤਾਂ ਬਿਲਕੁਲ ਗਲਤ ਹੈ। ਅਸੀਂ ਕਿਹਾ ਜਨਰਲ ਸਾਹਿਬ ਏਡੀ ਉਚਾਈ 'ਤੇ ਆ, ਉਹਦੇ ਉਚਾਈ ਦੀ ਗੱਲ ਨਹੀਂ ਗੀ, ਇਹਦੀ ਜਿਹੜੀ ਢਲਾਣ ਆ ਪਿਛਲੇ ਪਾਸੇ ਉਚਾਈ ਆ ਅਤੇ ਅਗਲੇ ਬੰਨੇ ਨੂੰ ਨਿਵਾਣ ਹੈ, ਲੱਤਾਂ ਤੁਹਾਡੀਆਂ ਤਾਂਹ ਨੂੰ ਹੋਣੀਆਂ, ਸਿਰ ਤੁਹਾਡਾ ਠਾਹ ਨੂੰ ਹੋਣਾ, ਇਹ ਇੱਥੋਂ ਫਾਇਰ ਨਹੀਂ ਹੋ ਸਕਦਾ, ਏਮ ਫਾਇਰ ਨਹੀਂ ਹੋ ਸਕਦਾ। ਹੋਣਾ ਕੀ ਚਾਹੀਦਾ ਕਿ ਤੁਹਾਡਾ ਸਿਰ ਵਾਲਾ ਪਾਸਾ ਥੋੜ੍ਹਾ ਬਹੁਤਾ ਜਿਹੜਾ ਆ, ਜਿਹੜੀ ਲੱਤਾਂ ਪਛਾਣ ਨੂੰ ਨੀਵੀਆਂ ਚਾਹੀਦੀਆਂ, ਅਤੇ ਜਿਹੜਾ ਸਿਰ ਹੈ ਘੱਟੋ ਘੱਟ ਜਿਹੜਾ ਉਹਦੇ ਬਰਾਬਰ ਦੇ 'ਤੇ ਚਾਹੀਦਾ ਹੀ ਹੈ, ਜੇ ਉੱਚਾ ਨਹੀਂ। ਹਾਂਜੀ, ਅਸੀਂ ਫਿਰ ਉਹਨਾਂ ਨੇ ਜਿਸ ਤਰ੍ਹਾਂ ਗਾਈਡ ਕੀਤਾ ਅਸੀਂ ਉਸੇ ਤਰੀਕੇ ਨਾਲ ਕੀਤਾ। ਚਰਨਜੀਤ ਸਿੰਘ ਤਲਵੰਡੀ ਮੇਰੇ ਨਾਲ ਸੀ ਉਸ ਸਮੇਂ, ਉਸ ਪਾਸੇ ਸਾਡੇ ਵਾਲੇ ਪਾਸੇ ਸੀਗੇ ਸੰਤਾਂ ਨੇ, ਕਿਉਂਕਿ ਜਿਹੜੀ ਸਾਡੀ ਡਿਊਟੀ ਸੀਗੀ ਜੀ, ਹਾਂਜੀ, ਫੈਡਰੇਸ਼ਨ ਦੇ ਜਿਹੜੇ ਫੈਡਰੇਸ਼ਨ ਵਾਲੇ ਸੀਗੇ ਉਹਨਾਂ ਦੀ ਕਈ ਥਾਈਂ ਡਿਊਟੀ ਸੀਗੀ,
कुछ अकाल तख्त साहब से सीगे, कुछ सिंधी होटल सीगा उत्थे सी, कुछ सिंको वाले मोर्चे ते सीगे, कुछ असीं इधर सी काल रेस्ट हाउस वाले पासे, कुछ पानी वाली टैंकी, तो ये साडे जिहड़े मोर्चे फैडरेशन वाले कोल सी। हुण भाई अमरीक सिंह खुद फैडरेशन के प्रधान सीगे, तो उत्थे की हुंदा आ कि जनरल साहब जिस तरह गाइड करते हैं, फिर असी लाके दूओ दूओ असी रस्से रुसे लिया के असी तख्ते जिहड़े उत्थे स्टोर दे विच पए सीगे कारखाने च वह लियांदे उत्ते चढ़ाए, फिर बोरियां बारियां मिट्टी दियां भर के चाढ़ के असीं आपदा सैट कर लिया। जनरल साहब नूं असीं दसता जी आ इस तरह का बना दो, कहिंदे चलो ठीक है, असीं उत्थे आपदा पहरा ला लिया। 2 तरीक नूं असला वंडिया गया, फिर 3 तरीक नूं वंडिया गया, 3 तरीक तक मीटिंगां चलदियां रही, 3 तरीक नूं असीं वी आखरी उत्थे मिल के आउणे आ संतां, भावें ये आस नहीं सी भी अज्ज रात नूं गोली चल जाणी है, तो इन्हों मिल के असी पहले भी रूटीन च रोजाना रात को मिलते ही मिलते संतान, उस दिन भी असी मिल के आने चढ़ती कला संतान ने कहा भी जिन्ना असला सानू देता असी ले आंदा, ना असी महसूस किया भी ये थोड़ा आया, तो ना उन्होंने महसूस किया भी ज्यादा की भी लोड़ पै सकती कितों तक लोड़ पै सकती। वो की होया कि 4 तरीक लड़ाई चल गई, 5 आ गया, 5 नूं सवेरे सवेरे संतां दा फोन आउंदा इंटरकॉम ते, साढ़े कोल इंटरकॉम सीगा, इंटरकॉम ते फोन आउंदा आ, ते इंटरकॉम असी जिथे चलदा सी फैडरेशन दे दफ्तर सीगा, दफ्तर सीगा जिथे अजकल गुरु अर्जन देव निवास आ इत्थे हुंदा सीगा, उह असी पिछले पासे गुरु रामदास सरां दे किसे कमरे च लै गए तार पा के, उत्थे फिर संतां दा फोन आउंदा आ, भाई अमरजीत सिंह चावला फोन चकदे आ, वो फिर संत कहिंदे आ कि फलाना कित्थे फलाना कित्थे जिस तरह वैसे पुछगिछ, हाँ जी, वो फिर वारी वारी सद के गल करते, मैनू भी सद के मोर्चे चो संत गल करते, तो वो संत मैनू आम करके ना बहुत घट लेंदे सी, लंबू कहिंदे सी, मेरा शरीर बहुत पतला सी, आ फोटो मेरा ख्याल तुसीं देखदे होणे आ संतां दे नाल, हाँ जी, तो बड़ा पतला शरीर सी, तो लंबू कहिंदे सी, तो संतां ने भी जिमें लंबू किमें चढ़ती कला च रहना घबरा नहीं, और आखिरी शब्द सीगे संतां जिहड़े मेरे नाल सांझे होए, लंबू तू तो गुरबाणी नूं जाणदा आ, जाम गुरु है वल लख बाहे क्या कीजे, हाँ जी, घबरा नहीं चढ़ती कला च रहना, चलो गलबात होगी। उस तो बाद असीं महसूस करते हैं कि लड़ाई ज़्यादा हैगी अकाल तख्त साहब वाले पासे, हरमिंदर सिंह संधू चिट्ठी लिखते हैं फैडरेशन वाले मुंडिया नूं भेजदे आ अकाल तख्त ते, गोली बड़ी वर रही सी पर बेचारे गोली दे विच जांदे आ कि संतां नूं आ चिट्ठी लै जाओ, तो संतां तों हुक्म लैके आओ कि सानूं आगे सानूं हुक्म मतलब सानूं दसण सानूं आग्या देण असीं वी अकाल तख्त साहब ते आ जाईए, उत्थे चिट्ठी जांदी है संत पढ़दे आ, पर भाई अमरीक सिंह चिट्ठी का जवाब संतां दे बिहाफ ते लिख के भेजदे आ भी जिथे ताड़ी ड्यूटी है तुसीं उत्थे रहना, किसी ने इधर नहीं आना, उस सिंह चिट्ठी लैके आ जाते। उस तो बाद की हुंदा है कि क्योंकि असीं असले वाले पासे देखे ही नहीं, जिन्ना के लियाए हाँ ये तो फतेह होने वाला काम है जी, अच्छा वो फतेह के किनारे ते सीगे, फिर असीं मुंडिया नूं घल्लदे हां कि जाके यार उत्थों गोली गट्टा लैके आओ, अपने कोल तो है ही कख नहीं गया, ये तो डांगा रह गई हुण थोड़ा रह गया सीगा, वो बेचारे जाते पर वापस नहीं मुड़ते, कदे राह शहीद हो गए होणगे, हाँ जी, वो मुड़ते नहीं। तो फिर की हुंदा है कि रात को आर्मी एंटर हो जाती है, एंटर हो जाती है, तो वो जिस पास एंटर होंदी है उस पास जिहड़ी संगत सी जिहड़े यात्रू सीगे उन्हां नूं अगे ला लैंदी है, उन्हां दी शैल्टर लैके अगे वधदे आ, जद तुम यात्रु हो तो गोली जे जे मान लो तेरे को है, पहले तो गल साढ़े को उदू तक है ही कख नहीं सी, जे हुंदा भी तो चलाउंदे भी तो यात्रुओं पर चलती, ठीक है, क्योंकि अकाल तख्त साहब वाले पासे यात्रु है नहीं सी, उत्थे सीधी लड़ाई सी, इत्थे यात्रु सी सरां दे विच सारे ज़्यादातर, जिन्हां दा नुकसान भी होया जदों एंटर होए, फिर बाकी यात्रु उन्होंने अगे ला के सारे कले कले कमरे की चैकिंग की, जिहदे च ज़्यादातर बीबियां सीगियां, वो जिहड़ी आ उहदे करके जिहड़े आ फैडरेशन वाले जिन्हें भी सके समेत भाई मनजीत सिंह दे उत्थों गिरफ़्तार हो, उन्हां च गिरफ़्तार मैं होया, सानू कैंपां च खड़िया गया, बाकियां दे नाल खड़िया गया,
ਉੱਥੇ ਸਾਡੀ ਜਿਹੜੀ ਸ਼ਨਾਖਤ ਕਰਕੇ ਸਭ ਤੋਂ ਪਹਿਲੀਆਂ 'ਚ ਜਿਨ੍ਹਾਂ ਨੂੰ ਸੀ ਬੀ ਆਈ ਦੇ ਹਵਾਲੇ ਕੀਤਾ ਗਿਆ, ਏਜੰਸੀਆਂ ਦੇ ਹਵਾਲੇ ਕੀਤਾ ਗਿਆ, ਮਿਲਟਰੀ ਏਜੰਸੀਆਂ ਦੇ ਹਵਾਲੇ ਕੀਤਾ ਗਿਆ, ਜਿਹੜੇ ਦਸ ਸਿੰਘ ਸੀਗੇ ਉਹਨਾਂ 'ਚ ਵਿਰਸਾ ਸਿੰਘ ਬਿਲਟੂ ਹਵ ਸੀਗਾ। 17 ਜੂਨ ਨੂੰ ਹੀ ਸਾਨੂੰ ਜਿਹੜਾ ਆ ਹਵਾਲੇ ਕਰ ਦਿੱਤਾ ਸੀਗਾ ਔਰ 7-8 ਜੂਨ ਦੇ ਲਾਗੇ ਸਾਡੀ ਸ਼ਨਾਖਤ ਕਰਕੇ ਸਾਨੂੰ ਵੱਖਰੇ ਕਮਰੇ 'ਚ ਬੰਦ ਕਰਤਾ ਸੀਗਾ। ਉਦੋਂ ਬਾਅਦ ਫਿਰ ਸਾਡੀ ਲਗਭਗ ਮਹੀਨਿਆਂ ਬੱਧੀ ਜਿਹੜੀ ਇੰਟੈਰੋਗੇਸ਼ਨ ਚੱਲੀ, ਜਿਹ 'ਚ ਸੀ ਬੀ ਆਈ, ਆਈ ਬੀ, ਰੋ, ਮਿਲਟਰੀ ਇੰਟੈਲੀਜੈਂਸ, ਦੇਸ਼ ਦੀਆਂ ਜਿੰਨੀਆਂ ਏਜੰਸੀਆਂ ਸੀਗੀਆਂ ਉਹਨਾਂ ਨੇ ਹਰ ਤਰੀਕੇ ਨਾਲ ਆਪਦੀ ਇੰਟੈਰੋਗੇਸ਼ਨ ਕੀਤੀ ਲੰਬਾ ਸਮਾਂ। ਔਰ ਸਾਨੂੰ ਰੱਖਿਆ ਇਸ ਤਰੀਕੇ ਨਾਲ ਸੀਗਾ ਕਿ ਕਿਸੇ ਨੂੰ ਇਹ ਨਹੀਂ ਸੀ ਸ਼ੋਅ ਕਰਦੇ ਕਿ ਤੇਰਾ ਸਾਥੀ ਕੋਈ ਹੋਰ ਵੀ ਇੱਥੇ ਹੈਗਾ, ਇਕੱਲੇ ਇਕੱਲੇ। ਔਰ ਇੱਥੋਂ ਤੱਕ ਕਿ ਮੈਨੂੰ ਹਿੰਦੁਸਤਾਨ ਦੀ ਜੇਲ੍ਹ ਦੇ ਵਿੱਚ ਹੁੰਦਿਆਂ ਹੋਇਆਂ ਮੈਨੂੰ ਇੰਦਰਾ ਗਾਂਧੀ ਦੇ ਕਤਲ ਦਾ 1.25 ਮਹੀਨੇ ਬਾਅਦ ਪਤਾ ਲੱਗਾ ਸੀ। 1.25 ਮਹੀਨੇ ਬਾਅਦ ਉਹ ਵੀ ਮੈਨੂੰ ਇਸ ਕਰਕੇ ਪਤਾ ਲੱਗਾ ਕਿ ਜੇਲ੍ਹ ਤੋਂ ਬਾਹਰੋਂ ਆਵਾਜ਼ਾਂ ਆਉਂਦੀਆਂ ਸੀਗੀਆਂ ਵੋਟਾਂ ਦੀਆਂ, ਅਤੇ ਨਾਲ ਨਾਰਾ ਵੱਜਦਾ ਸੀਗਾ ਕਿ ਜਬ ਤੱਕ ਸੂਰਜ ਚਾਂਦ ਰਹੇਗਾ ਇੰਦਰਾ ਮਾਂ ਤੇਰਾ ਨਾਮ ਰਹੇਗਾ। ਅਤੇ ਮੇਰੇ ਦਿਮਾਗ 'ਚ ਆਈ ਵੀ ਇਹ ਨਾਰਾ ਜਿਹੜਾ ਆ ਇਹ ਤਾਂ ਮਰਨ ਤੋਂ ਬਾਅਦ ਲੱਗਦਾ। ਮੈਂ ਤਾਂ ਚਿੱਤੀ ਜੀ 'ਚ ਇੱਕ ਦੋ ਦਿਨ ਮੈਂ ਸੋਚਦਾ ਰਿਹਾ। ਇੱਕ ਉੱਥੇ ਰਾਜਪੂਤ ਸੀ ਮੁੰਡਾ, ਮੈਨੂੰ ਅੱਜ ਵੀ ਉਹਦਾ ਨਾਂ ਚੇਤੇ ਆ, ਨੇਤ ਸਿੰਘ। ਉਹ ਸਾਡੇ ਉੱਤੇ ਡਿਊਟੀ 'ਤੇ ਵਾਹਵਾ ਆਉਂਦਾ ਹੁੰਦਾ ਸੀਗਾ, ਭਾਵੇਂ ਕਿ ਉਦੋਂ ਅਜੇ ਬੜੀ ਕੜੱਤਣ ਸੀ ਦੋਨਾਂ ਫਿਰਕਿਆਂ 'ਚ, ਪਰ ਜਦੋਂ ਤੁਸੀਂ ਲਗਾਤਾਰ ਕਿਤੇ ਡਿਊਟੀ ਦਿਓ ਨਾ ਤਾਂ ਤੁਹਾਡਾ ਵਧੋ ਵਧੀ ਜਿਹੜਾ ਝੁਕਾਅ ਹੋ ਜਾਂਦਾ। ਉਹ ਪਹਿਲਾਂ ਸਾਡੇ ਤੋਂ ਬੜੇ ਝੱਕਦੇ ਹੁੰਦੇ ਸੀ, ਡਰਦੇ ਹੁੰਦੇ ਸੀ, ਦੂਰ ਰਹਿੰਦੇ ਸੀ, ਅੱਖਾਂ ਨਾਰੀਆਂ ਨਾਲ ਵਹਿੰਦੇ ਸੀ, ਹੌਲੀ ਹੌਲੀ ਉਹ ਕਰਨ ਲੱਗ ਪਏ। ਮੈਂ ਉਹਨੂੰ ਪੁੱਛਿਆ, ਉਹ ਅਜੇ ਕਿ ਉਦੋਂ ਮੈਨੂੰ ਉਹਦੇ ਨਾਂ ਦਾ ਵੀ ਨਹੀਂ ਸੀ ਪਤਾ, ਨਾਂ ਦਾ ਤਾਂ ਬਾਅਦ 'ਚ ਪਤਾ ਲੱਗਾ ਜਦੋਂ ਅਸੀਂ ਆਮ, ਕਿਉਂਕਿ ਲੰਬਾ ਸਮਾਂ ਹੀ ਰਹੇ, 5 ਸਾਲ ਉੱਥੇ ਰਹੇ ਹਾਂ ਜੋਧਪੁਰ ਜੇਲ੍ਹ 'ਚ। ਮੈਨੂੰ ਕਿਹਾ ਵੀ ਭਾਈ ਸਾਹਿਬ ਕਿਆ ਹੈ ਵੀ ਚੁਣਾਵ ਆ ਗਏ, ਹਿੰਦੀ 'ਚ ਮੈਂ ਪੁੱਛਿਆ। ਹਾਂ ਕਹਿੰਦਾ ਵੋ ਤੂੰ ਆਉਣਾ ਹੀ ਥੇ। ਮੈਂ ਕਿਹਾ ਕਿਉਂ, ਤੂੰ ਆਉਣਾ ਹੀ ਥੇ ਨਾ, ਇੰਦਰਾ ਜੀ ਕਾ ਕਤਲ ਜੋ ਹੋ ਗਿਆ, ਆਪਕੇ ਸਰਦਾਰੋਂ ਨੇ ਤਾਂ ਮਾਰੀ ਹੈ। ਲੈ ਫਿਰ ਉਸ ਗੱਲ ਨੂੰ ਉਹਨੇ ਤਾਂ ਉਹ ਗੱਲ ਕਹਿ ਦੀ, ਪਰ ਜਿਹੜੀ ਫਿਰ ਖੁਸ਼ੀ ਆਈ, ਹਾਂਜੀ ਮੈਂ ਪੰਜਾਬ ਦੀ ਵਿਧਾਨ ਸਭਾ ਚ ਕਿਹਾ ਸੀਗਾ ਇਸ ਗੱਲ। ਮੈਂ ਕਿਹਾ ਕਿ ਕਿਸੇ ਬੰਦੇ ਨੂੰ ਪੁੱਛ ਲਓ ਕਿ ਤੇਰੀ ਜ਼ਿੰਦਗੀ ਦੀ ਖੁਸ਼ੀ ਸਭ ਤੋਂ ਵੱਡੀ ਕਿਹੜੀ ਹੈ। ਕੋਈ ਬੰਦਾ ਕੋਈ ਦੱਸਦਾ, ਕੋਈ ਦੱਸਦਾ, ਕੋਈ ਦੱਸਦਾ। ਮੈਂ ਕਿਹਾ ਮੈਨੂੰ ਰੱਬ ਨੇ ਸਭ ਕੁਛ ਦਿੱਤਾ ਹੈ, ਸਭ ਕੁਛ। ਸਭ ਤੋਂ ਵੱਡੀ ਗੱਲ ਕਿ ਮੈਨੂੰ ਪੰਜਾਬ ਦੇ 117 'ਚ ਬਾਇਆ ਆ ਪੰਜਾਬ ਦੀ ਵਿਧਾਨ ਸਭਾ 'ਚ, ਇਸ ਪੱਖੋਂ ਵੀ ਤਸੱਲੀ ਹੈ। ਪਰ ਮੇਰੇ ਵਾਸਤੇ ਜੇ ਮੈਨੂੰ ਕੋਈ ਪੁੱਛੇ ਕਿ ਵਿਰਸਾ ਸਿੰਘ ਤੇਰੇ ਵਾਸਤੇ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਕਿਹੜੀ, ਮੈਂ ਜਦੋਂ ਮੈਨੂੰ ਇੰਦਰਾ ਗਾਂਧੀ ਦੇ ਕਤਲ ਦਾ ਪਤਾ ਲੱਗਾ ਸੀ, ਇਹ ਵਿਧਾਨ ਸਭਾ ਦੇ ਰਿਕਾਰਡ 'ਤੇ ਸੀ। ਅਸੀਂ ਤਾਂ ਉਹ ਲੋਕ ਹੈ ਇੱਥੇ ਤਾਂ ਜਕਾਰਾ ਛੱਡਣ ਵਾਲੇ ਨੇ, ਜਿਹੜੇ ਕਹਿੰਦੇ ਬੋਲੇ ਸੋਨੇ ਹਾਲ ਸਤਿ ਸ਼੍ਰੀ ਅਕਾਲ, ਉਹ ਜਕਾਰਾ ਛੱਡਣ ਨੂੰ ਕੁਰਬਾਨੀ ਸਮਝੀ ਜਾਂਦੇ ਆ। ਅੱਜ ਜਿਹੜਾ ਇੱਥੇ ਮੀਡੀਆ 'ਚ ਆਣ ਕੇ ਨਾ ਚਾਰ ਸ਼ਬਦ ਕਹਿ ਕੇ ਕਿ ਮੈਂ ਬੜਾ ਲਾਈਵ ਹੁੰਦਾ ਜੀ, ਲਾਈਵ ਹੋ ਕੇ ਮੈਂ ਆਹ ਗੱਲ ਕਹਿਤੀ ਜੀ, ਹਾਂਜੀ ਇਹਨੂੰ ਕੁਰਬਾਨੀ ਸਮਝ ਜਾਂਦੇ ਆ। ਕੁਰਬਾਨੀਆਂ ਉਹਨਾਂ ਨੂੰ ਪੁੱਛਿਆ ਜੀ ਜਿਨ੍ਹਾਂ ਦੇ ਪਰਿਵਾਰਾਂ ਦੇ ਸ਼ਹੀਦ ਹੋਏ ਆ, ਹਾਂਜੀ ਅਤੇ ਜਾਂ ਉਹਨਾਂ ਨੂੰ ਪੁੱਛਿਆ ਜੀ ਜਿਹੜੇ ਰੂੰ ਵਾਂਗ ਪਿੰਜੇ ਗਏ, ਹਾਂਜੀ ਅਤੇ ਜਾਂ ਉਹਨਾਂ ਨੂੰ ਪੁੱਛਿਆ ਜੀ ਜਿਹਨਾਂ ਤਸੀਹਾ ਕੇਂਦਰ ਵੇਖੇ ਆ। ਇੱਥੇ ਬੀ ਐਨ ਮਾਡਰਨ ਸੀਗਾ, ਅਜੇ ਕਿ ਅਸੀਂ 84 'ਚ ਤਾਂ ਜੋ ਝੱਲਿਆ ਹੀ ਝੱਲਿਆ ਇੰਟਰੋਗੇਸ਼ਨਾਂ ਜੀ, ਉਸ ਤੋਂ ਬਾਅਦ ਵੀ ਇੰਟਰੋਗੇਸ਼ਨਾਂ 'ਚ ਰਹੇ ਹਾਂ। ਜਦੋਂ 8 ਸਾਲਾਂ ਬਾਅਦ ਰਿਹਾ ਹੋਏ ਹਾਂ, ਉਸ ਤੋਂ ਬਾਅਦ ਵੀ ਫੜ ਕੇ ਲੈ ਕੇ ਜਾਂਦੇ ਰਹੇ ਆ। ਉਸ ਤੋਂ ਬਾਅਦ ਵੀ ਮੇਰੇ 'ਤੇ NSA ਲੱਗੀ ਹੈ 2 ਸਾਲ ਦੀ। ਉਸ ਤੋਂ ਬਾਅਦ ਸਮੇਂ ਸਮੇਂ 'ਤੇ ਫੜ ਕੇ ਤਸੀਹਾ ਕੇਂਦਰਾਂ ਜਾਂਦੇ ਰਹੇ ਹਾਂ, ਉੱਥੇ ਸਾਹਮਣੇ ਵੇਖਦੇ ਰਹੇ ਸਾਡੀਆਂ ਧੀਆਂ ਭੈਣਾਂ ਦਾ ਕੀ ਹੁੰਦਾ ਰਿਹਾ। ਉਹ ਨਗਾ ਚਿੱਟਾ ਹੁੰਦਾ ਸੀਗਾ, ਅੱਜ ਕਿਹਨੂੰ ਚਿੱਤਾ ਹੈ? ਅੱਜ ਤਾਂ ਇਹੀ ਸਮਝਦੇ ਆ ਕਿ ਮੈਂ ਚੜ੍ਹ ਕੇ ਜਿਹੜੀਆਂ ਬਾਦਲਾਂ ਨੂੰ ਇੰਨੀਆਂ ਗਾਲਾਂ ਕੱਢਤੀਆਂ, ਇਹ ਬੜੀ ਵੱਡੀ ਕੁਰਬਾਨੀ ਹੈ। ਬਾਦਲਾਂ ਨੂੰ ਗਾਲਾਂ ਦੇਣੀਆਂ ਕੁਰਬਾਨੀ ਨਹੀਂ ਗੀ, ਕਦੀ ਬਾਦਲਾਂ ਦਾ ਵੇਖਿਆ ਨਹੀਂ? ਕਦੀ ਸੋਚ ਸਕਦੇ ਸੀ ਕਿ ਬਾਬੇ ਜਰਨੈਲ ਸਿੰਘ ਹੋਰਾਂ ਦੀ ਯਾਦਗਾਰ ਬਣੂਗੀ? ਹਿੰਦੁਸਤਾਨ ਦੀ ਸਰਕਾਰ ਦੇ ਹੁੰਦਿਆਂ ਬਾਬੇ ਜਰਨੈਲ ਸਿੰਘ ਦੀ ਸ਼ਹੀਦੀ ਯਾਦਗਾਰ ਬਣੂਗੀ, ਇਹ ਅਸੰਭਵ ਸੀਗੀ। ਔਰ ਬਣਾਈ ਕਿੰਨੇ? ਸਤਿ ਸ੍ਰੀ ਅਕਾਲ ਬਾਦਲ ਨੇ।
और इन्ना दबाव हिंदुस्तान की सरकार का गृह मंत्रालय का ये नहीं बन देवे तुम क्यों बनवा रहे जी इनू रोको ये नहीं बननी चाहिए। इतों तक कि विधानसभा के विरोधी धिर कांग्रेस पार्टी सी वो डट के विरोध करती रही इस गल का। इतों तक कि साढ़े जेडे पार्टनर सी गठजोड़ वाले सी भारतीय जनता पार्टी विरोध करती रही पर सरदार सुखबीर सिंह बादल ने कहा कि यह बनूगी। बाबे हरनाम सोरी मुखी ने दमदम टकसाल के किवें ये प्रपोजल बनी किवें ये स्कीम बनी की गल्लां होईयां किस तरह नेपरे चढ़ी और इतों तक सर सुखबीर सिंह बादल ने कहा कि बाबा जी ये बड़ी वड्डी सेवा आ तुसी किते टोकरी ना रखो किसी को चवानी ना मंगो तो किसी होर की चवानी ना लाया जो सारा पैसा मैं ला देना। सर सुखबीर सिंह बादल ने बाबे हरनाम सोरी ने कहा पर बाबे हरनाम सोरी ने कहा ये टकसाल के मुखी की यादगार है ये कौम की यादगार है ये किसी एक दे बनाया नहीं तुसी जो हिस्सा पाना पा दौ जी ये कौम के पैसे पैसे नाल बनूगी वो यादगार सर सुखबीर सिंह बादल करके बनी। अब रास्ते मारे कभी सोच सकते जी आप गल करते पहले तो हाँ तो पता नहीं देखा कि नहीं देखा किस रूप में होंगे सी लंघ के जाइए है अपने आप में शर्म आती सी दरबार साहब न जा रहे हैं। हाँ जी वो विरासत मार्ग सर सुखबीर सिंह बादल ने बनाया तो बनाया कई विरोधों के बावजूद कई अड़चनों के बावजूद इतों तक सर सुखबीर सिंह बादल को कहना पे उन्होंने लोगों को ये बनना ही बनना जे बंद को बन दे कोई वाह पड़ा नहीं तो मैं छित्र ना बना उन्हें बनाया की कौम ने मुल पाया वड्डियां वड्डियां स्क्रीनां लाइया कि जिथे इट्ठे पैर गुरबाणी का कीर्तन चलता रहे अज उन्हें स्क्रीनों पर जिन्ना चर अकाली दल की सरकार रही उदों तक तो कीर्तन चलता रहा अज उ की चलती भगवंत मान की ऐड ही चलती है ना। हाँ जी विरासत मार्ग बनाया विरासत खालसा बनाया अकाली दल ने बाबा बंदा सिंह बहादुर का चप्पड़चिड़ी के मैदान की जिहड़ा फतेह मनार है जाके देखिए तो अपने आप को फख्र महसूस होंगे कि बाबा बंदा सिंह बहादुर की यादगार च बनाया सरकार ने बनाया अकाली सरकार ने बनाया वड्डा घल्लूघर आ छोटा घल्लूघर यादगार अकाली सरकार ने बनाई वार मेमोरियल छेवें पातशाह तो लैके हुण तक जंगा का इतिहास जिहड़ा है वो सारा वार मेमोरियल कितने अमृतसर जाके देखिया जाए जंगे आजादी उहदा इतिहास करतारपुर साहिब करतारपुर वो जाके देखिया जाए। हाँ जी पता ही नहीं किन्नियां यादगार बाबा मोती राम मेहरा की यादगार बाबा जीवन सिंह जी की यादगार। हाँ जी होर कई कुछ जिहड़ा आ सिख पैनोरामा जिहड़ा आ दरबार साहब के बाहर जिहड़ा अंडरग्राउंड है सर सुखबीर सिंह बादल की जिहड़ी है विरासत खालसा सर प्रकाश सिंह बादल की देन बाकी जिहड़ा सारा कुछ ही सर सुखबीर सिंह बादल की देन है। हाँ जी तुसीं इत्थे कहिंदे कौम इत्थे कीता ही कख नहीं जी पंजाब नूं तां लुट के खा गए जी पंजाब नूं तां तबाह करता जी तुसीं काका बहुत छोटे जी तुसीं पंजाब दे लोकां दा रहण सहण नहीं देखिया वड़े वड़े घर च जिहड़ी रोटी है ना चज दी जी वो मुश्किल नाल मिलदी सी जे अज पंजाब ने तरक्की कीती है जे बाकी सूबियां तो वध तरक्की है जे असीं बाकी सूबियां तो वध साडा वधिया रहण सहण है। हाँ जी हरेक घर दे विच अज एक तरह कार खड़ोती है पिंडां दे विच साइकल नहीं सी हुंदे जिस किसी के घर साइकिल आ जाता सी तो लोग कहते सी कि वेखण जांदे सी तो जे अज लहरां बहरां बणियां आ एम एस पी किने दवाई अकाली दल ने। हाँ जी जे बिजली फ्री की किसानों की अकाली दल ने मामला माफ़ किया अकाली दल ने जिहड़ियां होर स्कीमां दित्तियां अकाली दल ने बिजली सरप्लस की अकाली दल ने जिहड़े कहिंदे सीगे कि बिजली समझौते गलत होए है पहलों कांग्रेस रौला पाउंदी की ना यही आम आदमी पार्टी पाउंदी सी ना कि बिजली समझौते रद्द होने चाहिए है साल हो गया रद्द क्यों नहीं करते केवल सियासत ही की है ना केवल सियासत की है इस करके सियासत ना करो पंजाब साडा आ असी सरकार किसी की होए असी पंजाब का भला चाहते पर जिन्हां ने भला किया मंडी मंडीकरण रोंदे सीगे ना जो किसानी बिलों की गल चलती सी तो मंडीकरण दिता किने तुहाडे लागे भी मंडियां होणगियां मेरे ख्याल 2.5-3 किलोमीटर तो मंडी मिल जाती है पूरे पंजाब च दित्तियां किने है 95% सब प्रकाश सिंह बादल की देन है 95% सूए नहरां कसियां खाल जिहड़े पक्के किते। हाँ जी
ਠੀਕ ਹੈ ਕਿ ਪਿੱਛੇ ਦਰਿਆਵਾਂ 'ਚ ਪਾਣੀ ਘੱਟ ਗਿਆ ਵੱਖਰੀ ਗੱਲ ਹੈ ਕਿ ਪਰ ਮਾਲਵਾ 'ਤੇ ਅੱਜ ਵੀ ਉਸੇ 'ਤੇ ਡਿਪੈਂਡ ਹੈ, ਨਹੀਂ ਤਾਂ ਉਹ ਕਿਤੇ ਲੋਕ ਤਾਂ ਆਏ ਮਰ ਜਾਣਗੇ। ਹਾਂਜੀ, ਉਹ ਸਭ ਪ੍ਰਕਾਸ਼ ਸਿੰਘ ਬਾਦਲ ਦੀ ਦੇਣ, ਪੰਜਾਬ 'ਚੋਂ ਸੇਮ ਖਤਮ ਕੀਤੀ ਸਭ ਪ੍ਰਕਾਸ਼ ਸਿੰਘ ਬਾਦਲ ਦੀ ਦੇਣ। ਆਹ ਜਿਹੜੀਆਂ ਸੜਕਾਂ ਜਿਹੜੀਆਂ ਤੁਸੀਂ ਹੁਣ ਆਪਦੇ ਫਤਿਹਗੜ੍ਹ ਸਾਹਿਬ ਜਾਣਾ ਹੋਏ ਤਾਂ ਮੇਰਾ ਖਿਆਲ ਇੱਥੋਂ 2.5-3 ਘੰਟੇ ਜਾ ਵੜੋਗੇ। ਅੱਗੇ ਫਤਿਹਗੜ੍ਹ ਸਾਹਿਬ ਜਾਣਾ ਹੋਵੇ ਅੰਮ੍ਰਿਤਸਰ ਤੋਂ ਤਾਂ ਬੰਦਾ ਸੋਚਦਾ ਸੀ ਯਾਰ ਫਤਿਹਗੜ੍ਹ ਸਾਹਿਬ ਨਾ ਐਡੀ ਦੂਰ ਹੁਣ ਕਿੱਥੋਂ ਯਾਰ ਕੋਈ ਨਹੀਂ ਬਣਾਉਣੇ ਮਨ ਪਹਿਲਾਂ ਮਨ ਬਣਾਉਣਾ ਪੈਂਦਾ ਸੀਗਾ। ਇਹ ਜਿਹੜੀਆਂ ਹੋਰ ਡਿਵੈਲਪਮੈਂਟ ਗਣਾਈ ਨਹੀਂ ਜਾ ਸਕਦੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਅਤੇ ਬਾਦਲਾਂ ਜੀ, ਬਾਦਲ ਬੱਸਾਂ ਬਣਾ ਕੇ ਜੀ, ਬਾਦਲਾਂ ਦੀ ਬੱਸਾਂ ਅੱਜ ਬਣੀਆਂ। ਬਾਦਲਾਂ ਦੀ ਟਰਾਂਸਪੋਰਟ 1947 ਤੋਂ ਪਹਿਲਾਂ ਦੀ ਹੈ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਹੈ, ਰਿਕਾਰਡ 'ਤੇ ਹੈ, ਸਰਕਾਰੀ ਰਿਕਾਰਡ 'ਚ ਬੋਲਦੀ ਹੈ। ਜਦੋਂ ਕਿਸੇ ਕੋਲ ਪੂਰੇ ਹਿੰਦੁਸਤਾਨ 'ਚ ਟਰਾਂਸਪੋਰਟਾਂ ਬਹੁਤ ਘੱਟ ਸੀ ਉਦੋਂ ਸਭ ਪ੍ਰਕਾਸ਼ ਸਿੰਘ ਬਾਦਲ ਦੇ ਵੱਡ ਵਡੇਰਿਆਂ ਦੀ ਜਿਹੜੀ ਹੈ ਟਰਾਂਸਪੋਰਟ ਸੀ 1947 'ਚ। ਔਰ ਬਾਦਲ ਫੈਮਿਲੀ ਪੰਜਾਬ ਦੇ ਉਹਨਾਂ ਸਰਦਾਰਾਂ 'ਚੋਂ ਆ ਜਿਹੜੇ 3-4 ਸਰਦਾਰ ਆ ਜਿਹੜੇ ਸਭ ਤੋਂ ਵੱਡੀ ਜਾਇਦਾਦ ਵਾਲੇ ਆ, ਹਜ਼ਾਰਾਂ ਏਕੜ ਦੇ ਮਾਲਕ ਹੈ। ਹਾਂਜੀ, ਉਹ ਆਏ, ਉਹ ਤਰੱਕੀ ਕਰ ਗਏ ਜੀ, ਉਹਨਾਂ ਕੋਲ ਪੈਸਾ ਕਿੱਥੋਂ ਆ ਗਿਆ ਜੀ? ਕੋਈ ਕਹੀ ਜਾਂਦਾ ਜੀ ਬਾਦਲ ਪ੍ਰਕਾਸ਼ ਸਿੰਘ ਬਾਦਲ ਕੋਲ ਤਾਂ 7 ਕਿੱਲੇ ਜ਼ਮੀਨ ਸੀਗੀ ਜੀ, ਇਹਦੇ ਕੋਲ ਇੰਨੀ ਕਿੱਥੋਂ ਆ ਗਈ? ਜਿਹੜੇ ਹਜ਼ਾਰਾਂ ਏਕੜ ਦੇ ਮਾਲਕ ਆ ਉਹ 7 ਕਿੱਲੇ ਪਰੋਸੀ ਜਾਂਦੇ ਆ, ਸਾਡੇ ਵਰਗੇ ਮੰਨੀ ਜਾਂਦੇ ਆ। ਇੱਕ ਹੋਰ ਚੈਨਲ ਜਿਹਾ ਕੋਈ ਚਲਾਉਣ ਡਿਆ ਸੀਗਾ ਪ੍ਰਕਾਸ਼ ਸਿੰਘ ਬਾਦਲ, ਜਦ ਪਹਿਲੀ ਵਾਰ MLA ਬਣਿਆ ਸਾਈਕਲ 'ਤੇ ਆਉਂਦਾ ਹੁੰਦਾ ਸੀ, ਕਮਾਲ ਹੋ ਗਈ। ਹਾਂਜੀ, ਇਸ ਕਰਕੇ ਜਿਹੜਾ ਗਲਤ ਪਰੋਸਿਆ ਜਾ ਰਿਹਾ, ਨੈਗੇਟਿਵਿਟੀ ਪਰੋਸੀ ਜਾ ਰਹੀ ਆ, ਉਹ ਨਾ ਦੇਖੋ ਅਸਲੀਅਤ ਕੀ ਹੈ, ਅਸਲੀਅਤ ਕੀ ਹੈ, ਉਸ ਗੱਲ ਨੂੰ ਲੈ ਕੇ ਚੱਲੋ। ਹਾਂ, ਕਮੀਆਂ ਰਹੀਆਂ ਨੇ, ਗਲਤੀਆਂ ਵੀ ਹੋਈਆਂ, ਗਲਤੀਆਂ ਤਾਂ ਘਰ 'ਚ ਵੀ ਹੋ ਜਾਂਦੀਆਂ। ਮੇਰਾ ਹੁਣ ਇੱਕ ਆਖਰੀ ਸਵਾਲ ਹੈ, ਮੈਂ ਗੱਲਬਾਤ ਨੂੰ ਸਮੇਟਣ ਵੱਲ ਜਾਵਾਂਗਾ। ਤਮਾਮ ਤੁਸੀਂ ਜਿਹੜੇ ਸਰਕਾਰ ਨੇ ਕੰਮ ਕੀਤੇ ਨੇ, ਗਣਾਏ ਨੇ, ਯਕੀਨਨ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਕੰਮ ਕਰਨ ਦੇ ਲਈ ਬਣਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਬਰਗਾੜੀ ਦੇ ਵਿੱਚ ਜੋ ਕੁਝ ਵਾਪਰਦਾ ਆ, ਬਹਿਬਲ ਕਲਾਂ ਦੇ ਵਿੱਚ ਜੋ ਕੁਝ ਵਾਪਰਦਾ ਆ, ਉਸਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਕਿਉਂ ਹੋਇਆ? ਕੀ ਉਸਦੇ ਪਿੱਛੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗਲਤੀ ਮੰਨਦੇ ਹੋ, ਜਾਂ ਫਿਰ ਉਸਨੂੰ ਉਹ ਸਾਰਾ ਵਾਕਿਆ ਜਿਸਦੇ ਉੱਤੇ ਪੰਜਾਬ ਦੇ ਵਿੱਚ ਜਿਹੜੀਆਂ ਦੋ ਸਰਕਾਰਾਂ ਬਣੀਆਂ ਨੇ ਉਹ ਬੇਅਦਬੀ ਇਨਸਾਫ ਦੇ ਉੱਤੇ ਬਣੀਆਂ ਨੇ, ਚਾਹੇ ਕਾਂਗਰਸ ਸਰਕਾਰ ਹੋਵੇ ਚਾਹੇ ਮੌਜੂਦਾ ਸਰਕਾਰ ਹੋਵੇ, ਇਹਨਾਂ ਨੇ ਵੀ 24 ਘੰਟਿਆਂ ਦੇ ਵਿੱਚ ਇਨਸਾਫ ਦੇਣ ਦਾ ਵਾਅਦਾ ਕੀਤਾ ਸੀ, ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਪਰ ਜਿਹੜਾ ਉਹ ਮੁੱਖ ਵਾਕਿਆ ਹੈ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵਾਪਰਿਆ, ਉਸਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਉਹ ਘਟਨਾਵਾਂ ਮੰਦਭਾਗੀਆਂ ਨੇ, ਦੁਖਦਾਈ ਨੇ, ਔਰ ਸਾਨੂੰ ਇਸ ਕਰਕੇ ਜ਼ਿਆਦਾ ਦੁੱਖ ਹੈ, ਅਫਸੋਸ ਹੈ, ਨਮੋਸ਼ੀ ਹੈ ਕਿ ਅਕਾਲੀ ਸਰਕਾਰ ਸਮੇਂ ਵਾਪਰੀਆਂ। ਪਰ ਮੈਨੂੰ ਦੱਸਿਆ ਜੀ, ਕਿਸੇ ਦਾ ਚੰਗਾ ਭਲਾ ਘਰ ਹੱਸਦਾ ਵੱਸਦਾ ਹੋਵੇ ਤਾਂ ਜਾਣ ਬੁੱਝ ਕੇ ਕਿਸੇ ਵੀ ਕਾਰਨ ਕਰਕੇ ਕੋਈ ਅਜਿਹੇ ਹਾਲਾਤ ਪੈਦਾ ਕਰੂ ਕਿ ਉਹਦੇ ਵਾਸਤੇ ਮੁਸੀਬਤ ਬਣ ਜਾਏ? ਸਿੱਧਾ ਜਿਹਾ ਸਵਾਲ ਹੈ, ਅਕਾਲੀ ਸਰਕਾਰ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਇੱਕ ਸਰਕਾਰ ਸੀ ਜਿਹੜੀ ਇੱਕ ਪਾਰਟੀ ਦੀ ਸਰਕਾਰ ਸੀ ਜਿਹੜੀ ਦੋ ਵਾਰਾਂ ਰਿਪੀਟ ਹੋਈ, 7 'ਚ ਅਤੇ 12 'ਚ, ਅਤੇ ਹੋ ਸਕਦਾ ਸੀ 17 'ਚ ਵੀ ਆਉਂਦੀ, 17 'ਚ ਵੀ ਆਉਂਦੀ, ਕਿਉਂਕਿ ਕੰਮ ਹੀ ਇੰਨੇ ਕੀਤੇ ਸੀਗੇ। ਜਿਹੜੀ ਮੈਂ ਏਜੰਸੀਆਂ ਦੀ ਗੱਲ ਕਰਦਾ ਹਾਂ, ਇਹ ਉਹੀ ਏਜੰਸੀਆਂ ਨੇ, ਉਹ ਏਜੰਸੀਆਂ ਦੇ ਹੱਥ ਠੋਕੇ ਕਿਹੜੇ ਲੋਕ ਸੀਗੇ ਉਹ ਜਾਂਚ ਦਾ ਵਿਸ਼ਾ ਸੀਗਾ। ਜਾਂਚ ਕਿੰਨੇ ਕਰਨੀ ਸੀ? ਸਰਕਾਰਾਂ ਨੇ, ਪਰ ਸਾਨੂੰ ਜਾਂਚ ਕਰਨੀ ਨਹੀਂ ਦਿੱਤੀ ਗਈ। ਸਾਡੇ ਸਮੇਂ ਵੱਡੇ ਵੱਡੇ ਧਰਨੇ ਲਾ ਕੇ, ਵੱਡੀਆਂ ਵੱਡੀਆਂ ਮੰਗਾਂ ਕਰਕੇ, ਵੱਡਾ ਵੱਡਾ ਵਿਰੋਧ ਕਰਕੇ, ਗਵਰਨਰ ਨੂੰ ਮਿਲੋ ਜੀ, ਰਾਸ਼ਟਰਪਤੀ ਨੂੰ ਮਿਲੋ ਜੀ, ਇਹ ਜਿਹੜੀ ਸਾਨੂੰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ 'ਤੇ ਇਤਬਾਰ ਨਹੀਂ ਜੀ, ਜਾਂਚ CBI ਨੂੰ ਦਿੱਤੀ ਜਾਵੇ, CBI ਨੂੰ ਦਵਾ ਦਿਓ। ਅਕਾਲੀ ਸਰਕਾਰ ਨੂੰ ਤਾਂ ਜਾਂਚ ਕਰਨੀ ਨਹੀਂ ਦਿੱਤੀ। ਉਸ ਤੋਂ ਬਾਅਦ ਜਿਹੜੇ ਕਹਿੰਦੇ ਸੀ ਕਿ ਸਾਨੂੰ ਪਤਾ ਹੈ ਕਿ ਕਿੰਨਾ ਲੋਕਾਂ ਨੇ ਬੇਅਦਬੀ ਕਰਵਾਈ ਹੈ, ਲਿਆਂਦੇ ਸਾਹਮਣੇ, ਹੁਣ ਤਾਂ ਬੇਅਦਬੀ ਦੀ ਜਾਂਚ ਵੀ ਸਾਹਮਣੇ ਆ ਗਈ। ਇਹ ਕਹਿੰਦੇ ਨਾ ਵੀ ਅਕਾਲੀਆਂ ਨੇ ਬੇਅਦਬੀ ਕਰਾਤੀ ਜੀ, ਵੋਟਾਂ ਦੀ ਲੈਣ ਦੀ ਖਾਤਰ ਕਰਵਾਤੀ ਜੀ, ਗਲਤ ਗੱਲ। ਭਾਵੇਂ ਮੇਰਾ ਸਿੱਖ ਜਿਹੜਾ ਹੈਗਾ ਆ 100 ਮੇਰੇ ਉਹਦੇ ਨਾਲ ਡਿਫਰੈਂਸ ਜੇ ਹੋਣ, ਪਰ ਘੱਟੋ ਘੱਟ ਮੈਂ ਉਹ 'ਤੇ ਦੋਸ਼ ਲਾਉਣ ਲੱਗਿਆ ਤਾਂ 100 ਵਾਰ ਸੋਚੂੰਗਾ ਨਾ ਯਾਰ ਮੈਂ ਇਸ ਬੰਦੇ ਨੂੰ ਜਿਹੜਾ ਗੁਰੂ ਨੂੰ ਮੰਨਣ ਵਾਲਾ ਉਹਦੇ 'ਤੇ ਮੈਂ ਦੋਸ਼ ਲਾ ਰਿਹਾ, ਜੇ ਮੈਂ ਕਰੂੰਗਾ ਤਾਂ ਪਾਪ ਹੀ ਕਰੂੰਗਾ ਨਾ। ਫਿਰ ਜਿਹੜੀ ਗੱਲ ਹੁਣ ਜਾਂਚ ਹੋ ਕੇ ਵੀ ਆ ਗਈ, SIT ਨੇ ਜਾਂਚ ਕੀਤੀ, ਇਹਨਾਂ ਸਰਕਾਰਾਂ ਦੀ SIT ਨਹੀਂ ਕੀਤੀ। SPS ਪਰਮਾਰ ਜਿਹੜਾ IG ਹੈ ਉਹਨੇ ਬੇਅਦਬੀਆਂ ਦੀ ਜਾਂਚ ਕਰਕੇ ਮੁਕੰਮਲ ਕਰਕੇ 2 ਕੋਰਟ ਵੀ ਕਰਤੀ, ਅਦਾਲਤ 'ਚ ਚਲਾਣ ਵੀ ਪੇਸ਼ ਕਰਤੇ,
ਉਹਨੂੰ ਕਿਤਾਬ ਬਣਾ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਵਾਲੇ ਵੀ ਕਰਤੀ, ਆਹ ਲਓ ਜੀ ਜਾਂਚ ਹੋ ਗਈ, ਇਸ ਤੋਂ ਅੱਗੇ ਜਾਂਚ ਕਰਨ ਦੀ ਲੋੜ ਨਹੀਂ, ਉਹਦੇ ਅਖੀਰ 'ਤੇ ਲਿਖਿਆ। ਚੁੱਪ ਕਰਕੇ ਲੁੱਕੀ, ਅੱਜ ਵੀ ਬੋਲਦੇ ਆ ਨਾ ਅਕਾਲੀ ਦਲ ਦੇ ਵਿਰੁੱਧ, ਜਾਂਚ ਕਿਸੇ ਤਰ੍ਹਾਂ ਦਾ ਅਕਾਲੀ ਸਰਕਾਰ ਦਾ, ਅਕਾਲੀ ਲੀਡਰ ਦਾ, ਅਕਾਲੀ ਕਿਸੇ ਸਰਕਾਰੀ ਅਹੁਦੇ 'ਤੇ ਬੈਠੇ ਹੋਏ ਕਿਸੇ ਵਿਅਕਤੀ ਦਾ ਕੋਈ ਨਾਂ ਆਇਆ ਨਹੀਂ ਆਇਆ। ਇਸੇ ਤਰ੍ਹਾਂ ਜਿਹੜੀ ਕੋਟਕਪੂਰੇ 'ਚ ਜੋ ਕੁਛ ਵਾਪਰਿਆ ਆ, ਅਸੀਂ ਤਾਂ ਕਹਿੰਦੇ ਹਾਂ ਕਿ ਜਿਹੜਾ ਕੋਈ ਦੋਸ਼ੀ ਹੈ ਸਿਆਸਤ ਨਾ ਕਰੋ, ਜਿਹੜਾ ਵੀ ਕੋਈ ਦੋਸ਼ੀ ਹੈ, ਜਿਹਨੇ ਵੀ ਕੋਈ ਗੁਨਾਹ ਕੀਤਾ ਕਿਸੇ ਪਾਸੇ ਵੀ ਹੋਇਆ ਆ, ਸੱਚ ਲਿਆਓ ਸਾਹਮਣੇ। ਕਿਉਂ ਨਹੀਂ ਜਾਂਚ ਮੁਕੰਮਲ ਕਰ ਰਹੀ SIT, SID ਫਸੀ ਬੈਠੀ ਹੈ। ਹਾਂਜੀ, ਕਿਉਂ ਨਹੀਂ ਬਾਈਬਲ ਕਲਾਂ ਵਾਲੀ ਜਾਂਚ ਜਿਹੜੀ ਆ, ਉਹ ਇੰਨਾ ਟਾਈਮ ਲੱਗਦਾ ਹੁੰਦਾ ਇਨਵੈਸਟੀਗੇਸ਼ਨਾਂ 'ਤੇ? SIT ਬਣੀ ਨੂੰ ਮੇਰਾ ਖਿਆਲ ਕਿ ਕੈਪਟਨ ਅਮਰਿੰਦਰ ਸਿੰਘ ਮੇਰਾ ਖਿਆਲ ਕਿ 2020 ਦੀ ਬਣੀ ਹੋਈ ਹੈ। ਹਾਂਜੀ, 2.5 ਸਾਲ ਹੋ ਗਏ, 2.5 ਸਾਲਾਂ ਤੋਂ ਜਿਹੜੀ ਜਾਂਚ ਚੱਲ ਰਹੀ ਹੈ, ਜਿਹੜੀ 2.5 ਮਹੀਨਿਆਂ 'ਚ ਹੋ ਜਾਣੀ ਚਾਹੀਦੀ ਹੈ, ਅੱਜ ਤੱਕ ਉਹ ਮੁਕੰਮਲ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਇਸੇ ਕਰਕੇ ਨਹੀਂ ਨਾ ਕਰ ਰਹੇ ਵੀ ਉਹ ਪਿੱਛੇ ਸਿਆਸਤਾਂ ਚੱਲਣ ਡੀਆਂ ਨੇ। ਇਸ ਕਰਕੇ ਜਿਹੜਾ ਆ, ਅਸੀਂ ਕਹਿੰਦੇ ਸਿਆਸਤ ਨਾ ਕਰੋ ਕਿ ਬੇਅਦਬੀ ਜਿਹੜੀ ਹੈ, ਬੇਅਦਬੀ ਹੁਣ ਰੋਗੀ ਰੋਗੀ ਆ ਹੁੰਦੀ ਆ ਨਾ, ਆ ਪਿੱਛੇ ਜੇ ਮੇਰੇ ਹਲਕੇ 'ਚ ਹੋਈ ਹੈ ਜਿੱਥੋਂ ਤੁਸੀਂ ਅੱਜ ਖਾਲੜੇ ਜਾ ਕੇ ਆਏ ਜੇ, ਉਹਦੇ ਨਾਲ ਹੀ ਸਿੱਧਵਾਂ ਪਿੰਡ ਹੈ, ਬਾਬਾ ਜੇਠਾ ਜੀ ਦਾ ਜਨਮ ਸਥਾਨ ਹੈ, ਜਿਹੜੇ 6ਵੇਂ ਪਾਤਸ਼ਾਹ ਦੇ ਸਿੱਖ ਸੀਗੇ, ਉਸ ਗੁਰੂ ਘਰ ਦੇ ਵਿੱਚ ਇੱਕ 19 ਸਾਲ ਦੇ ਅੰਮ੍ਰਿਤਧਾਰੀ ਮੁੰਡੇ ਨੇ ਕਰਤੀ। ਹਾਂਜੀ, ਪਟਿਆਲੇ ਦੇ ਲਾਗੇ, ਤੁਹਾਡੇ ਫਤਿਹਗੜ੍ਹ ਸਾਹਿਬ ਦੇ ਲਾਗੇ ਪਟਿਆਲਾ ਨੂੰ ਕਲਿਆਣ ਪਿੰਡ ਹੈਗਾ, ਉੱਥੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਹੋਇਆ ਨਾ, 3 ਸਾਲ ਹੋ ਗਏ ਨਾ, ਕੋਈ ਬੋਲਿਆ ਕਿ ਉਹ ਗੁਰੂ ਗ੍ਰੰਥ ਸਾਹਿਬ ਨਹੀਂ ਹੈ, ਕਿ ਉਹ ਗੁਰਬਾਣੀ ਨਹੀਂ ਗੀ, ਕਿ ਉਹ ਚੋਰੀ ਨਹੀਂ ਗੀ? ਅਕਾਲੀ ਦਲ ਨੂੰ, ਜਿਹੜਾ ਅਕਾਲੀ ਦਲ ਦਾ ਕੋਈ ਲਾਗਾ ਦੇ ਗਿਆ ਨਹੀਂ ਗਾ, ਉਹਨਾਂ ਗੱਲਾਂ 'ਚ ਲਿਆਣ ਲੈਣ ਕੇ ਖੜੇ ਕਰ ਕਰਕੇ ਤੁਸੀਂ ਸਵਾਲ ਕਰਦੇ ਜੇ, ਪ੍ਰਚਾਰ ਕਰਦੇ ਜੇ ਅਕਾਲੀ ਦਲ ਦੇ, ਅਕਾਲੀ ਦਲ ਨੂੰ ਸਿਰਫ ਰਾਜਨੀਤੀ ਦੀ ਖਾਤਰ, ਅਸੀਂ ਕਹਿੰਦੇ ਰਾਜਨੀਤੀ ਜੰਮ ਜੰਮ ਕੇ ਕਰੋ, ਪਰ ਕੌਮ ਨੂੰ ਕਮਜ਼ੋਰ ਨਾ, ਸਿੱਖੀ ਨੂੰ ਕਮਜ਼ੋਰ ਨਾ, ਸਿੱਖ ਧੁਰਿਆਂ ਨੂੰ ਕਮਜ਼ੋਰ ਨਾ ਕਰੋ। ਅੱਜ ਮੰਨ ਲਓ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਇਹਨਾਂ ਕੋਲ, ਚੁਣੇ ਹੋਏ ਮੈਂਬਰਾਂ ਕੋਲ, ਕੱਲ ਨੂੰ ਕੋਈ ਹੋਰ ਚੁਣ ਕੇ ਆ ਸਕਦੇ ਆ, ਤੇ ਜੇ ਉਹਦੀ ਡੰਡ ਲਾ ਦੇ ਹੋ ਗਈ ਜਿਹੜੀ ਸਾਡੇ ਵੱਡ ਵਡੇਰਿਆਂ ਨੇ ਕੁਰਬਾਨੀਆਂ ਦੇ ਦੇ ਕੇ ਹਾਸਲ ਕੀਤੀ ਹੈ। ਹਾਂਜੀ, ਕਿਸੇ ਸਾਹ ਦਾ ਡੇਰਾ ਦੇਖ ਲਓ, ਉੱਥੇ ਫਤਿਹਗੜ੍ਹ ਸਾਹਿਬ ਦਾ ਪ੍ਰਬੰਧ ਦੇਖ ਲਓ, ਤੁਹਾਨੂੰ ਨਜ਼ਰ ਨਹੀਂ ਆਉਂਦਾ ਕੋਈ ਬਿਹਤਰੀ ਨਜ਼ਰ ਆਉਂਦੀ ਹੈ ਨਾ, ਕੋਈ ਸਿਸਟਮ ਨਜ਼ਰ ਆਉਂਦਾ ਹੀ ਹੈ ਨਾ। ਹਾਂਜੀ, ਜੇ ਤੁਹਾਨੂੰ ਏਡਾ ਵਧੀਆ ਪ੍ਰਬੰਧ ਮਿਲਿਆ ਵੱਡ ਵਡੇਰਿਆਂ ਨੇ ਦਿੱਤਾ ਆ, ਤਾਂ ਤੁਸੀਂ ਉਹਨੂੰ ਆਪ ਹੀ ਕਮਜ਼ੋਰ ਕਰ ਲਓ, ਆਪ ਹੀ ਉਹਦੇ ਸਿਰ 'ਚ ਖੇਹ ਪਾ ਕੇ ਸਵਾਹ ਪਾ ਕੇ ਉਹਨੂੰ ਤੁਸੀਂ ਇਸ ਤਰ੍ਹਾਂ ਕਰਦੇ ਹੋ। ਸ਼੍ਰੀ ਅਕਾਲ ਤਖ਼ਤ ਸਾਹਿਬ ਤੁਹਾਡੇ ਕੋਲ ਏਡਾ ਵੱਡਾ ਧੁਰਾ ਹੋਵੇ, ਤੁਸੀਂ ਉਹਨੂੰ ਹੀ ਕਮਜ਼ੋਰ ਕਰਦੇ ਹੋ, ਤਾਂ ਕਹੋ ਅਸੀਂ ਸਿੱਖੀ ਦੀ ਸੇਵਾ ਕਰਦੇ ਹਾਂ। ਹਾਂਜੀ, ਹੁਣ ਦਾਦੂਵਾਲ ਜੀ, ਉਹਨੇ ਹਰਿਆਣੇ 'ਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ, ਵੱਖਰੀ ਕਮੇਟੀ ਬਣਾ, ਉੱਥੋਂ ਦੀ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਜ਼ਬੂਤ ਹੋ ਗਈ, ਹਰਿਆਣੇ 'ਚ ਸਿੱਖ ਮਜ਼ਬੂਤ ਹੋ ਗਏ, 4 ਧੜੇ ਬਣ ਗਏ ਉੱਥੇ। ਝੀਂਡਾ ਕਹਿੰਦਾ ਮੈਂ ਪ੍ਰਧਾਨ ਹਾਂ, ਉਹ ਇੱਕ ਬਾਬਾ ਜਿਹੜਾ ਸੰਤ ਉਹਨੂੰ ਬਣਾਤਾ ਆ, ਦੂਜਾ ਕਹਿੰਦਾ ਮੈਂ ਪ੍ਰਧਾਨ, ਦਾਦੂਵਾਲ ਕਹਿੰਦਾ ਮੈਂ ਪ੍ਰਧਾਨ, ਮੂੰਹ ਵੱਟ ਕੇ ਭੱਜ ਗਿਆ ਉਧਰ ਜਦੋਂ ਨਹੀਂ ਇਹਨੂੰ ਬਣਾਇਆ। ਲੜਾਈ ਤੇ ਪ੍ਰਧਾਨ ਕੀਤਾ ਕੀ ਸੀ ਨਾ, ਸਿੱਖੀ ਦਾ ਤਾਂ ਕੋਈ ਗੱਲ ਨਹੀਂ ਸੀਗੀ। ਹੁਣ ਜਿਹੜਾ ਦਾਦੂਵਾਲ ਭੱਜਿਆ ਫਿਰਦਾ, ਰਾਜਸਥਾਨ ਦੀ ਕਮੇਟੀ ਵੱਖਰੀ ਬਣਾਉਣੀ ਆ, ਇਹਦੇ ਇਸ਼ਾਰਿਆਂ ਤੇ ਭੱਜਿਆ ਫਿਰਦਾ, ਕਿਸੇ ਨਾ ਕਿਸੇ ਦੇ ਪਿੱਛੋਂ ਏਜੰਸੀਆਂ ਦੇ ਇਸ਼ਾਰੇ ਹੀ ਆ ਨਾ। ਹਰਿਆਣੇ ਰਾਜਸਥਾਨ ਦੇ ਵਿੱਚ ਸਿੱਖਾਂ ਦੇ ਨਾਲ ਸਾਡੇ ਸਾਥੀ ਨੇ, ਉਹਨਾਂ ਦਾ ਸੰਪਰਕ ਕਰ ਰਿਹਾ ਕਿ ਤੁਸੀਂ ਕਹਿੰਦੇ ਟੀਚਰ ਬਣਦੇ ਜੀ, ਰਾਜਸਥਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੇ ਹੋ, ਸੁੱਕੀ ਰੰਡਾਵੇ ਨੂੰ ਚੱਕੀ ਫਿਰਦਾ ਆ, ਹੁਣ ਅੰਦਰ ਦੀ ਗੱਲਾਂ ਕੀ ਦੱਸੀਏ? ਤੇ ਸਾਡੇ ਯਾਰ ਵੀ ਕਹਿੰਦੇ ਦਾਦੂਵਾਲ ਬੜਾ ਵੱਡਾ ਪੰਥਕ ਹੈ, ਇੱਥੇ ਕਿਹੜੇ ਕਿਹੜੇ ਪੰਥਕ ਕਿਸ ਤਰ੍ਹਾਂ ਦੇ ਆ, ਇਹਨਾਂ ਗੱਲਾਂ 'ਚ ਨਾ ਪਾਓ, ਟੱਕੀ ਵੀ ਜੀ ਜਾਵੇ ਬੜਾ ਆ। ਮੈਂ ਤਾਂ ਬੜੇ ਬੜੇ ਸਟੇਜਾਂ 'ਤੇ ਚੜ੍ਹ ਕੇ ਪੰਥ ਦਾ ਉਪਦੇਸ਼ ਦਿੰਦੇ ਆ, ਉਹਨਾਂ ਨੂੰ ਜੇ ਕਾਂਗਰਸ ਦੇ ਬੂਥਾਂ 'ਤੇ ਬੈਠਿਆਂ ਦੇਖਿਆ। ਵਿਰਸਾ ਸਿੰਘ ਬਲਟੋਹਾ ਮਾੜਾ ਆ, ਚੰਗਾ ਆ, ਘਟੀਆ ਆ, ਠੀਕ ਹੈ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂ। ਪ੍ਰਧਾਨ ਅੱਜ ਸੁਖਬੀਰ ਸਿੰਘ ਬਾਦਲ ਆ, ਕੱਲ੍ਹ ਕੋਈ ਹੋਰ ਹੋ ਸਕਦਾ ਹੈ, ਪਰ ਸੁਖਬੀਰ ਸਿੰਘ ਬਾਦਲ 'ਚ ਕੋਈ ਨੁਕਸ ਨਹੀਂ, ਪ੍ਰਧਾਨ ਵੀ ਮੰਨਦਾ ਹੈ, ਅਤੇ ਉਹਦੀ ਜਿਹੜੀ ਉਹਦੀ ਅਗਵਾਈ ਆ, ਉਹਦੀ ਜਿਹੜੀ ਸੂਝਵਾਨਤਾ ਹੈ, ਭਾਵੇਂ ਅਸੀਂ ਹਮ ਉਮਰੀਆਂ ਵਿੱਚ 6 ਮਹੀਨੇ ਵੱਡੇ ਹਾਂ, ਹਾਂਜੀ, ਮੈਂ ਉਸ ਚੀਜ਼ ਨੂੰ ਮੰਨਦਾ, ਉਹਦੇ ਵਿਜ਼ਨ ਨੂੰ ਮੰਨਦਾ, ਪਰ ਜੇ ਕੱਲ੍ਹ ਕੋਈ ਉਹਦੀ ਥਾਂ 'ਤੇ ਪ੍ਰਧਾਨ ਹੋਰ ਆ ਜਾਂਦਾ ਵਿਰਸਾ ਸਿੰਘ ਬਲਟੋਹਾ,
ਉਹਨੂੰ ਫਤਿਹ ਕਰਾਊਗਾ, ਉਹਦਾ ਹੁਕਮ ਮੰਨੂਗਾ। ਵਿਰਸਾ ਸਿੰਘ ਬਟੋਹਾ ਅਕਾਲੀ ਦਲ ਦਾ ਸਿਪਾਹੀ ਹੈ ਜੀ, ਅਕਾਲੀ ਦਲ ਕਿਸੇ ਦੀ ਨਹੀਂ ਗੀ, ਨਾ ਬਾਦਲਾਂ ਦੀ ਹੈ ਅਤੇ ਨਾ ਵਿਰਸਾ ਸਿੰਘ ਬਟੋਹਾ ਦੀ ਅਤੇ ਨਾ ਕਿਸੇ ਹੋਰ ਦੀ ਹੈ। ਅਕਾਲੀ ਦਲ ਪੰਥ ਦੀ ਵਿਰਾਸਤ ਹੈ ਜੀ, ਅਤੇ ਪੰਥ ਦੀ ਵਿਰਾਸਤ ਸਾਰਿਆਂ ਨੂੰ ਸਾਂਭ ਕੇ ਰੱਖਣੀ ਚਾਹੀਦੀ ਹੈ। ਅੱਜ ਇਸ ਤਰੀਕੇ ਨਾਲ ਲੱਗੇ ਹਾਂ, ਛਿੱਤਰ ਖਾਵਾਂਗੇ, ਮਤਲਬ ਕਿ ਨਾ ਅਸੀਂ ਆਹ ਕਰ ਲਾਂਗੇ, ਰਾਜ ਭਾਗ ਲੈਣਾਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ, ਬੜੀਆਂ ਦੂਰ ਦੀਆਂ ਗੱਲਾਂ, ਪਹਿਲਾਂ ਆਪਣਾ ਆਪ ਤਾਂ ਸਾਂਭ ਲਓ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਕੀਮਤੀ ਸਮਾਂ ਦਿੱਤਾ ਹੈ। ਤਾਂ ਗੱਲਬਾਤ ਕੀਤੀ ਹੈ ਵਿਰਸਾ ਸਿੰਘ ਬਟੋਹਾ ਜੀ ਦੇ ਨਾਲ, ਜਿਨ੍ਹਾਂ ਨੇ ਆਖਿਆ ਕਿ ਅਕਾਲੀ ਦਲ ਦੇ ਉਹ ਇੱਕ ਇਮਾਨਦਾਰ ਸਿਪਾਹੀ ਸੀ, ਹਨ ਅਤੇ ਰਹਿਣਗੇ, ਅਤੇ ਉਹਨਾਂ ਨੇ ਨਾਲ ਨਾਲ ਤਮਾਮ ਪੰਥਕ ਮਸਲਿਆਂ ਦੇ ਉੱਤੇ ਵੀ ਜਿਹੜੇ ਆਪਣੇ ਵਿਚਾਰ ਰੱਖੇ ਨੇ ਅਤੇ ਸਵਾਲਾਂ ਦੇ ਜਵਾਬ ਦਿੱਤੇ ਨੇ। ਨਾਲ ਦੀ ਨਾਲ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨੀਆਂ ਮਰਜ਼ੀ ਧਿਰਾਂ ਜਿਹੜੀਆਂ ਹੋਣ, ਪੰਥ ਦੇ ਵਿੱਚ ਸਰਗਰਮ ਹੋਣ, ਪਰ ਜਦੋਂ ਤੱਕ ਇਹ ਧਿਰਾਂ ਆਪਸ ਦੇ ਵਿੱਚ ਨਹੀਂ ਰਲਦੀਆਂ ਹੈਗੀਆਂ, ਉਦੋਂ ਤੱਕ ਜਿਹੜਾ ਸਿੱਖ ਨੇ ਉਹ ਭਾਰਤ ਦੇ ਵਿੱਚ ਜਿਹੜੀ ਕੁੱਟ ਹੈ ਜਾਂ ਮਾਰ ਹੈ ਉਹ ਖਾਂਦੇ ਰਹਿਣਗੇ। ਅਤੇ ਜੋ ਤਮਾਮ ਸਵਾਲ ਨੇ ਜੋ ਅਕਾਲੀ ਦਲ ਦੇ ਉੱਤੇ ਜਾਂ ਵਿਰਸਾ ਸਿੰਘ ਬਟੋਹਾ ਦੇ ਉੱਤੇ ਜਿਹੜੇ ਖੜ੍ਹੇ ਕੀਤੇ ਜਾਂਦੇ ਨੇ, ਉਹ ਸਵਾਲ ਉਹਨਾਂ ਦੇ ਸਾਹਮਣੇ ਰੱਖੇ ਨੇ, ਉਹਨਾਂ ਤੋਂ ਜਵਾਬ ਲੈਣ ਦੀ ਅਸੀਂ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ। ਤਾਂ ਉਮੀਦ ਹੈ ਕਿ ਤੁਹਾਨੂੰ ਕਈ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਮਿਲੇ ਹੋਣਗੇ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ। ਹੁਣ ਮੈਨੂੰ ਮਨਦੀਪ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।